ਹੈਲੋ एवरीवन ਵੈਲਕਮ ਬੈਕ ਟੂ ਅਨਦਰ ਐਪੀਸੋਡ ਐਂਡ ਹੁਣ ਤੱਕ ਅਸੀਂ ਗੱਲਾਂ ਕਰਦੇ ਆਏ ਹਾਂ ਵੀ ਕੈਨੇਡਾ ਤੁਸੀਂ ਦੇਖਿਆ ਹੋਣੇ ਪਿਛਲੀ ਵੀਡੀਓਜ਼ ਦੇ ਅੰਦਰ, ਜੇ ਨਹੀਂ ਗੋ ਬੈਕ ਐਂਡ ਵੀ ਕੈਨੇਡਾ ਦੇ ਅੰਦਰ ਮੂਵ ਹੋਣ ਦੇ ਫਾਇਦੇ, ਕੈਨੇਡਾ ਦੀ ਚੰਗੀਆਂ ਗੱਲਾਂ, ਜੋ ਵੀ ਹੋ ਰਿਹਾ। ਬਟ ਕਦੇ ਵੀ ਕੋਇਨ ਦਾ ਇੱਕ ਸਾਈਡ ਨਹੀਂ ਹੁੰਦਾ, ਦੇਰ ਇਜ਼ ਆਲਵੇਜ਼ ਅ ਫਲਿਪ ਸਾਈਡ, ਰਾਈਟ। ਅਤੇ ਹੁਣ ਜਿਵੇਂ ਦੀ ਵੀਡੀਓ ਸਾਹਮਣੇ ਆਉਂਦੀਆਂ ਨੇ ਵੀ ਆਪਣੇ ਬੱਚੇ ਡਰੱਗਸ 'ਤੇ ਲੱਗੇ ਨੇ ਅਤੇ ਕੀ ਹੋ ਕੀ ਰਿਹਾ, ਕ੍ਰਾਈਮ, ਗੱਡੀਆਂ ਚੋਰੀ, ਵੀ ਇਹਨਾਂ ਦੇ ਪਿੱਛੇ ਬੈਕਡ੍ਰੌਪ ਸਟੋਰੀ ਬੇਸਿਕ ਹੈ ਕੀ। It's not we won't be able to explain everything, but we have someone, Aman. Yeah, so welcome Harkaran Bhaji. Thank you. Yeah, And he would be the one explaining us what's everything is going on. So let's start. What do you do and the same? So thanks for having me. So my name is Harkaran. I work for a bail program under the Ontario Court of Justice. So up on a courthouse is on Finch, right? So we work at the courthouse. It's the Toronto Regional Bail Center. So Sara courthouse is dedicated to take people out of custody, right? So ਜਦੋਂ ਕਈ ਲੋਕਾਂ ਦੀਆਂ let's say ਤੁਸੀਂ ਕੁਝ ਕਰਦੇ ਜੇ, right? or you're alleged, like somebody's accusing you of something, ਤੇ ਤੁਸੀਂ you get into custody, they have to figure out ਕਿ ਤੁਹਾਨੂੰ ਉਹਨੇ custody ਕੱਢਣਾ ਕਿੱਦਾਂ ਆ। ਜੇ let's say ਤੁਹਾਡੇ ਕੋਲ ਅਸ਼ੋਰਟੀ ਹੈਗੀ, ਕੋਈ ਕਹਿੰਦਾ ਕਿ ਅਸੀਂ ਤੁਹਾਡੀ ਰਿਸਪੌਂਸਿਬਿਲਿਟੀ ਲੈਂਦੇ ਆ, ਉਹ ਤੁਹਾਨੂੰ ਕੱਢ ਸਕਦੇ ਆ। ਪਰ ਜੇ ਨਹੀਂ ਹੈਗੀ, then the duty council will reach out to us, ਸਾਡੇ ਪ੍ਰੋਗਰਾਮ ਰੀਚ ਕਰੂਗੇ ਕਿ ਕੀ ਤੁਸੀਂ ਇਹਨੂੰ ਕੱਢ ਸਕਦੇ ਜੇ। ਐਂਡ ਦੈਨ obviously we have our own requirements, right? ਆਪਾਂ ਉਹਨਾਂ ਦਾ ਵੇਖਦੇ ਹਾਂ, criminal record, any addictions, past convictions or anything like that। ਆਪਾਂ ਵੇਖਦੇ ਹਾਂ ਕਿ ਬੰਦਾ like ਕਿ ਸਾਨੂੰ ਰਿਪੋਰਟ ਕਰੂਗਾ ਜਾਂ ਨਹੀਂ ਕਰੂਗਾ after he gets released, because if they get released under our bail program, ਉਹਨਾਂ ਨੂੰ ਹਰ ਹਫਤੇ ਸਾਨੂੰ ਰਿਪੋਰਟ ਕਰਨਾ ਹੁੰਦਾ ਆ। So once we do the interview, we get all the information that we need, ਆਪਾਂ ਆਨਸਰ ਦਿੰਦੇ ਹਾਂ ਡਿਊਟੀ ਕਾਊਂਸਲ ਨੂੰ, ਡਿਊਟੀ ਕਾਊਂਸਲ takes it to the justice of the peace, ਅਤੇ ਫਿਰ ਬੇਸਿਕਲੀ ਜੱਜ ਵੇਖਦਾ ਕਿ ਅਸੀਂ ਇਹਨੂੰ ਕੱਢਣਾ ਕਿ ਨਹੀਂ ਕੱਢਣਾ। ਜੇ ਕੱਢ ਦਿੰਦੇ ਆ, ਉਹ ਫਿਰ ਹਰ ਹਫਤੇ ਸਾਨੂੰ ਰਿਪੋਰਟ ਕਰਦੇ ਆ। ਸੋ ਆਈ ਗੈਸ ਥਰੂ ਇੱਥੇ ਕੰਮ have been doing it for about a year now, a year and a half, and the amount of people that I've seen ਕਿ ਸਾਡੇ ਕਿੰਨੇ ਲੋਕੀ ਜਿਹੜੇ ਸਪੈਸ਼ਲੀ ਇੰਟਰਨੈਸ਼ਨਲ ਸਟੂਡੈਂਟਸ ਹੈਗੇ ਆ, ਬਿਕਾਜ਼ ਆਲ ਜਿਹੜੇ ਲੋਕੀ ਇੱਥੋਂ ਦੇ ਆ ਉਹਨਾਂ ਦੇ ਮਾਂ ਪਿਓ ਹੈਲਪ ਕਰ ਸਕਦੇ ਆ, things like that, and a lot of international students, ਉਹਨਾਂ ਕੋਲ ਕੋਈ ਅਸ਼ੋਰਟੀ ਨਹੀਂ ਹੈਗੀ, ਦੋਸਤ ਨਹੀਂ ਕਹਿੰਦਾ ਕਿ ਅਸੀਂ ਇਹਨਾਂ ਨੂੰ ਬੇਲ ਨਹੀਂ ਕਰਨਾ, ਕਈ ਫੈਮਿਲੀ ਮੈਂਬਰ ਵੀ ਕਹੂਗੇ ਅਸੀਂ ਇਹਨਾਂ ਨੂੰ ਬੇਲ ਨਹੀਂ ਕਰਨਾ। ਸੋ ਜਦੋਂ ਸਾਨੂੰ ਰਿਲੀਜ਼ ਹੁੰਦੇ, ਅਸੀਂ ਗੱਲਬਾਤ ਕਰਦੇ ਹਾਂ ਕਿ ਲਾਈਕ what's going on, the amount of people ਮੈਂ ਨਿੱਤ ਦੇਖਦਾ ਜਿਹੜੇ like they're on drugs and they're homeless, right? There's so many that are, and they're all young guys, ਕਈ young ਆ, some of them are in their 40s 50s, but most of them are in their 20s, right? So 20 ਸਾਲ ਦੇ ਆ ਜਿਹੜੇ ਕਹਿੰਦੇ ਕਿ ਆਪਾਂ ਟੈਂਟਾਂ 'ਚ ਸੌਂਦੇ ਆ, ਅਸੀਂ ਨਸ਼ਿਆਂ 'ਤੇ ਲੱਗੇ ਆ। and everybody kind of has the same story, ਹਰ ਕਿਸੇ ਦੀ ਹੈਗੀ ਕਿ ਕੁੜੀਆਂ ਕਰਕੇ, ਫੈਮਿਲੀ ਕਰਕੇ, ਜਾਂ ਆਪਾਂ ਇੰਡੀਆ ਪਹਿਲਾਂ ਕਰਦੇ ਹਾਂ ਪਰ ਆਪਾਂ ਇੱਥੇ ਆ ਕੇ ਮਾੜੇ ਲੋਕਾਂ ਨਾਲ ਰਹਿਣ ਲੱਗ ਪਏ ਅਤੇ ਅਸੀਂ ਆਹ ਚੀਜ਼ਾਂ ਯੂਜ਼ ਕਰਨ ਲੱਗ ਪਏ। ਮੈਜੋਰਿਟੀ ਜਿਹੜੇ ਕੇਸਿਸ ਆਉਂਦੇ ਨੇ ਉਹਨਾਂ ਦੇ ਪਿੱਛੇ ਰੀਜ਼ਨ ਕੀ ਹੁੰਦਾ ਵੈਸੇ? ਸੋ ਹਰ ਇੱਕ ਦੀ ਸਟੋਰੀ ਡਿਫਰੈਂਟ ਹੈ, ਰਾਈਟ? ਸੋ ਜਿਹੜਾ ਵੀ ਬੰਦਾ ਯੂਜ਼ ਕਰਦਾ, ਕਈ ਕਹਿੰਦੇ ਕਿ ਹਾਂਜੀ ਆਪਾਂ ਇੰਡੀਆ ਕਰਦੇ ਹਾਂ ਅਤੇ ਆਪਾਂ ਸਾਡੇ ਮਾਂ ਪਿਓ ਨੇ ਆਖੇ ਕੋਈ ਨਾ ਤੈਨੂੰ ਬਾਹਰ ਭੇਜ ਦਾਂਗੇ, ਬਾਹਰ ਜਾ ਕੇ ਸੁਧਰ ਜੂਗਾ। ਸੋ ਕਈਆਂ ਦੇ ਲਾਈਕ ਦਿਸ ਇਜ਼ ਅਨਦਰ ਥਿੰਗ, ਸਾਡੀ ਕਮਿਊਨਿਟੀ ਕਈ ਲੋਕਾਂ ਨੂੰ ਲੱਗਦਾ ਕਿ ਇੱਦਾਂ ਹੁੰਦਾ ਆ, ਬਾਹਰ ਭੇਜ ਦਿਓ ਛੱਡ ਦੂਗਾ। ਕਈ ਲੋਕਾਂ ਨੂੰ ਹੈਗੇ ਬਾਹਰ ਨਸ਼ਾ ਨਹੀਂ ਮਿਲਦਾ, ਨਸ਼ਾ ਹਰ ਕਿਤੇ ਮਿਲਦਾ, ਰਾਈਟ? ਇਟਸ ਈਜ਼ੀ ਟੂ ਗੈਟ ਡਰੱਗਸ, ਐਂਡ ਮੋਸਟ ਆਫ ਦੀਸ ਗਾਇਜ਼ ਜਿਹੜੇ ਆਪਾਂ ਬੇਲ ਆਊਟ ਕਰਦੇ ਹਾਂ, it's not like they're using like weed or like little drugs like that, right? They're using like heroin, crack, meth, and very serious drugs in my opinion. And then a lot of them say ਕਿ ਆਪਾਂ ਪਹਿਲਾਂ use ਕਰਦੇ ਹਾਂ, ਪਰ ਕਈ ਕਹਿੰਦੇ ਕਿ ਆਪਾਂ ਕੈਨੇਡਾ ਆਏ ਹਾਂ, ਆਪਾਂ ਕੁਝ ਨਹੀਂ use ਕਰਦੇ ਹਾਂ, and then ਆਪਾਂ ਗਲਤ ਲੋਕਾਂ ਨਾਲ ਰਹਿਣ ਲੱਗ ਪਏ। ਸਾਡੀ like I guess ਆਪਾਂ ਸਾਡੀ ਇੱਕ ਸੋਸਾਇਟੀ ਮਾੜੀ ਹੋ ਗਈ, ਬੇਸਿਕਲੀ ਇਟ ਇਜ਼ ਮਾੜੀ ਸੰਗਤ, ਰਾਈਟ? ਕਈ ਕਹਿੰਦੇ ਕਿ ਆਪਾਂ ਆਪਣਾ ਫੈਮਿਲੀ ਨਾਲ ਰਹਿੰਦੇ ਹਾਂ, ਲਾਈਕ ਚਾਚਾ ਤਾਇਆ ਨਾਲ whatever, ਉਹਨਾਂ ਨੇ ਥੋੜ੍ਹੇ ਟਾਈਮ ਬਾਅਦ ਘਰੋਂ ਕੱਢਤਾ because of fights and things like that, because obviously they can't keep them forever, ਅਤੇ ਫਿਰ ਉਹ ਇੱਕ ਮੁੰਡੇ ਨਾਲ ਰਹਿਣ ਲੱਗ ਪਏ, and then ਉਹੀ like different ਲੋਕਾਂ ਦੇ different friend, they started introducing them to drugs. So the pattern ਜਿਹੜਾ ਮੈਂ ਵੇਖਿਆ how it's going is basically like ਇੱਕ ਦੋਸਤ ਹੋਊਗਾ, ਉਹ ਕਹੂਗਾ ਕਿ ਇੱਕ ਵਾਰੀ ਟਰਾਈ ਕਰ ਲਾ, ਅਤੇ ਉਹ ਬੰਦਾ ਕਹਿੰਦਾ ਕਿ ਚੱਲ ਕੋਈ ਨਾ ਮੈਂ ਇੱਕ ਵਾਰੀ ਕਰ ਲੈਂਦਾ ਆ, ਬਾਅਦ 'ਚ ਮੈਂ ਕਰਨਾ ਨਹੀਂ ਕਿਉਂਕਿ ਮਾੜਾ ਆ। he tries it one time, and the thing is with heroin, ਜਿਹੜਾ the first I guess how do I say it? The first rush you get, ਜਿਹੜੀ ਤੁਹਾਨੂੰ ਪਹਿਲੀ ਵਾਰੀ ਫੀਲਿੰਗ ਉਹਦੀ ਆ, ਜਿਹੜਾ ਪਹਿਲਾਂ ਨਸ਼ੇ ਦਾ exactly, it's crazy, right? ਦੂਜੀ ਵਾਰੀ ਦੋਸਤ ਕਹਿੰਦਾ ਆਲਾ ਫਿਰ ਤੋਂ ਕਰ ਲਾ, ਉਹ ਕਈ ਲੋਕ ਕਹੋਗੇ ਹਾਂ ਕੋਈ ਨਾ ਕਰ ਲੂੰਗਾ। ਤੀਜੀ ਵਾਰੀ ਜਦੋਂ ਕਹਿੰਦਾ ਕਿ ਹਾਂ ਮੈਂ ਹੁਣ ਆਪਣੇ ਆਪ ਕਰਨਾ, ਦੋਸਤ ਆਫਰ ਨਹੀਂ ਕਰਦਾ, ਫਿਰ ਉਹੀ ਸੇਮ ਦੋਸਤ ਕਹੂਗਾ ਕਿ ਹਾਂ ਤੈਨੂੰ ਮੈਂ ਦੇ ਦੂੰਗਾ ਪਰ ਹੁਣ ਤੈਨੂੰ ਬਾਏ ਕਰਨਾ ਪੈਣਾ, ਤੈਨੂੰ ਮੈਂ ਮੁਫਤ ਨਹੀਂ ਦਿੰਦਾ, ਰਾਈਟ? ਅਗੇਨ ਹਰ ਇੱਕ ਦੀ ਸਟੋਰੀ ਡਿਫਰੈਂਟ ਆ,
but this is one that I've seen that's really common, right? And then from there it just goes downhill, right? Because now they're addicted to it. ਜੇ ਉਹ ਛੱਡਣਾ ਵੀ ਚਾਹੁਣ ਉਹ ਨਹੀਂ ਛੱਡ ਸਕਦੇ because the body needs it. A lot of ਲੋਕੀ ਕਈ ਤੇ ਕਰਦੇ ਆ ਕਿਉਂਕਿ they just want to do the drug in the first place. ਕੀ ਹੈ ਜਿਹੜੇ ਕਹਿੰਦੇ ਕਿ ਅਸੀਂ ਛੱਡਣਾ ਚਾਹੁੰਦੇ ਆ ਪਰ ਅਸੀਂ ਛੱਡ ਸਕਦੇ ਨਹੀਂ ਕਿਉਂਕਿ ਸਾਡੀ ਬਾਡੀ ਸਾਨੂੰ ਅਲਾਉ ਨਹੀਂ ਕਰਦੀ. ਐਂਡ ਮੈਂ ਉਹਨਾਂ ਨੂੰ ਕੁਐਸਚਨ ਕਰਦਾ ਮੈਂ what do you mean by that, like what do you mean, like ਮਤਲਬ ਕੀ ਆ? ਕਹਿੰਦੇ ਕਦੀ ਕਦੀ ਜਦੋਂ ਆਪਾਂ ਉੱਠੀਏ ਸਾਡੀਆਂ like ਅੱਖਾਂ 'ਚ ਪਾਣੀ ਬਹੁਤ ਆਉਂਦਾ ਆ, ਕਦੀ ਕਦੀ ਹੁਣ ਲੱਤਾਂ 'ਚ ਕ੍ਰੈਂਪਸ ਹੁੰਦੇ ਆ. So they get like withdrawal effects and things like that, right? So ਉਹਨਾਂ ਦੀਆਂ ਅੱਖਾਂ 'ਚ ਪਾਣੀ ਆਉਂਦੇ ਆ, their legs cramping up, and it's really bad. Like some people get diarrhea, some people are throwing up, so they have to take the drug, right? And then from there, like it just goes downhill ਕਿਉਂਕਿ ਉਹਦੇ ਕਰਕੇ ਲੋਕਾਂ ਦੇ ਵਿੱਚ family issues ਹੋ ਜਾਂਦੇ ਆ. ਜਿਹੜੇ I guess ਜਿਹੜੇ ਕੰਮ ਕੁਮ ਕਿਤੇ ਕਰਦੇ ਆ because of the drug, they're not able to go fulfill their, I guess, wherever they're employed, they can't work properly. But ਕਈ ਲੋਕੀ ਜਿਹੜੇ drugs use ਕਰਦੇ ਤੇ ਕੰਮ ਚੰਗੀ ਤਰ੍ਹਾਂ ਕਰੀ ਵੀ ਜਾਂਦੇ ਆ, but then again they get caught, ਫੜੇ ਜਾਂਦੇ ਆ. So they'll get pulled, ਕਈ ਲੋਕੀ because they try to sell it after as well, right? So ਕਈ ਲੋਕਾਂ ਨੂੰ ਬਾਏ ਕਰਦੇ ਤੇ ਕਹਿੰਦੇ ਕਿ ਆਪਾਂ ਇੰਨੇ ਗ੍ਰਾਮ ਲਈ ਆ, ਆਪਾਂ ਇੰਨੀ ਵੇਚ ਦਿੰਦੇ ਆ, ਜਿਹੜਾ ਮੁਫਤ ਹੋਊਗਾ ਉਹ ਮੈਂ ਕਰ ਲੂੰ use. But then they get caught like stealing, they get caught like selling and stuff, and when they end up back in custody, ਜੇ ਤੁਸੀਂ ਜੇਲ੍ਹ 'ਚ ਥੋੜਾ 3-4 ਦਿਨ ਵੀ ਰਹੇ and ਜੇ ਤੂੰ ਕੰਮ ਕਰਦੇ ਜੇ ਤੇ ਕੰਮ ਵਾਲਿਆਂ ਨੂੰ ਪਤਾ ਨਹੀਂ ਕਿ ਤਿੰਨ ਦਿਨਾਂ ਦਾ ਬੰਦਾ ਸਾਡਾ ਕਿੱਥੇ ਆ, obviously ਉਹਨੇ ਕੱਢ ਹੀ ਦੇਣਾ, right? background check ਕਦੇ ਨਾ ਕਦੇ ਰਨ ਹੋਇਆ then ਤੁਸੀਂ yeah, it does. So if again ਕਿਉਂਕਿ when you get charged with something, you're not convicted of it, so it doesn't affect the background that much. Again, there's different background checks that people do. And ਇਹਦੇ ਵਿੱਚ ਕੁੜੀਆਂ ਕਿੰਨੀਆਂ ਕਿ ਇਨਵੋਲਵ ਨੇ, ਸਪੈਸ਼ਲੀ ਆਪਣੀ ਪੰਜਾਬੀ ਕੁੜੀਆਂ ਮਤਲਬ ਜਿਹੜੇ? So before I get into the whole like ਕਿੰਨੇ ਲੋਕੀ ਆ ਕਿੱਦਾਂ ਆ, so just to kind of give an idea like ਇਸ ਚੀਜ਼ ਬਾਰੇ ਮੈਨੂੰ ਕਿੱਦਾਂ ਪਤਾ ਲੱਗਾ, right? So ਜਦੋਂ ਮੈਂ ਕੰਮ ਤੇ ਆਪਣਾ I guess I'm doing my work, ਮੈਂ different ਲੋਕਾਂ ਨਾਲ ਮਿਲਦਾ ਆ because they have to come and sign in every single week, right? So ਜਦੋਂ ਮੈਂ ਉਹਨਾਂ ਨਾਲ ਗੱਲਬਾਤ ਕਰਦਾ ਮੈਂ ਉਹਨਾਂ ਨੂੰ ਪੁੱਛਦਾ ਹਾਂ ਕਿ like I'm like okay ਤੂੰ ਕਿੱਥੇ ਰਹਿੰਦੇ ਤੇ what's going on, right? And ਕਈ ਲੋਕੀ ਕਹਿੰਦੇ ਕਿ ਆਪਾਂ ਟੈਂਟਰ ਸੌਂਦੇ ਆ, ਕਈ ਲੋਕੀ ਕਹਿੰਦੇ ਆਪਾਂ ਗੱਡੀਆਂ ਸੌਂਦੇ ਆ. So for me ਜਦੋਂ ਪਹਿਲਾਂ ਮੈਂ ਜੌਬ ਸ਼ੁਰੂ ਕੀਤੀ ਸੀ it was very new to me. like ਜਦੋਂ ਲੋਕੀ ਆਪਣੇ ਪੰਜਾਬੀ ਲੋਕੀ like ਆਪਣੇ like young ਲੋਕੀ ਕਹਿੰਦੇ ਕਿ ਹਾਂ ਆਪਾਂ ਗੱਡੀਆਂ ਸੌਂਦੇ ਆਪਾਂ ਟੈਂਟਰ ਸੌਂਦੇ ਆ, it was hard to believe, right? And I was like what do you mean by that? And after ਮੈਂ ਆਪਣੇ like ਜਿਹੜੇ ਮੇਰੇ colleagues ਆ ਜਾਂ ਮੇਰੇ my seniors, I spoke to them ਤੇ ਮੈਂ ਆਖਿਆ ਕਿ ਆਹ ਲੋਕੀ ਮੈਨੂੰ ਆਹ ਕਹਿੰਦੇ ਕਿ ਗੱਡੀਆਂ 'ਚ ਟੈਂਟਰ ਸੌਂਦੇ ਆ. And then ਉਹਨਾਂ ਨੇ ਆਖਿਆ ਕਿ yeah it's been happening. ਕਹਿੰਦੇ ਕਿ ਬਹੁਤ like I guess like 2-3 ਸਾਲ ਤੋਂ ਆਹ ਚੀਜ਼ਾਂ ਹੋਣ ਡੀਆਂ ਤੇ ਸਾਨੂੰ ਇਸ ਚੀਜ਼ ਬਾਰੇ ਪਤਾ ਆ. But I'm like our community doesn't, ਸਾਡੀ community ਨੂੰ ਇਸ ਚੀਜ਼ ਬਾਰੇ ਨਹੀਂ ਪਤਾ, right? And then one day like I kept hearing it ਕਿ ਇਸ so Woodbine Mall, also near Woodbine Mall there's a tent that's set up there. There was used to be 2. And then I kept hearing it. So ਜਦੋਂ ਆਪਾਂ ਕਈ ਲੋਕਾਂ ਦਾ ਇੰਟਰਵਿਊ ਕਰਦੇ ਹਾਂ ਤੇ ਵੇਖਦੇ ਹਾਂ ਕਿ like you know like ਉਹਨਾਂ ਦੀ ਸਟੋਰੀ ਕੀ ਆ, ਉਹ ਸਾਨੂੰ ਦੱਸਦੇ ਕਿ ਆਪਾਂ ਟੈਂਟਾਂ ਸੌਣ ਡਿਆ. So ਮੈਂ ਉਹਨਾਂ ਨੂੰ ਪੁੱਛਦਾ ਹਾਂ I'm like what do you mean ਤੂੰ ਟੈਂਟਾਂ 'ਚ ਸੌਣ ਡਿਆ? I'm like where are these tents set up? So ਇੱਕ ਉਹਨੇ ਮੈਨੂੰ ਲੋਕੇਸ਼ਨ ਦੱਸੀ ਸੀਗੀ, ਕਹਿੰਦਾ ਕਿ ਆਪਾਂ ਵੁੱਡਬਰਨ ਲਾਗੇ ਇੱਕ ਟੈਂਟ, ਮੈਂ ਉੱਥੇ ਸੌਣ ਡਿਆ. ਨੈਕਸਟ ਡੇ ਸੇਮ ਥਿੰਗ, ਇੱਕ ਹੋਰ ਮੁੰਡੇ ਦਾ ਪੰਜਾਬੀ ਦਾ ਇੰਟਰਵਿਊ ਕੀਤਾ, ਸੇਮ ਥਿੰਗ, ਕਹਿੰਦਾ ਕਿ ਮੈਂ ਇਸ ਟੈਂਟ 'ਚ ਇੱਥੇ ਸੌਣ ਡਿਆ. ਐਂਡ over the past couple months I kept hearing it, right? Like for a good 3-4 months ਮੈਂ ਸੁਣੀ ਗਿਆ. And it was always in the back of my mind. I'm like, yo, what is going on, right? One day I just had enough, right? I'm like, okay. I'm like, there's something has to be done about this. So I got in the car, left work, I went straight to that mall. I walked around Kojin Labba, and then I saw like on the phone thing up, I just put up Google Maps to like get tickets out there. So there's like a little forest area out there. So I went there and I saw a sneak peek of like it was a tent that set up. And I said, okay, you know what? I'm gonna come back with a couple of friends and then go, because I don't know who's there. Yeah. I don't know kinne loki ya, right? It's a safety concern too, right? Like kinne loki ya, who knows what they have, right? So then I went back a few weeks later with apne dostan mein utthe wapas gaya, and it was full of our people, like sare apne Punjabi hi gaye. ਉਹਨਾਂ ਨਾਲ ਗੱਲਬਾਤ ਕੀਤੀ. I'm like ਆਪਾਂ it was off camera because that time I knew like ਆਹ ਚੀਜ਼ ਹੋਣ ਡਈ ਆ, but I never knew how severe it is and how big of an issue it is. So ਉਹਨਾਂ ਨਾਲ ਗੱਲਬਾਤ ਕੀਤੀ ਤੇ ਕਹਿੰਦੇ ਕਿ ਹਾਂ like ਆਪਾਂ ਇਸ ਟਾਈਮ ਦੇ ਯੂਜ਼ ਕਰਨੇ ਆ, ਇਸ ਟਾਈਮ ਦਾ ਪਾਰਟ ਇਸ ਟੈਂਟ 'ਚ ਰਹਿਣ ਡੇ ਆ. Next week I go back with like some resources. So ਮੈਂ ਕੰਬਲ ਕੱਟ ਕੀਤੇ from family and friends. ਥੋੜ੍ਹੀਆਂ ਬਹੁਤੀਆਂ ਜੈਕਟਾਂ because it was getting cold. It's back in November, right? ਮੈਂ ਉਸ same ਟੈਂਟ ਤੇ ਗਿਆ.
there was nothing there. Like I'll show you videos and pictures and stuff, of course. ਮੈਂ ਉੱਥੇ ਗਿਆ, there was nothing there. ਹਰ ਕਿਤੇ ਅੱਗ ਲੱਗੀ ਸੀਗੀ, because obviously winter ਦੇ ਵਿੱਚ ਠੰਡ ਹੁੰਦੀ ਆ, right? So ਉਹਨਾਂ ਨੇ ਅੰਦਰ propane tank ਲਾਏ ਸੀਗੇ ਜਾਂ ਬਾਹਰ like little like ਇੱਕ bonfire ਜੀ ਲਾਈ ਸੀਗੀ. Because of that, the tent caught on fire. ਤੇ ਸਾਰਾ ਕੁਝ ਸੜ ਗਿਆ and everybody ran out. So literally like ਮੈਂ ਅਗਲੇ ਹਫਤੇ ਗਿਆ, ਸਾਰਾ ਕੁਝ ਸੜਿਆ ਪਿਆ ਹੈਗਾ. ਦੈਨ ਹੋਰ ਕਮਿਊਨਿਟੀ 'ਚ ਹੋਰ ਲੋਕਾਂ ਨਾਲ ਗੱਲਬਾਤ ਕੀਤੀ, ਲਾਈਕ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਪਤਾ ਆ, ਅਤੇ ਉਹਨਾਂ ਨੇ ਦੱਸਿਆ ਕਿ ਹਾਂ ਉਸ ਜਗ੍ਹਾ 'ਤੇ ਇੱਕ ਹੋਰ ਥੋੜ੍ਹਾ ਜਿਹਾ ਹੋਰ ਟੈਂਟ ਹੈਗਾ ਆ. ਆਮ ਲਾਈਕ ਨੋ ਵੇ, ਰਾਈਟ? ਸੋ ਆਈ ਵੈਂਟ ਬੈਕ ਦੇਅਰ ਐਂਡ ਲਿਟਰਲੀ ਲਾਈਕ ਜਿੱਥੋਂ ਪਹਿਲਾਂ ਮੈਂ ਦੇਖਿਆ ਸੀਗਾ ਉਹ ਤੋਂ ਮੇਬੀ ਲਾਈਕ 1 ਮਿੰਟ ਦੀ ਵਾਕ ਹੋਊਗੀ. ਐਂਡ ਅਗੇਨ ਆ ਨਹੀਂ ਕਿ ਲਾਈਕ ਬਹੁਤ ਦੂਰ, ਲਾਈਕ ਕਿਤੇ ਦੂਰ ਗਿਆ. ਇਟਸ ਇਨ ਦ ਮਿਡਲ ਆਫ ਦ ਸਿਟੀ. ਇਟਸ ਰਾਈਟ ਬਿਸਾਈਡ ਦ ਮੇਨ ਰੋਡ. ਯਾ ਡਾਊਨਟਾਊਨ ਪੈ ਜਾਂਦਾ ਹੈ. ਸੋ ਮੈਂ ਉੱਥੇ ਗਿਆ ਅਤੇ ਉੱਥੇ ਮੈਂ ਵੇਖਿਆ ਲਾਈਕ ਆਪਣੇ ਲੋਕੀ ਬਾਹਰ ਲਾਈਕ ਅੱਗ ਨਾਲ ਲਾਈਕ ਹੱਥ ਸੇਕਣ ਡੇ ਕਹਿੰਦੇ ਦੱਸਣ ਦਾ. ਐਂਡ ਆਈ ਸਪੋਕ ਟੂ ਦੈਮ. ਆਈ ਜਸਟ ਸੈਡ ਆਮ ਲਾਈਕ ਵੀ ਲਾਈਕ ਕੀ ਹਾਲ ਚਾਲ ਹੈ ਦੱਸਣ ਦਾ. ਐਂਡ ਆਈ ਟੋਲਡ ਦੈਮ ਲਾਈਕ ਆਮ ਜਸਟ ਹੀਅਰ ਟੂ ਲਾਈਕ ਹੈਲਪ ਯੂ ਗਾਇਜ਼ ਆਊਟ. ਜੇ ਕਿਸੇ ਨੂੰ ਕਿਸੇ ਚੀਜ਼ ਦੀ ਕਾਉਂਸਲਿੰਗ ਚਾਹੀਦੀ ਆ, ਮੈਂ ਵੇਖ ਸਕਦਾ ਕਿ ਮੈਂ ਤੁਹਾਨੂੰ ਕਿਹਦੇ ਨਾਲ ਕਨੈਕਟ ਕਰ ਸਕਦਾ ਹਾਂ, ਰਾਈਟ? ਜਸਟ ਸੋ ਯੂ ਗਾਇਜ਼ ਕੈਨ ਗੈਟ ਸਮ ਹੈਲਪ. ਐਂਡ ਦੈਨ ਉਹਨਾਂ ਨਾਲ ਗੱਲਬਾਤ ਕੀਤੀ. ਐਂਡ ਦੈਨ ਉਹਨਾਂ ਨੂੰ ਪੁੱਛਿਆ ਕਿ ਇੱਥੇ ਕਿੰਨੇ ਕੁ ਲੋਕੀ ਰਹਿਣ ਡੇ ਆ. ਐਂਡ ਦੈਨ ਅਗੇਨ ਲਾਈਕ ਉਹ ਕਹਿੰਦੇ ਸੀਗੇ ਕਿ there's at that location there was 18 guys and 2 girls living inside of that tent. All Punjabi. Wow. But again, that's just one location. In Malton, there is roughly 3 or 4 locations. And then in Rexdale, but that side of Rexdale is considered Toronto. So there's 2 over there. And Brampton itself has, ਉਹਦੇ ਵਿੱਚ 4 ਲੋਕੇਸ਼ਨਾਂ ਹੈਗੀਆਂ ਜਿੱਥੇ ਆ different tents set up ਹੈਗੇ ਜਿੱਥੇ ਸਾਡੇ ਲੋਕੀ ਸੌਂਦੇ ਆ, right? And again, ਮੈਂ ਇਸ ਚੀਜ਼ ਬਾਰੇ like I've thought about it a lot, right? Like ਇਸ ਚੀਜ਼ ਬਾਰੇ ਕੀ ਹੋ ਸਕਦਾ ਆ. And then I thought like I'm like, you know what, maybe I'm just gonna make a page and just ਇਸ ਚੀਜ਼ ਬਾਰੇ ਗੱਲ ਕਰਨੀ like, hey guys, like you know our community is going through this drug epidemic. ਲੋਕਾਂ ਨੂੰ ਦੱਸਣਾ ਕਿ ਕਿੰਨਾ ਨਸ਼ਾ ਸਾਡੀ community ਨਾਲ like how serious it is. But again, ਸਾਡੀ community ਨੂੰ ਪਤਾ ਕਿ ਹਾਂ ਸਾਡੀ like ਅਸੀਂ like ਵਾਵਾ ਲੋਕੀ ਨਸ਼ਾ ਕਰਦੇ ਆ. But they don't know ਕਿ ਲੋਕੀ homeless ਆ. They don't know ਕਿ ਲੋਕੀ ਬਾਹਰ ਸੌਂਦੇ ਆ. But that's why I said I'm like, ਜੇ ਮੈਂ I guess ਜਿੱਦਾਂ we're sitting right now. And ਜਿਹੜਾ ਕੋਈ ਗੱਲ ਕਰਦਾ ਵੀ ਹੈ ਉਹਨੂੰ ਐਂ ਕਹਿ ਦਿੱਤਾ ਜਾਂਦਾ ਵੀ ਇਹ ਕਮਿਊਨਿਟੀ ਨੂੰ ਬਲੇਮ ਕਰਨਾ ਚਾਹੁੰਦਾ. That's why, right? So that's why ਜਿੱਦਾਂ ਹੁਣ ਆਪਾਂ ਇੱਦਾਂ ਬੈਠੇ ਹਾਂ, ਮੈਂ ਕਿਹਾ ਕਿ ਜੇ ਮੈਂ ਇੱਦਾਂ ਕੋਈ ਵੀਡੀਓ ਬਣਾਈ ਨਾ, ਲੋਕਾਂ ਨੇ ਕਹਿਣਾ ਕਿ ਨਹੀਂ ਤੂੰ ਕਮਿਊਨਿਟੀ ਨੂੰ ਬੈਡ ਲਾਈਕ ਨੇਮ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ this and that. So that's why I went there with my friend and I'm like, okay, I'm gonna record it, but obviously you gotta have common sense. ਜਿਹੜੇ ਲੋਕਾਂ ਨਾਲ ਗੱਲਬਾਤ ਕੀਤੀ, I made sure ਕਿ ਕਿਸੇ ਦਾ ਨੇਮ ਨਹੀਂ ਹੋਣ ਡਿਆ, ਕਿਸੇ ਦਾ ਫੇਸ ਨਹੀਂ ਸ਼ੋ ਹੋਣ ਡਿਆ. My main goal was to just show the situation. ਕਿਉਂਕਿ ਜੇ ਮੈਂ ਕਹਿਣਾ ਲੋਕਾਂ ਨੂੰ ਕਿ like ਆਹ ਪ੍ਰੋਬਲਮ ਹੈਗੀ ਆ, I gotta show them the problem, right? Once you show them the problem, ਫਿਰ ਉਹ ਤੋਂ ਕੋਈ solution ਬਣ ਸਕਦਾ ਆ. So then I actually went there, ਮੈਂ ਟੈਂਟਾਂ ਦੀ ਵੀਡੀਓ ਬਣਾਈਆਂ, ਦਿਖਾਈਆਂ, I posted to social media, right? And again, it's still a very small page. It just has 300 followers. But thing is like so many people, ਇੰਨੇ ਲੋਕਾਂ ਦੇ ਇੰਡੀਆ ਤੋਂ ਵੀ ਮੈਸੇਜ ਆਉਂਦੇ ਆ, ਕਹਿੰਦੇ ਕਿ ਲਾਈਕ ਸਾਡਾ ਬ੍ਰਦਰ ਇਨ ਲਾ ਜਾਂ ਸਾਡਾ ਸਨ 2 ਸਾਲ ਹੋ ਗਏ, 5 ਸਾਲ ਹੋ ਗਏ, ਸਾਨੂੰ ਲੱਭਣ ਨਹੀਂ ਡਿਆ. Where is he, right? And then I can show you pictures as well. And then back and forth, like ਮੈਂ different locations ਤੇ ਜਾਂਦਾ ਰਿਹਾ, ਲੋਕਾਂ ਨਾਲ ਗੱਲਬਾਤ ਕਰਦਾ like, hey, like ਤੁਹਾਡੀ what's your story? And then what can the community do? What can we as a community do to help you guys, right? ਕਿ ਤੁਸੀਂ ਇਸ ਸਿਚੁਏਸ਼ਨ ਰਹਿਣ ਦੇ ਚ. And main goal was ਸਾਰੇ ਕਹਿੰਦੇ ਕਿ ਸਾਨੂੰ drug counseling ਚਾਹੀਦੀ ਆ. And then we need a place to stay, right? ਕਹਿੰਦੇ ਕਿ ਕੋਈ obviously ਕੋਈ ਨਹੀਂ ਚਾਹੁੰਦਾ ਕਿ ਉਹ ਇੱਕ ਨਸ਼ੇੜੀ ਨੂੰ ਇੱਕ I guess rent ਲਈ ਜਗ੍ਹਾ ਲੱਭਣ, right? Yeah. And again, a lot of ਲੋਕੀ ਜਿਹਨਾਂ ਮੈਂ ਵੀ ਗੱਲਬਾਤ ਕੀਤੀ, ਉਹ ਕਹਿੰਦੇ ਕਿ like ਨਸ਼ੇੜੀ ਦੀ ਕਿਉਂ help ਕਰਨੀ ਤੂੰ, right? Like why you wasting your time with these people? Because at the end of the day, like ਜਦੋਂ ਇਹਨਾਂ ਨਾਲ ਗੱਲਬਾਤ ਕਰੋ, ਮੈਂ ਆ ਨਹੀਂ mindset ਲੈ ਕੇ ਜਾਂਦਾ ਕਿ ਹਾਂ ਆ ਨਸ਼ੇੜੀ ਆ. I don't see a ਨਸ਼ੇੜੀ. I see someone who's in need of help, right? Yeah. Because at the end of the day, ਆਪਾਂ ਕੁਝ ਵੀ ਕਹਿ ਲਈਏ, there are brothers and sisters. ਵੀਰ ਭਰਾ ਤੇ ਸਾਡੇ ਹੀ ਆ. Exactly. You're not helping that only individual. ਉਹਦੀ ਪੂਰੀ family ਦੀ help ਹੋਣੀ. Exactly, right? Like ਹੈਗੇ ਤੇ ਆਪਣੀ ਆ. As much ਆਪਾਂ ਕਿਸੇ ਦੀ shit talk ਕਰ ਲਏ ਕਿ ਹਾਂ like ਆ ਵੇਖ ਲਾ community ਦਾ ਨਾਮ ਬਦਨਾਮ ਕਰਨ ਦਾ. At the end of the day, ਸਾਡਾ ਵੀਰ ਭਰਾ ਹੀ ਆ. You gotta look at it like that, right? So as a community, we gotta do something to help these guys out. Because I feel like right now the issue is there, and it's a big issue. But the thing is, the issue is going to get worse and worse and worse. People are unemployed. There's no housing. We're going through a housing crisis. ਕਿ ਕੋਈ ਜਗ੍ਹਾ ਨਹੀਂ ਲੱਭਣੀ ਆ ਰਹਿਣ ਦੀ. And ਹੋਰ ਲੋਕੀ ਇੱਥੇ ਇੰਡੀਆ ਤੋਂ ਆਉਂਦੇ ਆ, right? ਤੁਸੀਂ ਸੋਚ ਲਓ ਕਿ ਜੇ ਉਹਨਾਂ 'ਚੋਂ ਥੋੜ੍ਹੇ % ਵੀ ਜਿਹੜੇ ਆਉਂਦੇ ਕੈਨੇਡਾ 'ਚ ਜੇ ਉਹ ਨਸ਼ੇ 'ਤੇ ਲੱਗੇ ਆ, where are they going to end up? They're going to end up in these tents. They're going to end up homeless. ਮੈਂ ਨਹੀਂ ਚਾਹੁੰਦਾ ਕਿ like ਪੰਜਾਬੀ homeless ਆਹ ਚੀਜ਼ normalize ਹੋ ਜਾਏ, right?
because I believe that Hardy community is great, but just our current situation with certain things is embarrassing, right? ਬਟ ਹਾਊ ਡੂ ਯੂ ਥਿੰਕ ਕਿ ਇੱਕ ਇੰਟਰਨੈਸ਼ਨਲ ਸਟੂਡੈਂਟ ਆਉਂਦਾ ਉਹਦੀ ਫੀਸ ਹੁੰਦੀ ਹੈ, ਉਹਦਾ ਕੰਮ ਹੁੰਦਾ, ਉਹਦੇ ਕੋਲ ਟਾਈਮ ਨਹੀਂ ਹੁੰਦਾ, 20 ਘੰਟੇ ਕੰਮ ਕਰ ਸਕਦਾ, ਤੇ ਉਹ ਡਰੱਗ ਕਿਵੇਂ, ਉਹਦੇ ਤੋਂ ਤਾਂ ਆਪਣੀ ਡੇ ਟੂ ਡੇ ਮੀਟਸ ਨਹੀਂ ਪੂਰੀਆਂ ਹੋ ਰਹੀਆਂ ਅੱਜ ਕੱਲ੍ਹ। ਸੋ ਅਗੇਨ ਲਾਈਕ ਹਰ ਇੱਕ ਦੀ ਡਿਫਰੈਂਟ ਸਟੋਰੀ ਹੈ, ਰਾਈਟ? ਸੋ ਜਿਹੜੇ ਲੋਕਾਂ ਨਾਲ ਮੈਂ ਗੱਲਬਾਤ ਕਰਦਾ ਐਵਰੀ ਸਿੰਗਲ ਡੇ ਇਟਸ ਅ ਡਿਫਰੈਂਟ ਪਰਸਨ ਦੈਟ ਆਈ ਟਾਕ ਟੂ। ਕਈਆਂ ਦੀ ਸਟੋਰੀ ਹੈ ਕਿ ਹਾਂ ਆਪਾਂ ਇੰਡੀਆ ਯੂਜ਼ ਕਰਦੇ ਹਾਂ, ਪਰ ਮਮ ਡੈਡ ਨੇ ਕਲੀਨਿਕ ਭੇਜ ਕੇ ਕਲੀਨ ਕਰਾ ਕੇ ਇੱਥੇ ਭੇਜਤਾ, ਐਂਡ ਦੈਨ ਕੈਨੇਡਾ ਆ ਕੇ ਆਪਾਂ ਗਲਤ ਲੋਕਾਂ ਨਾਲ ਰਹਿਣ ਲੱਗ ਪਏ, ਅਤੇ ਆਖਿਆ ਕਿ ਚਲੋ ਇੱਕ ਵਾਰੀ ਟਰਾਈ ਕਰ ਲੈਂਦੇ ਹਾਂ। ਇੱਕ ਵਾਰੀ ਟਰਾਈ ਕੀਤੀ, ਕਹਿੰਦੇ ਕਿ ਹਜੇ ਤੱਕ ਛੱਡੀ ਨਹੀਂ ਜਾਣ ਦੀ, ਰਾਈਟ? ਵਾਟ ਐਗਜ਼ੈਕਟਲੀ ਇਜ਼ ਇਨ ਇਟ ਵੀ ਇੰਨਾ ਕਿਹੜਾ ਨਸ਼ਾ ਐਵੇਂ ਦਾ? ਇਟਸ ਹੈਰੋਇਨ। ਸੋ ਇਨ ਆਰ ਪੰਜਾਬੀ ਕਮਿਊਨਿਟੀ ਇਟਸ ਹੈਰੋਇਨ। ਐਂਡ ਹਾਊ ਡਜ਼ ਦਿਸ ਹਾਇਰਾਰਕੀ ਗੋਜ਼ ਔਨ ਵੀ ਬੰਦਾ ਕਿਵੇਂ ਵੀ ਸ਼ਰਾਬ, ਫੀਮ, ਭੁੱਕੀ, ਹੈਰੋਇਨ, ਜਾਂ ਸਿੱਧਾ ਵੀ ਹੈਰੋਇਨ? ਸਿੱਧਾ ਹੈਰੋਇਨ। A lot of people, but again it starts with ਜਿਹਨੇ ਆਪਣਾ ਚਿੱਟਾ ਕਹਿ ਲੈਂਦੇ ਨੇ। Yeah, so in India ਉਹਨੂੰ ਚਿੱਟਾ ਹੀ ਕਹਿੰਦੇ ਆ, but over here for some reason it's heroin, but India for some reason ਉਹਨੂੰ ਚਿੱਟਾ ਕਹਿੰਦੇ ਆ, right? Cocaine different ਹੈ। Yeah, cocaine is different. Cocaine and heroin is different. ਕਹਿ ਲਓ ਕਿ heroin is like brown ਜੀ ਹੁੰਦੀ ਆ, ਅੱਛਾ, right? So people usually put it on aluminum foil. That's why ਜਦੋਂ ਮੈਂ ਟੈਂਟਾ ਜਾਂਦਾ ਆ, you can see it in the videos, there's aluminum foil everywhere. You gotta burn it and then smell they it. inhale it, right? So a lot of people inhale it. People ਆਪਣੀ ਪ੍ਰੋਬਲਮ ਜ਼ਿਆਦਾ ਹੈਰੋਇਨ ਦੀ ਆ। Yeah, so heroin is a big issue in our community. Obviously hard community different issues have here. No one's perfect, right? For example, like for Filipinos is some crystal meth. Crystal meth is huge within some people within the Filipino community, but for Punjabis it's mainly heroin. Obviously you get the occasional person that's using crack and meth and things like that, but the main one is heroin. And ਕਈਆਂ like ਤੁਸੀਂ ਗੱਲ ਕਰੋ ਕਿ like okay like how do you like, ਕਈ ਕਹਿੰਦੇ ਕਿ ਆਪਾਂ ਪਹਿਲਾਂ ਪੀਂਦੇ ਹਾਂ, and I'm like yeah ਤੂੰ drink ਕਰਦਾ ਹਾਂ, again in my opinion that's still a drug, right? It just it's a sad thing because Hardy community actually drinking is very normalized, right? It's become part of our culture. Drinking, fame, ਭੁੱਕੀ ਜਿਹੜੀ ਆ, exactly, opium. So it's become part of our, I guess, culture somehow, which is embarrassing, right? And then ਕਈਆਂ ਲੋਕਾਂ ਨਾਲ ਗੱਲ ਕਰੋ ਤੇ everybody kind of has somewhat the same story ਕਿ ਆਪਾਂ ਗਲਤ ਲੋਕਾਂ ਨਾਲ ਰਹਿਣ ਲੱਗ ਪਏ, just because of certain like circumstances we started chilling with the wrong people, ਤੇ ਉੱਥੋਂ ਆਪਾਂ expose ਹੋ ਗਏ ਇਸ ਚੀਜ਼ ਤੋਂ, right? And again ਜਦੋਂ ਉਹਨਾਂ ਨਾਲ ਗੱਲਬਾਤ ਕਰੋ ਕਿ okay, ਕਿਉਂਕਿ a lot of ਲੋਕੀ ਜਦੋਂ ਸਾਨੂੰ ਕੰਮ ਤੇ ਵੀ ਮਿਲਦਾ ਜਾਂ ਮੈਂ ਬਾਹਰ ਕਮਿਊਨਿਟੀ ਵੀ ਮਿਲਦਾ ਹਾਂ, ਕਿ ਕੋਈ ਫੋਨ ਨਹੀਂ ਹੈਗੇ, ਰਹਿਣ ਦੀ ਜਗ੍ਹਾ ਨਹੀਂ ਹੈਗੀ, ਗੱਡੀ ਨਹੀਂ ਹੈਗੀ, ਪੈਸੇ ਪੂਸੇ ਕੁਝ ਨਹੀਂ ਹੈਗੇ, right? And I asked them like yo ਤੇਰੇ ਕੋਲ ਫੋਨ ਨਹੀਂ ਹੈਗਾ, right? How do you get heroin? It's not like it's weed. You can just go to any dispensary, go in and walk out. I'm like, how do you get heroin? They said it's everywhere. They said it's easy to get access. Like a lot of the guys I talk to, they say that ਤੁਸੀਂ Westwood Mall ਕਿਸੇ ਵੀ time ਚਲ ਜਾਓ, you'll get heroin. ਕਿਸੇ ਵੀ time ਚਲ ਜਾਓ, you'll get heroin. This is from the guys that I've spoken to and things like that, right? And then even like I was showing the video, I'm not obviously going to talk about it, but you've seen how easy it was to get heroin, right? So ਬੰਦਾ ਗਰੋਸਰੀ ਸਾਹਮਣੇ ਸਟੋਰ ਹੈ, ਉਹਨੂੰ ਲੈ ਕੇ ਆਉਣ ਨੂੰ ਫਿਰ ਵੀ ਘੰਟਾ ਲੱਗ ਜਾਏਗਾ। A lot of ਲੋਕੀ like again like I'm not from that area, but ਜਿਹੜੇ ਲੋਕੀ that I work with, that I talk to, they're from that area. Next time ਜਦੋਂ ਕੋਈ ਵੀ ਜਾਂਦਾ ਹੈ Westwood Mall, especially in that plaza, just look around. Look around, ਜਿਹੜੇ ਲੋਕੀ ਉੱਥੇ ਲੈਪ ਕਰੀ ਜਾਂਦੇ ਆ, go behind the mall. ਉੱਥੇ ਤੁਹਾਨੂੰ ਨਸ਼ੇੜੀ ਦੇਖੋਗੇ ਨਹੀਂ ਦੇਖੋਗੇ? I went one time and I seen so many of them. ਉਹਨਾਂ ਨਾਲ ਗੱਲਬਾਤ ਵੀ ਕੀਤੀ. They were about to use right in front of me, right? So next time whoever is in that area, ਲਾਗੇ ਬੰਨੇ ਵੇਖੋ ਕਿ ਹੋਣ ਕੀ ਡਿਆ ਆ, because to me ਜਿਹੜਾ I guess ਇਸ ਫੀਲਡ 'ਚ ਕੰਮ ਕਰਦਾ ਆ, ਜਿਹਨੂੰ ਪਤਾ ਕਿ ਲੋਕੀ ਉਸ ਏਰੀਆ 'ਚ ਕਾਹਦੇ ਚੀਜ਼ ਦੀ ਅਰੈਸਟ ਹੋਣ ਡਿਆ, ਜਦੋਂ ਮੈਂ ਵੇਖਦਾ ਕਿ ਕੋਈ ਕੁੜੀਆਂ ਗੱਡੀ 'ਚੋਂ ਬੱਸ ਤੋਂ ਬਾਹਰ ਆਉਣ ਡੀਆਂ, I get concerned, right? And I'm like yo like ਆਹ ਕੁੜੀ ਅੱਧੀ ਰਾਤ ਨੂੰ ਬੱਸ ਤੋਂ ਨਿਕਲਣ ਡਈ ਆ, ਇਹਨੂੰ ਪਤਾ ਨਹੀਂ ਕਿ ਕਿਹੜੇ ਕ੍ਰੇਜ਼ੀ ਲੋਕੀ ਇਸ like ਮਾਲਟਨ ਏਰੀਆ 'ਚ ਤਾਂ ਬਹੁਤ ਸੇਫਲੀ ਉਦੋਂ ਸਵੇਰੇ ਸ਼ਾਮ ਸੈਰ ਕਰਦੇ ਨੇ। Yeah, bro, it's nuts. That's not how it is. You gotta look around and see what's happening, right? There's so many people ਆਪਾਂ ਡੀਲ ਕਰਦੇ ਜਿਹੜੇ ਉਸ ਏਰੀਆ 'ਚ ਅਰੈਸਟ ਹੁੰਦੇ ਆ। It's nothing ਵੀ ਅਸੀਂ ਕੁਝ ਡਰਾ ਰਹੇ ਹਾਂ ਜਾਂ ਡਰ ਦਾ ਮਾਹੌਲ, but ਇਹ reality it's the reality, you have to be aware, not scared. And again, like it's one of those things like I gotta be careful with what I say, because I'm not saying all of the community is bad, right? I'm not saying all of the area is bad, but I'm saying what it is. The truth is the truth, right? The situation that we're currently going through
ਆਪਾਂ ਨਹੀਂ ਕਹਿ ਸਕਦੇ ਨਹੀਂ ਆ ਹੋਣ ਨਹੀਂ ਡਿਆ we can't just look away and say it's not happening. We got to take accountability and see how we're gonna attack this issue and do something about it. ਅੱਛਾ ਮੁੰਡਿਆਂ ਦਾ ਤੁਸੀਂ ਦੱਸਤਾ ਵੀ ਉਹ ਇਦਾਂ ਲੈ ਰਹੇ ਨੇ ਉਹਨਾਂ ਦੇ ਯਾਰ ਦੋਸਤ ਜਾਂ ਡਿਪਰੈਸ਼ਨ ਜਾਂ ਡਰੱਗ ਉਹਦੇ ਤੋਂ ਸ਼ਰਾਬ ਤੋਂ ਉਹਦੇ ਤੇ ਗਏ ਕੁੜੀਆਂ ਕਿਵੇਂ ਲੈਂਡ ਕਰਦੀਆਂ ਨੇ ਹੈਰੋਇਨ so even girls there's compared to boys and girls majority of them are guys but it's sad to see that there is girls that are also doing it too right ਕੁੜੀਆਂ ਦਾ ਕਈਆਂ ਦੀ ਸਟੋਰੀ ਹੈਗੀ ਕਿ ਲਾਈਕ ਉਹਨਾਂ ਦੇ ਹਸਬੈਂਡ ਯੂਜ਼ ਕਰਦੇ ਸੀਗੇ ਹੈ ਨਾ ਅਤੇ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਸਾਡਾ ਹਸਬੈਂਡ ਛੱਡਤੇ ਪਰ ਹਸਬੈਂਡ ਕਹਿੰਦਾ ਕਿ ਨਹੀਂ ਮੈਂ ਇੱਦਾਂ ਹੀ ਮਰਨਾ ਆ ਲਾਈਕ ਦੇ ਜਸਟ ਸਟ੍ਰੇਟ ਅਪ ਲਾਈਕ ਮੈਂ ਇਸ ਚੀਜ਼ ਕਰਕੇ ਹੀ ਮੈਂ ਮਰਨਾ ਆ ਐਂਡ ਦੈਨ ਉਸ ਚੀਜ਼ ਕਰਕੇ ਸ਼ੀ ਸਟਾਰਟਡ ਯੂਜ਼ਿੰਗ ਇਟ ਟੂ ਫॉर ਸਮ ਰੀਜ਼ਨ ਵਾਈ ਆਈ ਡੋਨਟ ਨੋ ਵਾਈ ਰਾਈਟ ਸੋ ਦੈਟਸ ਵਾਟ ਆਈ ਹੀਅਰ ਰਾਈਟ ਦੇ ਸਟਾਰਟ ਯੂਜ਼ਿੰਗ ਇਟ ਔਰ ਕੋਈ ਬॉयਫ੍ਰੈਂਡ ਹੁੰਦਾ ਸੀਗਾ ਉਹ ਯੂਜ਼ ਕਰਦਾ ਸੀਗਾ ਉਹਨੇ ਉਸ ਚੀਜ਼ ਨੂੰ ਐਕਸਪੋਜ਼ ਕੀਤਾ ਦੈਟਸ ਵਾਈ ਦੇ ਸਟਾਰਟਡ ਯੂਜ਼ਿੰਗ ਇਟ ਰਾਈਟ But again, the number of boys compared to girls is different. There's a lot more boys that are using it. Still, I would say ਵੀ ਜੇ ਇੱਕ ਵੀ ਕੁੜੀ ਕਰਦੀ ਹੈ ਪੂਰੇ ਕੈਨੇਡਾ ਦੇ ਅੰਦਰ it is it's embarrassing. Not even embarrassing. It's drastic ਤੇ scary ਆ. Yeah. ਵੀ ਆਉਣ ਵਾਲਾ ਉਹ ਇੱਕ ਦਾ 10 ਦਾ 100 ਕੋਈ ਪਤਾ ਨਹੀਂ ਕਿਉਂਕਿ ਹਰ ਸਾਲ ਪਿਛਲੇ ਸਾਲ 9 ਲੱਖ ਬੱਚੇ ਆਏ ਨੇ ਤੇ ਡਰੱਗ ਦਾ ਪ੍ਰੋਬਲਮ ਐਵੇਂ ਦੀ ਹੈ ਵੀ 1-2 ਸਾਲ 'ਚ ਤੁਸੀਂ ਐਕਸਪੋਜ਼ ਹੁੰਦੇ ਹੋ ਉਹਨੂੰ ਸੋ ਅਪਕਮਿੰਗ 2 ਹਾਲੇ ਤਾਂ ਮੈਂ ਕਹੂੰਗਾ ਵੀ ਆਉਣ ਵਾਲੇ 5 ਸਾਲ ਆ 2 ਤਾਂ ਸਟਿਲ So the reason also another reason कि मैं पेज create ਕੀਤਾ ਇੱਕ ਹੈ ਸੇਵਾ right ਕਿ ਮੈਂ contact like ਜਿਹੜੀ ਮੈਂ ਵੀਡੀਓ ਪਾਉਣਾ ਮੈਂ ਕਿਉਂ ਪਾਉਣਾ ਆ again ਜਦੋਂ ਮੈਂ ਪਹਿਲਾਂ ਆਖਿਆ ਕਿ I don't want homeless Punjabi people to get normalized. I don't want it to be a normal thing like homeless ਲੋਕੀ ਪੈਸੇ ਮੰਗਣ ਦੇ ਆ ਜਾਂ ਇੱਦਾਂ ਦਾ I don't want that to be a normal thing. But again another issue ਸਾਡੀ community I think everybody knows ਕਿ ਹੈਗਾ ਆ we're good at reacting to things. ਜਦੋਂ ਕੋਈ ਪ੍ਰੋਬਲਮ ਹੋਣ ਦੀ ਆ we don't try to attack it we try to react to it when it's too late I don't want this issue to get to a point where it's too late ਮੈਂ ਨਹੀਂ ਚਾਹੁੰਦਾ ਕਿ ਆ ਇਸ਼ੂ ਲੋਕਾਂ ਦੇ ਸਾਹਮਣੇ ਉਦੋਂ ਆਵੇ ਜਦੋਂ ਕੋਈ ਮਰ ਜੇ ਓਵਰਡੋਸ ਦੀ ਜਾਂ ਜਿਹੜਾ ਕੋਈ ਡਰਗ ਐਡਿਕਟ ਆ ਉਹ ਕੋਈ ਕੁੜੀ ਨੂੰ ਅਟੈਕ ਕਰੇ he tries to assault her and that's when we're like oh my god like guys there's an issue like ਬਹੁਤ ਜ਼ਿਆਦਾ ਕਿਉਂਕਿ ਸਾਡੇ ਤੋਂ ਰਿਪੋਰਟ ਕੀਤੀ ਹੋਈ ਹੈ ਵੀ ਉਹ ਹੈ ਇਦਾਂ ਵੀ ਜਿੰਨੇ ਹਾਰਟ ਅਟੈਕ ਦੇ ਕੇਸਿਸ ਨੇ ਉਹਨਾਂ ਨੂੰ ਲੈ ਕੇ ਹੁਣ ਆਏ ਦਿਨ ਹੀ ਨਿਊਜ਼ ਆਈ ਰਹਿੰਦੀ ਹੈ ਵੀ ਹੁਣ ਆ ਇੰਟਰਨੈਸ਼ਨਲ ਸਟੂਡੈਂਟ ਮੋਸਟਲੀ ਮੁੰਡੇ ਹੁੰਦੇ ਆ ਨੋ ਇਹ ਨਹੀਂ ਕਹਿ ਰਹੇ ਵੀ ਸਾਰੇ ਹੀ ਇੱਦਾਂ ਹੁੰਦੇ ਹੋਣੇ ਆ ਬਟ ਉਹ ਰਿਪੋਰਟ ਨਿਕਲ ਕੇ ਆਉਂਦੀ ਹੈ ਵੀ ਜਿਹੜੇ ਦਸ਼ਮੇਸ਼ ਦਰਬਾਰ ਗੁਰਦੁਆਰਾ ਸਾਹਿਬ ਹੈ ਕੈਲਗਰੀ ਦੇ ਅੰਦਰ ਉਹਨਾਂ ਨੇ ਦੱਸਿਆ ਕਿ ਅਸੀਂ ਜਿੰਨੀ ਵੀ ਬੋਡੀਜ਼ ਘੱਲ ਰਹੇ ਆ ਉਹਨਾਂ ਚੋਂ 80% ਕੇਸਿਸ ਜਿੰਨੇ ਵੀ ਆ ਉਹ ਡਰੱਗ ਓਵਰਡੋਜ਼ ਤੇ ਆ ਜਿਹਦੇ ਭਾਵੇਂ ਫੀਮ ਦੇ ਅੰਦਰ ਫੈਂਟਨਲ ਜ਼ਿਆਦਾ ਲਾ ਲਓ ਹੈਰੋਇਨ ਲਾ ਲਓ ਕਿਸੇ ਵੀ ਟਾਈਪ ਦੀ ਓਵਰਡੋਜ਼ ਆਈ ਆ I'm glad ਕਿ ਤੁਸੀਂ ਆ ਚੀਜ਼ I'm glad you brought this up because ਆ ਚੀਜ਼ ਮੈਂ ਵੀ ਬਹੁਤ ਦੇਖੀ ਆ even you did ਸਾਡੇ ਲਾਈਕ ਬਹੁਤ ਇੰਸਟਾਗ੍ਰਾਮ ਪੇਜ ਨੇ ਮੈਂ ਦੇਖੇ ਲਾਈਕ ਸਾਡੇ ਜਿਹੜੇ ਹੈਗੇ ਪੰਜਾਬੀ I guess ਇਨਫਲੂਐਂਸਰਸ ਜਿਹੜੇ ਪਾਉਂਦੇ ਕਿ ਲਾਈਕ oh this person died because of a heart attack every other day is a person having a heart attack and I've thought about it so ever since I started working this job I'm like dude there's no way ਕਿ ਹਰ ਇੱਕ ਨੂੰ heart attack ਹੋਣ ਡਿਆ I'm like it's addictions ਕਈ ਲੋਕੀ ਇੰਡੀਆ ਤੋਂ ਯੂਜ਼ ਕਰਕੇ ਆਉਂਦੇ ਆ they get here maybe where they're living or whatever the hell maybe ਉਹਨਾਂ ਨੂੰ ਉੱਥੇ ਨਸ਼ਾ ਨਹੀਂ ਮਿਲ ਰਿਹਾ maybe ਉੱਥੇ ਨਹੀਂ ਮਿਲ ਰਿਹਾ or maybe ਜਦੋਂ ਮਿਲਦਾ ਆ it's not what they're used to again ਜਿਹੜਾ ਵੀ ਨਸ਼ਾ ਬਾਏ ਕਰਦਾ ਆ you're not if you're buying heroin you're not getting just heroin ਜੇ ਤੁਸੀਂ ਫੀਮ ਲੈਂਦੇ it's not just feme it's mixed with antidepressants it's mixed with a bunch of stuff that you're taking right so certain people ਜਿਹੜੇ ਇੰਡੀਆ ਕਰਦੇ ਆ use ਫਿਰ ਇੱਥੇ ਆ ਕੇ I guess ਇੱਥੋਂ ਦੀ heroin use ਕਰਦੇ ਆ and it's laced with so many different things that's how some of these heart attacks are happening right you can't tell me ਕਿ ਇੰਨੇ ਲੋਕਾਂ ਦੇ heart attack ਉਦਾਂ ਹੀ heart attack ਹੋਈ ਜਾਂਦੇ ਆ of course ਕਈਆਂ ਦੇ ਹੋਊਗੇ ਪਰ ਜਿੱਦਾਂ ਤੁਸੀਂ ਆਖਿਆ ਕਿ ਉਹ ਗੁਰਦੁਆਰੇ ਵਾਲੇ ਨੇ ਆਖਿਆ ਕਿ 80% is because of drugs I 100% believe that ਸੋ ਜਿਹੜਾ ਹੀਰੋਇਨ ਮਿਲਦੀ ਆ ਤੁਸੀਂ ਕਹਿ ਰਹੇ ਕਿ ਬਹੁਤ ਈਜ਼ੀਲੀ ਮਿਲਦੀ ਆ ਹਾਊ ਦੇ ਅਫੋਰਡਿੰਗ ਇਟ ਕਿ ਕਿੱਦਾਂ ਪੈਸਾ ਕਿੱਦਾਂ ਆ ਰਿਹਾ ਇਟਸ ਨਾਟ ਅ ਚੀਪ ਸਟਫ ਇਟਸ ਨਾਟ ਇਟਸ ਲਾਈਕ ਗ੍ਰਾਮ $150-200 ਤੱਕ ਦੀ ਚੱਲ ਜਾਂਦੀ ਹੈ ਸੋ ਹਰ ਇੱਕ ਬੰਦੇ ਨਾਲ ਲਾਈਕ ਅਗੇਨ ਜਿਹੜੇ ਆ ਮੈਨੂੰ ਇਨਫੋਰਮੇਸ਼ਨ ਪਤਾ ਇਟਸ ਨਾਟ ਲਾਈਕ ਮੈਂ ਕਿਤੇ ਪੜ੍ਹੀ ਆ ਐਂਡ ਦੈਟਸ ਹਾਊ ਆਈ ਨੋ ਇਟ ਆਹ ਚੀਜ਼ਾਂ ਲਾਈਕ ਮੈਨੂੰ ਜਿਹੜੇ ਲੋਕ ਇਸ ਸਰਕਲ 'ਚ ਜਾਣਦੇ ਜਿਹੜੇ ਹੈਲਪ ਚਾਹੁੰਦੇ ਆ ਜਾਂ ਜਿਹੜੇ ਇਸ ਚੀਜ਼ ਨਾਲ ਡੀਲ ਕਰਨ ਦੇ ਮੈਂ ਉਹਨਾਂ ਤੋਂ ਸੁਣੀਆਂ ਆ ਰਾਈਟ ਸੋ ਕਈ ਲੋਕ ਕਹਿੰਦੇ ਕਿ ਆਪਾਂ ਇੰਡੀਆ ਤੋਂ ਪੈਸੇ ਮੰਗਵਾਉਂਦੇ ਆ ਲਾਈਕ ਲੈਟਸ ਸੇ ਆਊਟ ਆਫ 100 ਮੇਬੀ 10 ਹੋ ਗਏ ਜਿਹੜੇ ਕਹਿੰਦੇ ਆਪਾਂ ਇੰਡੀਆ ਤੋਂ ਪੈਸੇ ਮੰਗਵਾਉਂਦੇ ਆ ਆਪਾਂ ਜ਼ਿਆਦਾ ਲੈ ਜਾਈਏ 20-30 ਲਾ ਲਓ ਬਹੁਤ ਘੱਟ ਜਿਹੜੇ ਇੰਡੀਆ ਤੋਂ ਪੈਸੇ ਮੰਗਵਾਉਂਦੇ ਆ ਮੈਜੋਰਟੀ ਆਫ ਦੈਮ ਜਿਹੜੇ ਕਹਿੰਦੇ ਕਿ ਅਸੀਂ ਨਸ਼ੇ 'ਤੇ ਲੱਗੇ ਆ ਐਂਡ ਵੀਰ ਟੇਕਿੰਗ ਸਾਰੇ ਚੋਰੀਆਂ ਤੋਂ ਆਉਂਦੇ ਆ so it's things such as stealing tools and stuff Canadian Tire Home Depot a lot of it is like car theft ਗੱਡੀਆਂ ਦੇ ਕਾਰ ਪਾਰਟ ਚੋਰੀ ਕਰਨੇ ਟਰੱਕ ਪਾਰਟ ਚੋਰੀ ਕਰਨੇ ਗੋਣੇ LCBO ਤੋਂ ਚੋਰੀਆਂ ਕਰਨੀਆਂ ਬਹੁਤਾਂ ਦੀਆਂ
ਐਂਡ ਦੈਨ ਉਹੀ ਬੋਤਲਾਂ ਲਾ ਕੇ ਜਿਹੜੇ ਆਈ ਗੈਸ ਡਿਫਰੈਂਟ ਲੋਕੀ ਕਮਿਊਨਿਟੀ 'ਚ ਹੈਗੇ ਉਹਨਾਂ ਨੂੰ ਵੇਚਣੀਆਂ ਐਂਡ ਦੇ ਗੈਟ ਮਨੀ ਫਰੋਮ ਦੇਅਰ ਐਂਡ ਦੈਟਸ ਈਵਨ ਆ ਜਿਹੜੇ ਕਾਰਗੋ ਪਾਰਸਲ ਚੋਰੀ ਹੋ ਜਾਂਦੇ ਨੇ ਘਰਾਂ ਦੇ ਬਾਹਰੋਂ ਹੀ ਬਟ ਅਗੇਨ ਲਾਈਕ ਕਿਉਂਕਿ ਆਈ ਸੀ ਆਪਾਂ ਹਮੇਸ਼ਾ ਨਿਊਜ਼ ਤੇ ਵੇਖਦੇ ਹਾਂ ਇਨ Brampton these many cars are getting stolen, these many trucks are getting stolen and broken into. We gotta connect the ਥੋੜਾ ਬਹੁਤਾ ਸਾਨੂੰ ਆਪਣਾ ਆਪ ਸੋਚਣਾ ਪੈਣਾ ਕਿ ਲਾਈਕ ਹੁਣ ਕੀ we gotta connect the dots a little bit, right? ਮੈਂ ਨਹੀਂ ਕਹਿੰਦਾ ਕਿ ਜਿਹੜੀਆਂ ਸਾਰੀਆਂ ਗੱਡੀਆਂ ਚੋਰੀ ਹੋਣੀਆਂ ਸਾਰੇ ਪੰਜਾਬੀ ਕਰਨ ਡਿਆ, but look at the news, right? ਹੋਰ ਕਮਿਊਨਿਟੀਜ਼ 'ਚ ਵੀ ਹੀਰੋਇਨ ਲੈ ਰਹੇ ਨੇ ਉਹ Of ਕਰ ਰਹੇ course, ਹੋਣਗੇ but we gotta be concerned about ਕਿ ਸਾਡੇ ਲੋਕਾਂ ਨਾਲ ਕੀ ਹੋਣ ਡਿਆ, right? So even just go on the news. I think in York Regional Police, ਉਹਨਾਂ ਨੇ ਇੱਕ I think they got a group of guys. They stole over $40,000 or $50,000 worth of bottles from LCBO. Yeah. Just look at that article. Every single name is Punjabi on that. Every single name is Punjabi, right? So again, ਆਹ ਚੀਜ਼ਾਂ ਜਿਹੜੀਆਂ ਮੈਂ ਕਹਿੰਦੀ ਆ, go speak to a police officer. Next time you're at Home Depot, talk to the customer service. ਜਿਹੜਾ ਤੇ ਕੰਮ ਕਰਦਾ ਉਹਨਾਂ ਨੂੰ ਪੁੱਛੋ ਕਿ ਇਹਦੇ ਚੋਰੀਆਂ ਹੁੰਦੀਆਂ ਕੌਣ ਕਰਦੇ ਆ, ਗੋਰੇ ਕਰਦੇ, ਕਾਲੇ ਕਰਦੇ, ਕਿਹੜੀ ਕਮਿਊਨਿਟੀ ਦੇ ਆ, they'll tell you who it is. ਪਰ ਜੇ ਉੱਥੇ ਪੰਜਾਬੀ ਰਹਿੰਦੇ ਨੇ ਪੰਜਾਬੀ ਵੀ ਹੋਣਗੇ ਫਿਰ ਉੱਥੇ ਗੋਰੇ ਅੱਡ ਹੋ ਕੇ ਹਰ ਇੱਕ ਕਮਿਊਨਿਟੀ 'ਚ ਹਰ ਇੱਕ ਚੋਰ ਦਾ ਕੋਈ ਨਹੀਂ ਕਿ ਆਹ ਚੋਰ ਆਹ ਰੰਗ ਦਾ ਜਾਂ ਆਹ ਰੇਸ ਤੋਂ ਆ. Everybody steals. I've worked in that field as well. Everybody steals. But ਜਿਹੜੇ ਲੋਕਾਂ ਨਾਲ ਮੈਂ ਗੱਲਬਾਤ ਕਰਦਾ ਜਦੋਂ ਮੈਂ ਪੁੱਛਦਾ ਕਿ how do you fund your addictions, most of them say car theft, ਗੱਡੀਆਂ ਦੇ ਕਾਰ ਪਾਰਟ ਚੋਰੀ ਕਰਨੇ, and then just retail theft. So stealing tools from Home Depot or going to LCBO and stealing bottles and things like that, and then selling that to a third party and then getting money from that. ਤੇ ਕੁੜੀਆਂ ਵੀ ਚੋਰੀ ਕਰਦੀਆਂ ਨੇ ਫਿਰ I have no idea. ਕੁੜੀਆਂ ਦਾ because even ਜਦੋਂ ਮੈਂ ਆ ਟੈਂਡਰ ਜਾਣਾ a lot of time I don't get the like I don't speak to the girls because ਜਿਹੜੇ ਮੁੰਡੇ ਉੱਥੇ ਕਹਿੰਦੇ ਕਿ ਉਹਨੇ ਕੁੜੀਆਂ ਬਾਹਰ ਨਹੀਂ ਆਉਣਾ ਚਾਹੁੰਦੀਆਂ, right? They're scared and this and that ਕਿਉਂਕਿ ਉਹ ਨਹੀਂ ਚਾਹੁੰਦੇ ਕਿ ਉਹਨਾਂ ਦਾ ਫੇਸ ਆਵੇ ਕਿ ਉਹ ਵੀ ਸਟੂਡੈਂਟ ਨੇ ਮਿਡਲ ਏਜ ਨੇ ਜਾਂ ਇੱਥੋਂ ਦੇ there's the few of them that they're in their 20s like maybe then the prostitution is also interlinked in it. So when it comes to like prostitution things, so like Toronto ਦੇ ਵਿੱਚ within the GTA sex trafficking has been an issue. Yeah. Within Niagara region and things like that. Yeah. Sex trafficking has always been an issue, right? But the thing is, right now, what the sad part is that a lot of people that are being targeted are within the Punjabi community. It's becoming a big issue in our community as well. But again, ਜਿਨ੍ਹਾਂ ਨੂੰ ਪਤਾ ਹੋਣਾ ਚਾਹੀਦਾ ਇਸ ਚੀਜ਼ ਬਾਰੇ ਉਹਨਾਂ ਨੂੰ ਪਤਾ ਆ. It's just a lot of the community members ਨੂੰ ਇਸ ਚੀਜ਼ ਬਾਰੇ ਨਹੀਂ ਪਤਾ, right? So for example, ਸੁਣਨਾ ਹੀ ਨਹੀਂ ਚਾਹੁੰਦੇ. A lot of ਲੋਕ ਸੁਣਨਾ ਨਹੀਂ ਚਾਹੁੰਦੇ, but it's very like when I ਕਿਉਂਕਿ 6 ਦਿਨ ਕੰਮ ਕੀਤਾ, 5 ਦਿਨ ਕੰਮ ਕੀਤਾ, mostly 5-6 ਦਿਨ ਕੰਮ ਕੀਤਾ, 7ਵੇਂ ਦਿਨ ਇਹ ਹੁੰਦਾ ਵੀ ਗਰੋਸਰੀ ਲਿਆ ਕੇ ਨਾ ਸ਼ਾਮ ਨੂੰ ਕਪਿਲ ਸ਼ਰਮਾ ਦਾ ਸ਼ੋਅ ਸੁਣੀਏ, ਫਿਰ ਸੌਂ ਜੀਏ. ਦੱਸ but it's insane because I guess like ਕਿਉਂਕਿ ਪਹਿਲਾਂ ਆਪਾਂ ਹਰ ਕਿਸੇ ਨੂੰ ਪਤਾ, ਆਪਾਂ ਸਾਡੇ ਕਮਿਊਨਿਟੀ ਪੰਜਾਬੀ 'ਚ ਆਪਾਂ ਗੱਲਾਂ ਕਰਦੇ ਹਾਂ ਨਾ ਕਿ ਨਸ਼ਾ ਬਹੁਤ ਮਾੜਾ, ਬੜੇ ਲੋਕੀ ਨਸ਼ੇ ਤੇ ਲੱਗੇ ਆ. But when you hear like sex trafficking within like ਆਪਣੇ ਲੋਕੀ, you're like what the hell, like what's going on? So for example, like one of these organizations that I just work with and talk to them, they have a food bank, right? Yeah. So ਮੈਂ ਉਹਨਾਂ ਨਾਲ ਗੱਲਬਾਤ ਕੀਤੀ ਇਸ ਚੀਜ਼ ਬਾਰੇ, and they were saying how ਉਹਨਾਂ ਕੋਲ over time 7 ਕੁੜੀਆਂ ਆਈਆਂ ਹੈਗੀਆਂ that were in this circle that ਉਹਨਾਂ ਨੇ ਉਹਦੀ help ਕੀਤੀ. So like ਲੋਕੀ like because everybody people they have different ways to target girls and things like that, right? So ਕਈ ਲੋਕੀ ਕਰਦੇ ਆ ਕਿ ਕੁੜੀਆਂ ਨਾਲ friendship ਕਰਦੇ ਆ, ਫਿਰ ਉਹ ਕਹਿੰਦੇ ਆ ਕਿ ਹਾਂ like you know ਤੂੰ ਮੇਰੀ like you know we're good friends, they get into a relationship and sometimes they'll get I guess their how do I say their news and things like that, like their pictures and stuff like that, and then they'll blackmail them. ਕਈ ਲੋਕੀ ਆ ਵੀ ਸੁਣਿਆ ਕਿ ਕਈ ਲੋਕੀ ਕਰਦੇ ਕਿ they'll take their documentations, they'll blackmail them like I have your stuff, ਜੇ ਤੂੰ ਪੋਸਟ ਕੋ ਗਈ whatever ਮੈਂ ਤੈਨੂੰ ਆਹ ਕਹਿ ਦੇਣਾ ਕਿ ਤੂੰ ਆਹ ਕਰਦੀ ਤੂੰ ਉਹ ਕਰਦੀ ਆ, they blackmail them. ਫਿਰ ਉਹ ਕਹਿੰਦੇ ਕਿ here ਤੂੰ ਹੁਣ ਮੇਰਾ ਜਿਹੜਾ ਦੋਸਤ ਆ ਉਹਦੇ ਨਾਲ ਵੀ ਤੈਨੂੰ whatever ਕਰਨਾ ਪੈਣਾ ਆ. But the thing is ਕਿ ਕਈ ਲੋਕੀ ਕਹਿੰਦੇ ਕਿ ਚੱਲ ਕੁੜੀ ਨਾਲ ਇੱਦਾਂ ਹੋਣ ਡਿਆ, why doesn't she go to the police? I don't know why she doesn't go to the police. I can't answer that question. I'm not the girl, right? ਹਰ ਕਿਸੇ ਨੂੰ ਆਪਣੇ ਸਟੇਟਸ ਦਾ ਡਰ ਹੁੰਦਾ ਹੈ ਨਾ, ਸਭ ਤੋਂ ਪਹਿਲਾਂ ਤਾਂ ਇਹੀ ਹੋ ਜਾਂਦਾ ਵੀ ਮੈਂ ਵਾਪਸ ਰਿਪੋਰਟ ਹੋ. ਕੁੜੀਆਂ ਦੇ ਲਈ ਔਨ ਟਾਪ ਆਫ ਦੈਟ ਇਹ ਵੀ ਹੋ ਜਾਂਦਾ ਵੀ ਜੇ ਘਰੇ ਪਤਾ ਲੱਗ ਗਿਆ. But again like ਕਈ ਲੋਕੀ ਜਿਹੜੀ ਚੀਜ਼ਾਂ ਕਹਿੰਦੇ I agree with it as well, right? ਮੈਂ ਵੀ ਕਹਿੰਦਾ ਜੇ ਕੋਈ ਕੁੜੀ I guess she's being trafficked, why doesn't she go to the police? There probably is a reason why she doesn't go to the police. I'm not targeting anyone. No, of course. ਮੈਂ ਇੱਥੋਂ ਦਾ ਦੱਸ ਦਿੰਦਾ, ਇੱਥੋਂ ਦੀ ਬੌਰਨ ਕੁੜੀ ਮੇਰੀ ਇੱਕ ਫਰੈਂਡ ਸੀਗੀ ਤੇ 2017 ਚ I used to work with her, ਠੀਕ ਹੈ. ਉਸ ਤੋਂ ਬਾਅਦ she went into a relationship, she's a Punjabi, right? ਉਸ ਤੋਂ ਬਾਅਦ she went into a relationship with other community ਤੇ ਉੱਥੇ it all started from weed.
ਵੀਡ ਤੋਂ ਸ਼ੁਰੂਆਤ ਹੋਈ, ਭੰਗ ਤੋਂ। Yeah. ਉਸ ਤੋਂ ਬਾਅਦ ਵੀ ਕੁੜੀ ਨੂੰ ਉਹਨੇ ਲਾਇਆ, ਦੈਨ ਰਿਲੇਸ਼ਨਸ਼ਿਪ ਉਹ ਘਰ ਤੋਂ ਸਾਈਡ ਤੇ ਹੋ ਕੇ ਉਹਦੇ ਨਾਲ ਕਾਈਂਡ ਆਫ ਅ ਵਿਆਹ, Yeah. ਨਾਟ ਵਿਆਹ ਬਟ ਲਿਵ ਇਨ ਚ ਰਹਿਣ ਲੱਗ ਪਈ। Yeah. ਐਂਡ ਦੈਨ ਲੇਟਰ ਔਨ ਉਹਨੇ ਡਰੱਗ ਤੇ ਲਾਇਆ, Yeah. ਉਹਨੇ ਹੀ ਪ੍ਰੋਸਟੀਟਿਊਸ਼ਨ ਚ ਪਾਇਆ। ਫਿਰ ਜਦੋਂ ਮੈਨੂੰ ਬਾਅਦ ਚ ਕਿੰਨੇ ਟਾਈਮ ਬਾਅਦ ਜਦੋਂ ਰੀਸੈਂਟਲੀ ਕੁੜੀ ਮਿਲੀ ਨਾ, Yeah. ਡੂ ਯੂ ਬਿਲੀਵ ਕਿ ਉਹ ਸੈਕਸ਼ੂਅਲ ਅਪਾਇੰਟਮੈਂਟਸ ਕਿਵੇਂ ਅਰੇਂਜ ਕਰਦੀ ਆ? Yeah. ਘਰੇ ਰਹਿ ਰਹੀ ਆ ਆਪਣੇ, ਵਾਪਸ ਪੇਰੈਂਟਸ ਦੇ ਘਰ ਆ ਗਈ ਆ। Yeah. ਆਈ ਵਿਲ ਈਵਨ ਸੇ ਰੈਕਸਡੇਲ। ਤੇ ਉਹ ਰੈਕਸਡੇਲ ਤੋਂ ਵੀ ਫੋਨ ਚੱਕ ਕੇ ਐਂਡ ਸ਼ੀ ਵਾਜ਼ ਐਕਸਪਲੇਨਿੰਗ ਮੀ ਐਵਰੀਥਿੰਗ। ਓਬਵੀਅਸਲੀ ਉਹ ਕੈਮਰੇ ਮੂਹਰੇ ਆ ਨਹੀਂ ਸਕਦੀ ਇਹ ਗੱਲਾਂ ਕਰਨ ਦੇ ਲਈ, Yeah. ਬਟ ਉਹ ਸਾਰਾ ਕੁਝ ਹੋ ਰਿਹਾ, ਸਾਡੇ ਬੰਦੇ ਜਾਣਦੇ ਹੋਣਗੇ। Yeah, of course. ਦੇ ਮਾਈਟ ਬੀ ਰਾਈਟ। Even ਜਦੋਂ ਹੁਣ ਮੈਂ ਤੁਹਾਨੂੰ ਦਿਖਾਇਆ ਕਿ like ਉਹ ਸਿਰਫ ਇਹ ਸਪੈਸ਼ਲੀ ਉਹ ਇਹ ਵੀ ਨਹੀਂ ਹੈ ਕਿ ਇਸ ਚੀਜ਼ ਤਾਂ ਅਸੀਂ ਫੁੱਦੂ ਗੱਲਾਂ 'ਚ ਤਾਂ ਪੈਂਦੇ ਹੀ ਨਹੀਂ Yeah. ਕਿ ਇੱਥੋਂ ਦੇ ਬੋਰਨ ਆ, ਪਿਛਲੇ ਜਿਹੜੇ ਸਾਡੇ ਉਹ ਸਾਡੇ ਆ। ਬਿਲਕੁਲ। ਤੇ ਅਸੀਂ ਜਿਨ੍ਹਾਂ ਦੀ ਗੱਲ ਕਰ ਰਹੇ ਹਾਂ ਉਹ ਇੱਥੋਂ ਦੀ ਬੋਰਨ ਹੈ, ਤੇ ਬਾਕੀ ਇੱਥੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆ ਰਹੇ ਆ, Yeah. ਜੇ ਕੋਈ ਹੁਣ ਤੱਕ ਐਵੇਂ ਬਚੀ ਹੋਈ ਆ ਉਹ ਐਵੇਂ ਪੈ ਸਕਦੀ ਹੈ। ਸੋ ਸਟੇ ਥੋੜਾ away ਬਚ from ਕੇ। that stuff, but also I think ਕਿ like that's why ਜਦੋਂ ਮੈਂ ਕੋਈ ਵੀਡੀਓ ਬਣਾ I have to say it over and over again ਕਿ ਜਿਹੜੇ ਸਾਡੇ ਜਿਹਨਾਂ ਲੋਕੀ ਇਸ ਸਿਚੁਏਸ਼ਨ ਜਾਣਦੇ ਆ ਉਹ because most of them are international students. Yeah. I have to say it over and over ਕਿ ਸਾਡੇ ਵੀਰ ਭਰਾ ਆ, because at the end of the day ਹਾਂ ਸਾਡੇ ਵੀਰ ਭਰਾ ਹੈਗੇ ਆ, ਬਟ ਮੈਂ ਨਹੀਂ ਚਾਹੁੰਦਾ ਕਿ ਕੋਈ ਲੋਕੀ ਕਹਿਣ ਕਿ ਲੋਕ ਆ ਇੱਥੋਂ ਦਾ ਲਾਈਕ ਜਿਹੜੇ ਇੰਟਰਨੈਸ਼ਨਲ ਉਹਨੂੰ ਕੋਈ ਮਾੜਾ ਕਹਿਣ ਡਿਆ। ਦੈਟਸ ਨਾਟ ਮਾਈ ਇੰਟੈਂਸ਼ਨ ਇਜ਼ ਉਹ ਆਲਰੇਡੀ ਇੱਥੇ ਆ ਚੁੱਕੇ ਨੇ, ਹੁਣ ਉਹ ਸਾਡੇ ਨੇ, ਇਸ ਕੰਟਰੀ ਦੇ ਨੇ। because ਜੋ even ਜੇ ਉਹ ਡਰਗ ਐਡਿਕਟ ਆ, even ਉਹ ਜੇ ਇਸ ਚੋਰੀਆਂ ਕਰਦੇ ਆ, at the end of the day ਹੈਗੇ ਆਪਣੇ ਪੰਜਾਬੀ ਆ। we gotta do something to help these guys out, right? ਆਪਾਂ ਆ ਨਹੀਂ ਕਹਿ ਸਕਦੇ ਨਸ਼ੇੜੀ ਆ, ਨਸ਼ੇੜੀ ਨੂੰ ਦਫਾ ਕਰੋ, ਸੁੱਟੋ ਸਾਈਡ ਤੇ। ਆ ਜਿਹੜਾ ਨਸ਼ੇੜੀ ਆ, ਕਿਉਂਕਿ ਇੰਨੇ ਲੋਕਾਂ ਨੂੰ ਮੈਂ ਮਿਲਿਆ ਜਿਹੜੇ ਕਹਿੰਦੇ ਕਿ ਆਪਾਂ 2 ਸਾਲ ਹੋ ਗਏ ਇੰਡੀਆ, ਆਪਾਂ ਆਪਣੇ ਮਾਂ ਪਿਓ ਨਾਲ ਗੱਲ ਕੀਤੀ ਨਹੀਂ ਆ। ਤੇ ਪੇਰੈਂਟਸ ਉਸ ਟਾਈਮ ਫਰੇਮ ਦੇ ਅੰਦਰ ਕੰਸਰਨ ਨਹੀਂ ਕਰਦੇ ਪੁਲਿਸ ਨੂੰ ਕੰਪਲੇਂਟ ਇੱਥੇ ਰੀਚ। There's so many stories, right? There's so many stories of these people. So for example, here, can I pull it out and show you? Yeah. So I can show you one of these guys. So take it in ਜਿਹੜਾ ਮੇਰਾ ਹੁਣ ਹਜੇ ਪੇਜ ਆ, it only has 300 followers. Even ਜਦੋਂ ਮੇਰੇ 60 followers ਸੀਗੇ, ਲੋਕਾਂ ਦੇ ਇੰਡੀਆ ਤੋਂ ਮੈਸੇਜ ਆਉਂਦੇ ਸੀ ਕਿ ਸਾਡਾ ਬ੍ਰਦਰ ਇਨ ਲਾ ਜਾਂ ਸਾਡਾ ਸਨ ਜਾਂ ਮੇਰਾ ਵੀਰ ਕੈਨੇਡਾ ਗਿਆ ਆ, 3-4 ਸਾਲ ਹੋ ਗਏ, ਸਾਡੇ ਕੋਈ ਗੱਲ ਨਹੀਂ ਹੋਈ। ਐਂਡ ਜਦੋਂ ਤੁਸੀਂ ਆਖਿਆ ਕਿ ਕੀ ਉਹ ਪੁਲਿਸ ਨੂੰ ਰਿਪੋਰਟ ਕਰਦੇ ਆ, ਸੋ ਦੇ ਡੂ, ਰਾਈਟ? So here you can pass this picture along to him. So that's the guy that's currently, I guess he's going in the circle, right? Yeah, we So can here. zoom in kind of if you No, we can't show it. Yeah, we'll Yeah. censor it out. Okay. So a lot of ਲੋਕਾਂ ਦੇ But message, it's already in the Toronto police, so it's already no, in the media. his brother-in-law says like ਉਹਨਾਂ ਨੂੰ ਫੋਟੋ ਨਾ ਕਿਤੇ ਪਾਇਓ, because I talked to him, right? Okay. So ਵਾਵਾ ਲੋਕਾਂ ਦੇ ਮੈਸੇਜ ਆਉਂਦੇ ਕਿ ਸਾਡਾ brother-in-law ਜਾਂ ਸਾਡਾ ਕੋਈ ਸਾਡਾ loved ones ਕੈਨੇਡਾ ਗਿਆ ਆ, ਪਰ ਜਦੋਂ ਦਾ ਗਿਆ ਸਾਡੇ ਉਹਦੇ ਨਾਲ ਕੋਈ ਗੱਲਬਾਤ ਨਹੀਂ ਹੋਈ। ਐਂਡ ਦੈਨ ਸਾਨੂੰ ਪਤਾ ਹੈ ਕਿ ਉਹ ਪਹਿਲਾਂ ਕੰਮ ਕਰਦਾ ਹੈਗਾ, ਪਰ ਹੁਣ ਇੰਨਾ ਟਾਈਮ ਹੋ ਗਿਆ ਸਾਡੀ ਕੋਈ ਗੱਲਬਾਤ ਉਹਦੇ ਨਾਲ ਹੋਈ ਨਹੀਂ, ਰਾਈਟ? And just to show you guys, like here's one of the guys, our left side there, the one on the left side. So ਇਹਨੂੰ ਮੈਂ ਟੈਂਟ 'ਚ ਲੱਭਿਆ ਹੈਗਾ, ਇਹਦੇ brother-in-law ਨੇ ਮੈਨੂੰ ਰੀਚ ਆਊਟ ਕੀਤਾ ਕਿ ਮੇਰਾ brother missing ਆ, ਉਹ ਲੱਭਣ ਨਹੀਂ ਡਿਆ। ਸੋ ਮੈਂ ਡਿਫਰੈਂਟ ਲੋਕੇਸ਼ਨਾਂ 'ਤੇ ਗਿਆ, ਮੈਂ ਉਹਦਾ ਨਾਂ ਲਿਆ, ਮੁੰਡੇ ਦਾ ਕੀ ਆ, this is him now. I'll show you a picture ਜਦੋਂ ਕੈਨੇਡਾ ਉਦੋਂ ਕਿੱਦਾਂ ਲੱਗਦਾ ਹੈਗਾ। So that's from 2 years ago. ਜਦੋਂ ਆਪਣੇ ਦੋਸਤਾਂ ਨੇ ਇੱਥੇ like he's out with his friend 2 years ago. 2 ਸਾਲਾਂ 'ਚ ਕੰਮ ਕਰਦਾ ਹੈਗਾ, ਗੱਡੀ ਹੈਗੀ, ਜਗ੍ਹਾ ਹੈਗੀ ਆਪਣੀ, ਐਂਡ ਨਾਓ ਐਵਰੀ ਸਿੰਗਲ ਡੇ 2 ਸਾਲਾਂ ਦਾ ਟੈਂਟ ਸੌਣ ਡਿਆ ਆ। One of these tent. One of these tents. Another guy that you guys ਤੁਸੀਂ ਵੀਡੀਓ 'ਚ ਦੇਖ ਸਕਦੇ ਜੇ, one of the first videos I have, ਉਹਨੇ brown jacket ਪਾਈ ਆ, right? So ਉਹਦਾ ਮੈਂ obviously ਮੈਂ ਨਾਂ ਨਹੀਂ ਕਿਤੇ I can't say, I don't want to say his name, but ਉਹਦੇ ਨਾਲ ਮੈਂ ਗੱਲਬਾਤ ਕੀਤੀ ਹੈ ਨਾ, ਉਹ ਰੋਣ ਲੱਗ ਪਿਆ, ਕਹਿੰਦਾ ਕਿ ਮੈਂ ਹੈਲਪ ਚਾਹੁੰਦਾ ਆ, ਪਰ ਕਹਿੰਦਾ ਕਿ ਜੇ ਤੁਸੀਂ ਸਾਨੂੰ ਪੈਸਾ ਵੀ ਦੇ ਦੋਗੇ ਨਾ, ਕਹਿੰਦਾ ਅਸੀਂ ਇੰਨੇ ਬੇਸ਼ਰਮ ਆਪਾਂ ਪੈਸਾ ਸਾਰਾ ਨਸ਼ੇ ਲਾ ਦੇਣਾ। ਕਹਿੰਦਾ ਬੈਸਟ ਚੀਜ਼ ਤੁਸੀਂ ਕਰ ਸਕਦੇ ਜੇ ਕਿ ਸਾਨੂੰ ਡਰਗ ਕਾਉਂਸਲਿੰਗ ਦੇ ਦਿਓ, ਹੈ ਨਾ? ਸੋ ਆਈ ਮੇਡ ਦੈਟ ਵੀਡੀਓ, ਆਬਵੀਅਸਲੀ ਕਿਸੇ ਦਾ ਫੇਸ ਨਹੀਂ ਵਿੱਚ ਲਿਆ, ਕਿਸੇ ਦਾ ਨੇਮ, none of that, date of birth, none of that, ਕੁਝ ਨਹੀਂ ਇਨਫੋਰਮੇਸ਼ਨ ਪਾਈ ਵੀਡੀਓ 'ਚ। I posted it and then his dad contacted me and ਮੈਂ ਉਹਨਾਂ ਨੂੰ ਨੰਬਰ ਆਪਣਾ ਉਹਨਾਂ ਨੇ ਆਪਣਾ ਨੰਬਰ ਭੇਜਿਆ, ਸੋ I called him, I spoke to him, ਅਤੇ ਉਹ ਕਹਿੰਦੇ ਕਿ 2 ਸਾਲ ਹੋ ਗਏ, ਸਾਨੂੰ ਲੱਗਾ ਸਾਡਾ ਮੁੰਡਾ ਮਰ ਗਿਆ ਹੈਗਾ। ਕਹਿੰਦਾ 2 ਸਾਲ ਹੋਏ ਆਪਾਂ ਇਹਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਤੁਹਾਨੂੰ ਲੱਗਾ ਕਿ ਮਰ ਗਿਆ ਹੈਗਾ। They thought he died. And then right away ਉਹਦੇ ਡੈਡ ਨੇ ਆਪਣਾ ਵੀਜ਼ਾ ਅਪਲਾਈ ਕੀਤਾ, within 20 days ਡੈਡ ਇੱਥੇ ਆ ਗਿਆ। And then this is very recent, it happened Friday. ਉਹਦਾ ਡੈਡ ਇੱਥੇ ਆਇਆ, I met the father. He's like, ਤੁਹਾਡਾ ਬਹੁਤ thank you, la whatever, right? After that ਆਪਾਂ ਉਹਦੇ son ਨੂੰ ਲੱਭਣ ਗਏ, ਕਿਉਂਕਿ ਰਹਿੰਦਾ ਤੇ I know which area, ਕਿੱਥੇ ਚਿੱਲ ਕਰਦਾ, ਕਿੱਥੇ ਰਹਿੰਦਾ। Went out, spoke to them. ਮੁੰਡਾ ਪਹਿਲੇ ਦਿਨ ਨਹੀਂ ਲੱਭਾ,
ਦੂਜੇ ਦਿਨ ਮੈਂ ਨਹੀਂ ਗਿਆ, ਪਰ ਇੱਕ ਸਾਡੇ ਹੋਰ ਕਮਿਊਨਿਟੀ ਹੈਗੇ ਆਪਣੇ ਜਿਹੜੇ ਹੈਲਪ ਕਰਦੇ, ਉਹ ਗਏ ਅਤੇ ਮੁੰਡਾ ਲੱਭ ਗਿਆ ਹੈ ਨਾ। ਮੁੰਡੇ ਨੂੰ ਆਖਿਆ ਕਿ ਚੱਲ ਆ ਜਾ, ਤੈਨੂੰ ਖਵਾ ਪਿਆ ਦਿੰਦੇ, ਸਾਡੇ ਨਾਲ ਆ ਜਾ। ਅਤੇ ਉਹਨੂੰ ਆ ਨਹੀਂ ਦੱਸਿਆ ਕਿ ਉਹਦਾ ਡੈਡ ਇੱਥੇ ਸੀਗਾ। ਉਹਨੂੰ ਬਾਹਰ ਲੈ ਕੇ ਟੈਂਟ ਤੋਂ ਥੋੜ੍ਹਾ ਜਿਹਾ ਦੂਰ, ਅਤੇ ਉਹਦਾ ਡੈਡ ਉੱਤੇ ਖਲੋਤਾ ਸੀਗਾ ਅਤੇ ਮੁੰਡਾ ਰੋਣ ਲੱਗ ਪਿਆ। 2 years ਤੁਸੀਂ ਸੋਚ ਸਕਦੇ ਜੀ ਕਿ ਯੂ ਕੈਨ ਲਾਈਕ ਯੂ ਆਲਮੋਸਟ ਕੈਨ ਇਮੈਜਿਨ ਕਿ ਜਿਹੜਾ ਮਾਂ ਪਿਓ ਇੰਡੀਆ ਬੈਠਾ ਆ, ਜਿਹਨੂੰ ਲੱਗਾ ਕਿ ਸਾਡਾ ਪੁੱਤ 2 ਸਾਲ ਪਹਿਲਾਂ ਮਰ ਗਿਆ ਆ, ਅਤੇ ਉਹ ਇੱਕ ਨਿੱਕੇ ਜਿਹੇ ਪੇਜ 'ਤੇ ਵੀਡੀਓ ਦੇਖਦੇ ਕਿ ਲੈ ਆਹ ਤਾਂ ਸਾਡਾ ਮੁੰਡਾ ਆ। ਬਿਕਾਜ਼ ਅਗੈਨ ਉਹਨਾਂ ਨੇ ਮੈਨੂੰ ਮੈਸੇਜ ਕੀਤਾ ਹੈਗਾ ਕਿ ਕੀ ਆ ਮੁੰਡੇ ਦਾ ਆਹ ਨਾਂ ਆ, ਬਿਕਾਜ਼ ਆਹ ਵਿੱਚ ਮੈਂ ਵੀਡੀਓ ਖੜਾ ਕੀਤਾ ਹੈਗਾ, ਅਤੇ ਫਿਰ ਉਹਨਾਂ ਨੇ ਮੈਨੂੰ ਉਹਦੇ ਲਾਇਸੈਂਸ ਦੀ ਫੋਟੋ ਭੇਜੀ ਐਂਡ ਸਰ ਯਾ ਆਹ ਉਹੀ ਮੁੰਡਾ ਆ। ਮੈਂ ਦੈਟਸ ਹਿਮ। ਕਿਉਂਕਿ ਜਦੋਂ ਮੈਂ ਉਹਦੇ ਨਾਲ ਗੱਲਬਾਤ ਕੀਤੀ ਕਿ ਉਹ ਮੈਨੂੰ ਦੱਸਣ ਡਿਆ, ਕਿਉਂਕਿ ਮੈਨੂੰ ਦੱਸਣ ਡਿਆ, ਮੈਂ ਉਹਨੂੰ ਪੁੱਛਿਆ ਕਿ ਕਿਹੜੇ ਤੇਰੇ ਕੋਈ ਕ੍ਰਿਮੀਨਲ ਚਾਰਜਿਸ ਹੈਗੇ ਆ ਜਾਂ ਨਹੀਂ ਹੈਗੇ। ਕਹਿੰਦੇ ਕਿ ਹਾਂ ਮੇਰੇ ਕ੍ਰਿਮੀਨਲ ਚਾਰਜਿਸ ਹੈਗੇ ਆ, ਰਾਈਟ। ਸੋ ਆਈ ਹੈਡ ਅ ਡੀਟੇਲ ਕਨਵਰਸੇਸ਼ਨ ਵਿਦ ਹਿਮ ਐਂਡ ਦੈਨ ਆਫਟਰ ਦੈਟ ਵਟਐਵਰ ਉਹ ਆਪਣੇ ਡੈਡ ਨਾਲ ਆਪਾਂ ਕਨੈਕਟ ਕਰਤਾ, ਰਾਈਟ। ਐਂਡ what the sad part is ਕਿ ਉਹ ਉਸ ਟਾਈਮ 'ਚ ਇੱਕ ਕੁੜੀ ਦਾ ਚੱਕਰ ਸੀਗਾ। ਜਿਹੜੀ ਕੁੜੀ ਉੱਥੇ ਰਹਿੰਦੀ ਸੀਗੀ that was his girlfriend ਹੈ ਨਾ, ਉਹ ਵੀ ਨਸ਼ੇ 'ਤੇ ਲੱਗੀ ਸੀਗੀ। ਸੋ they're both addicts। ਪਰ ਉਸ ਟਾਈਮ 'ਚ I still ਮੈਨੂੰ ਹਜੇ ਤੱਕ ਸਮਝ ਲੱਗਣ ਨਹੀਂ ਡਈ how it worked out। ਉਹ ਦੋਵੇਂ ਨਸ਼ੇ 'ਚ ਆ, ਇੱਕ ਦੂਜੇ ਨਾਲ ਰਿਲੇਸ਼ਨਸ਼ਿਪ 'ਚ ਆ, ਪਰ ਉਹ ਸੇਮ ਟੈਂਟ ਦੇ ਵਿੱਚ 16 ਮੁੰਡੇ ਹੋਰ ਸੌਣ ਡੇ ਆ। ਐਂਡ ਮੈਂ ਇਹਦੇ ਚੀਜ਼ ਬਾਰੇ ਕੱਲ੍ਹ ਵੀ ਮੈਂ ਹੋਰ ਲੋਕਾਂ ਨਾਲ ਗੱਲਬਾਤ ਕੀਤੀ ਐਂਡ I cannot understand how it works. Disgusting. How does it work? Like all relationship cha, but again there's 16 other guys that are sleeping in the tents. And I'm not saying anything bad about them. ਮੈਂ ਉਹਨਾਂ ਨਾਲ ਗੱਲਬਾਤ ਕੀਤੀ ਆ। A lot of them are good guys. They're from good families. all help ਚਾਹੁੰਦੇ ਆ। But the thing is you just can't imagine ਕਿ how does that work? ਦੁਨੀਆ ਹੀ ਹੋਰ ਆ। Right? So ਹੋ ਗਿਆ ਹਾਂ। ਸੋ ਹੁਣੇ ਜਿੱਦਾਂ ਮੈਂ ਆਖਿਆ ਕਿ ਉਹਨੂੰ ਡੈਡ ਅਤੇ ਸਨ ਇੱਕ ਦੂਜੇ ਨੂੰ ਮਿਲਾਤੇ ਹੈ ਨਾ। ਡੈਡ ਵਾਜ਼ ਵੈਰੀ ਹੈਪੀ ਬਟ ਓਬਵੀਅਸਲੀ ਦੇਅਰ ਅਨਦਰ ਚੈਲੰਜ ਆ। ਉਸ ਤੋਂ ਬਾਅਦ ਵੀ ਹੋਰ ਚੈਲੰਜਸ ਹੈਗੇ ਆ, ਪਰ ਮੇਨ ਥਿੰਗ ਹੀ ਕਿ ਮੁੰਡਾ ਉਹਨਾਂ ਨੂੰ ਆ ਗਿਆ ਨਾ। ਅੱਗੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਹੁਣ ਆਪਾਂ ਇਹਦੇ ਕੀ ਕਰ ਸਕਦੇ ਹਾਂ, ਕਿਉਂਕਿ ਉਹਦੇ ਕੋਲ ਸਟੇਟਸ ਹੈਗਾ ਨਹੀਂ ਆ, ਪਾਸਵਰਡ ਚੋਰੀ ਹੋ ਗਿਆ ਐਂਡ ਐਵਰੀਥਿੰਗ। ਅਸੀਂ ਆਖਿਆ ਕਿ ਚਲੋ ਟੇਕ ਹਿਮ ਹੋਮ, ਆਪਾਂ ਕੱਲ੍ਹ ਗੱਲਬਾਤ ਕਰਦੇ ਹਾਂ ਕਿ ਹਾਊ ਵੀ ਗੋਇੰ ਟੂ ਟਾਰਗੇਟ ਦਿਸ ਇਸ਼ੂ। I'm like, yo, whatever. Main thing is ਕਿ ਮੁੰਡਾ ਲੱਭ ਗਿਆ। ਅੱਗੇ ਆਪਣੇ ਆਪ ਇਮੀਗ੍ਰੇਸ਼ਨ ਲੋਇਰ ਕਰਾ ਲਿਓ, they have money, right? They're well off from back home. ਇੱਕ ਇਮੀਗ੍ਰੇਸ਼ਨ ਲੋਇਰ ਕਰਾ ਲਿਓ, ਜਾਂ ਇੱਕ ਕ੍ਰਿਮੀਨਲ ਲੋਇਰ ਤਾਂ ਕਰਾਉਣਾ ਹੀ ਪੈਣਾ ਹੈ। Get a criminal lawyer, deal with his charges, right? And again, charges were same thing. ਉਹਨੇ ਆਖਿਆ ਕਿ it was of theft, possession of property, and like drugs deals and things like that, right? ਚੋਰੀ ਨਿੱਕੀ ਚੋਰੀ ਦੇ। ਉਹ ਮੁੰਡੇ ਨੂੰ, ਉਹਨਾਂ ਦਾ ਡੈਡ ਉਹ ਮੁੰਡੇ ਨੂੰ ਅਤੇ ਕੁੜੀ ਨੂੰ ਉੱਥੇ ਹੋਟਲ 'ਚ ਲੈ ਗਏ ਹੈ ਨਾ, ਕਿਉਂਕਿ ਆਬਵੀਅਸ ਜਿਹੜਾ ਡੈਡ ਸੀਗਾ ਉਹ ਆਪਣੇ ਕੋਈ ਫੈਮਿਲੀ ਮੈਂਬਰ ਨਾਲ ਰਹਿ ਸਕਦਾ ਗਾ। ਮੁੰਡੇ ਨੂੰ ਤਾਂ ਆਬਵੀਅਸ ਘਰੇ ਰੱਖ ਸਕਦੇ ਹਾਂ, ਪਰ ਕੁੜੀ ਨੂੰ ਕਿੱਦਾਂ ਰੱਖ ਲਾਂਗੇ ਨਾ। ਅਤੇ ਮੁੰਡਾ ਕਹਿੰਦਾ ਕਿ ਮੈਂ ਕੁੜੀ ਤੋਂ ਬਿਨਾਂ ਜਾਣਾ ਨਹੀਂ ਆ ਹੈ ਨਾ, ਕਹਿੰਦਾ ਕਿ ਮੈਂ ਕੁੜੀ ਤੋਂ ਬਿਨਾਂ ਜਾਣਾ ਹੀ ਨਹੀਂ ਆ। ਤਾਂ ਉਹਨਾਂ ਨੇ ਆਖਿਆ ਚੱਲ ਪੁੱਤ ਕੋਈ ਨਾ, ਤੂੰ ਵੀ ਸਾਡੀ ਧੀ ਵਰਗੀ ਆ ਹੈ ਨਾ, ਤੂੰ ਸਾਡੇ ਸ਼ਹਿਰ ਤੋਂ ਆ, ਅਸੀਂ ਤੇਰੀ ਵੀ ਹੈਲਪ ਕਰ ਦਾਂਗੇ, ਤੁਹਾਡੀ ਦੋਵੇਂ ਦੀ ਕਾਉਂਸਲਿੰਗ ਕਲਾਸਾਂ ਲਾਵਾਂਗੇ, ਤੁਹਾਡੀ ਦਵਾਈ ਸ਼ੁਰੂ ਕਰਾਂਗੇ। ਉਹਨਾਂ ਨੇ ਉਹਨਾਂ ਨੂੰ ਹੋਟਲ ਕਰਾਤਾ ਹੈ ਨਾ। ਡੈਡ ਉੱਥੇ ਬੈਠਾ, ਉਹਨਾਂ ਨਾਲ ਖਾਧਾ ਪੀਤਾ ਐਂਡ ਆਹ ਕੱਲ੍ਹ ਦੀ ਗੱਲ ਆ। ਉਹਨਾਂ ਨਾਲ ਬੈਠਾ, ਗੱਲਬਾਤ ਕੀਤੀ। ਡੈਡ ਚਲ ਗਿਆ ਘਰੇ ਹੈ ਨਾ, ਕਹਿੰਦਾ ਆਪਾਂ ਕੱਲ੍ਹ ਵੇਖਦੇ ਹਾਂ। ਪਰ ਉਹ ਤੋਂ ਪਹਿਲਾਂ ਜਦੋਂ ਮੁੰਡੇ ਨੂੰ ਜਦੋਂ ਆਪਾਂ ਲੱਭਣ ਡਿਆ, ਮੈਂ ਕਸੀਨੋ ਵੀ ਗਿਆ, ਕਿਉਂਕਿ ਅਲਾਰਾ ਆਹ ਲੋਕ ਕਸੀਨੋ ਚਿੱਲ ਕਰਦੇ ਆ। ਕਸੀਨੋ 24 ਆਵਰ ਆ, ਬਾਹਰ ਠੰਡ ਆ, ਅੰਦਰ ਉੱਥੇ ਆਬਵੀਅਸਲੀ ਇਟਸ ਕਸੀਨੋ, ਸੋ ਇਟਸ ਵਾਰਮ ਐਂਡ ਥਿੰਗਸ ਲਾਈਕ ਦੈਟ। ਸੋ ਮੈਂ ਜਦੋਂ ਕਸੀਨੋ ਗਿਆ ਨਾ, ਮੈਨੂੰ ਫੋਟੋ ਦਿਖਾਉਣਾ ਕਿ ਆਪਾਂ ਆਹ ਬੰਦੇ ਨੂੰ ਲੱਭਣ ਡਿਆ ਅਤੇ ਆਪਣਾ ਹੀ ਵਾਜ਼ ਹਿੰਦੂ, ਰਾਈਟ। ਸੋ ਆਈ ਵਾਜ਼ ਸਪੀਕਿੰਗ ਟੂ ਹਿਮ ਐਂਡ ਕਹਿੰਦਾ ਕਿ ਯਾਰ ਲਾਈਕ ਮੈਨੂੰ ਵੇਖਿਆ ਪਹਿਲਾਂ। ਸੋ ਆਈ ਟੋਲਡ ਹਿਮ ਹੇ ਲਾਈਕ ਆਹ ਮੇਰਾ ਇੰਸਟਾਗ੍ਰਾਮ ਪੇਜ ਆ, ਜੇ ਤੂੰ ਕਦੀ ਵੀ ਦੇਖ ਪਿਆ ਜਸਟ ਮੈਸੇਜ ਮੀ ਔਰ ਕਾਲ ਮੀ ਔਨ ਦ ਪੇਜ, ਰਾਈਟ। ਐਂਡ ਦੈਨ ਵਿਲ ਗੋ ਫਰੋਮ ਦੇਅਰ। ਕਹਿੰਦਾ ਓਕੇ ਨੋ ਵਰੀਜ਼। ਮੈਨੂੰ ਉੱਥੇ ਕੁੜੀ ਨਾਲ ਵੇਖਿਆ, ਜਦੋਂ ਵੀ ਲੱਭ ਗਿਆ ਆਲ ਟੈਲ ਯੂ। ਐਂਡ ਆਹ ਸੈਟਰਡੇ ਦੀ ਗੱਲ ਆ, ਸੰਡੇ ਮੁੰਡਾ ਪਰ ਲੱਭ ਗਿਆ ਸੀਗਾ। ਉਹ ਹੋਟਲ ਗਿਆ। this exact morning AM, I got a call from the guy at the casino. He was back at casino? He called me at 6 AM. I got 4 missed calls and I woke up right on one of the calls, like the last missed call I see. And I woke up, I'm like, hey brother, how's it going? ਕਹਿੰਦਾ ਕਿ hey bro, like he was like out of breath almost, like because he was excited, right? ਕਹਿੰਦਾ ਕਿ ਉਹ like ਜਿਹੜਾ ਤੁਸੀਂ ਲੱਭਣ ਡੇ ਕਿ ਮੁੰਡਾ ਸਾਨੂੰ ਲੱਭ ਗਿਆ, I just saw him, right? casino 'ਚ। And I said no, I'm like brother, ਉਹ maybe ਕੋਈ ਹੋਰ ਹੋਊਗਾ, because I showed him a bunch of pictures, right? ਕਿ different ਲੋਕੀ ਇਸ ਏਰੀਆ 'ਚ ਰਹਿਣ ਡਿਆ। ਮੈਂ ਕਿਹਾ ਨਹੀਂ ਆਹ ਕੋਈ ਹੋਰ ਮੁੰਡਾ ਹੋਊਗਾ ਜਿਹੜਾ ਆਪਾਂ ਲੱਭਣ ਡਿਆ ਨਾ, ਉਹ ਲੱਭ ਗਿਆ ਹੈਗਾ, ਉਹ ਆਪਣੇ ਡੈਡ ਦੇ ਨਾਲ ਆ। ਕਹਿੰਦਾ ਬ੍ਰਦਰ 110% ਉਹੀ ਮੁੰਡਾ ਜਿਹੜੀ ਤੁਸੀਂ ਮੈਨੂੰ ਫੋਟੋ ਦਿਖਾਈ ਸੀਗੀ। ਐਂਡ I'm like how, right? ਸੋ ਮੈਂ ਉਹਦੇ ਮੁੰਡੇ ਦੇ ਫੈਮਿਲੀ ਮੈਂਬਰ ਨੂੰ ਸਵੇਰੇ 6 ਵਜੇ ਫੋਨ ਕੀਤਾ। ਉਹਨਾਂ ਦਾ ਫੈਮਿਲੀ ਮੈਂਬਰ ਲਾਈਕ ਉਹਨਾਂ ਦਾ ਮਾਮਾ ਹੈਗਾ,
ਉਹ ਟਰੱਕ ਚਲਾਉਣ ਡਿਆ ਹੈਗਾ। ਅਸੀਂ ਤਾਂ ਕੀ ਮਤਲਬ ਲਾਈਕ ਕਸੀਨੋ 'ਚ 6 ਵਜੇ ਕੀ ਕਰਨ ਡਿਆ। ਉਹਨੇ ਫਿਰ ਊਬਰ ਕਰਾ ਕੇ ਉਹ ਮੁੰਡੇ ਦੇ ਡੈਡ ਨੂੰ ਹੋਟਲ 'ਚ ਊਬਰ ਕਰਾਈ। ਡੈਡ ਹੋਟਲ 'ਚ ਗਿਆ, ਸਾਰਾ ਖਾਣਾ ਪੀਣਾ ਉੱਥੇ ਪਿਆ, ਮੁੰਡਾ ਕੁੜੀ nowhere to be seen। ਅਤੇ ਕਹਿੰਦੇ ਕਿ ਰਾਤੀ ਉਹਨੇ ਖਾਣਾ ਪੀਣਾ ਮੰਗਾਇਆ ਗਿਆ। ਮੁੰਡੇ ਨੇ ਇੱਕ ਬੁਰਕੀ ਖਾਧੀ ਹੈ ਡੈਡ ਦੇ ਸਾਹਮਣੇ। ਜਦੋਂ ਡੈਡ ਚਲ ਗਿਆ, ਉਸੇ ਵੇਲੇ ਮੁੰਡੇ ਨੇ ਆਪਣਾ ਸਮਾਨ ਚੁੱਕ ਕੇ ਹੀ ਲੈਫਟ। ਵਾਓ। ਸੋ ਤੁਸੀਂ ਸੋਚ ਸਕਦੇ ਜੀ ਕਿ ਤੁਸੀਂ ਇੱਕ ਬੰਦੇ ਇੰਨਾ ਕਰਨ ਦੇ ਜੇ। ਪਹਿਲਾਂ ਉਹਦੇ ਮਾਂ ਪਿਓ ਨੂੰ ਲੱਗਾ ਕਿ ਮੁੰਡਾ 2 ਸਾਲ ਪਹਿਲਾਂ ਮਰ ਗਿਆ। ਅਸੀਂ ਵੀਡੀਓ ਬਣਾਈ। ਐਗਜ਼ੈਕਟਲੀ, ਮਾਂ ਪਿਓ ਨੂੰ ਲੱਗਿਆ 2 ਸਾਲ ਪਹਿਲਾਂ ਮਰ ਗਿਆ। ਉਹ ਐਫਰਟ ਲਾ ਕੇ ਵਿਚਾਰੇ ਆਏ। ਐਗਜ਼ੈਕਟਲੀ। ਸੋ ਐਫਰਟ ਲਾ ਕੇ ਉਹ ਇੱਥੇ ਆਏ। ਫਿਰ ਲਾਈਕ ਅੱਧੀ ਰਾਤ ਨੂੰ ਟੈਂਟ 'ਚ ਜਾਣਾ, ਫਿਰ ਕਸੀਨੋ ਜਾਣਾ। ਲੱਭੀ ਗਏ ਨਹੀਂ। ਦੂਜੀ ਗੱਲ, ਫੇਰ ਕਮਿੰਗ ਬੈਕ ਟੂ ਦ ਗਰਾਊਂਡ ਜ਼ੀਰੋ, ਫੇਰ ਇਹਨਾਂ ਦੀ ਹੈਲਪ ਕਰਕੇ ਫਾਇਦਾ ਕੀ ਆ? ਬਿਕਾਜ਼ ਬਹੁਤ ਲੋਕੀ ਹੈਗੇ ਆ ਜਿਹੜੀ ਹੈਲਪ ਚਾਹੁੰਦੇ ਆ। ਇੰਨੇ ਲੋਕਾਂ ਨੂੰ ਮੈਂ ਮਿਲਦਾ ਜਿਹੜੇ ਹੈਲਪ ਚਾਹੁੰਦੇ, ਜਿਹੜੇ ਰੋਂਦੇ ਆ ਕਿ ਸਾਨੂੰ ਹੈਲਪ ਚਾਹੀਦੀ, ਪਰ ਅਸੀਂ ਕਿੱਥੇ ਜਾਈਏ। ਯੂ ਨੋ ਵਟ, ਜਿਹੜੇ ਮੈਂ ਕੇਸਿਸ ਦੇਖੇ ਨੇ, ਆਈ ਹੈਵਨਟ ਬੀਨ ਇਨਟੂ ਦਿਸ ਫੀਲਡ ਮਚ, ਬਟ ਜਿੰਨੇ ਮੈਂ ਦੇਖੇ ਨੇ, ਈਵਨ ਜਿਹੜੇ ਸ਼ਰਾਬੀ ਹੁੰਦੇ ਨੇ ਅਮਨ, ਯੂ ਨੋ ਵਟ, ਸਵੇਰੇ ਉੱਠ ਕੇ ਅਸੀਂ ਛੱਡ ਦੇਣੀ ਇਹ ਵੋ, ਦੁਪਹਿਰ ਨਹੀਂ ਹੁੰਦੀ ਵੀਰੇ, ਦੇ ਹੈਵ ਦ ਬੋਤਲ ਹੱਥ 'ਚ ਹੁੰਦੀ ਹੈ ਤੇ ਚੱਲ ਫੇਰ ਉਹੀ ਕੰਮ। ਅਗੇਨ ਲਾਈਕ ਜਿੱਦਾਂ ਹੁਣ ਤੁਸੀਂ ਆਖਿਆ ਕਿ ਲਾਈਕ ਇਹਨਾਂ ਦੀ ਹੈਲਪ ਕਰਨ ਦਾ ਕੀ ਫਾਇਦਾ ਆ, ਬਟ ਦਿਸ ਇਜ਼ ਜਸਟ ਵਨ ਕੇਸ ਰਾਈਟ। ਇਹਨਾਂ 'ਚੋਂ ਕਈ ਆ ਜਿਹੜੇ ਲਾਈਕ ਜਦੋਂ ਇਹਨਾਂ ਨੂੰ ਤੁਸੀਂ ਕਾਉਂਸਲਿੰਗ ਨਾਲ ਕਨੈਕਟ ਕਰੋ, ਆਪਣੇ ਪਰਿਵਾਰ ਨਾਲ ਕਨੈਕਟ ਕਰੋ, ਤੇ ਇਹਨਾਂ ਨਾਲ ਗੱਲਬਾਤ ਥੋੜੀ। ਹੁਣ ਉਹਦੇ ਫਾਦਰ ਹੀ ਆਏ ਸੀਗੇ ਰਾਈਟ, ਬਟ ਇਨ ਦਿਸ ਕੇਸ ਆਈ ਡੋਨਟ ਨੋ ਵਾਟਸ ਹੈਪਨਿੰਗ। ਈਵਨ ਨਾਓ ਲਾਈਕ ਹਿਸ ਡੈਡ, ਉਹਦਾ ਡੈਡ ਦੇ ਫੋਨ ਆਉਂਦੇ ਕਿ ਲਾਈਕ ਭਾਜੀ ਆ ਜਾਓ ਪਲੀਜ਼, ਤੁਸੀਂ ਆ ਜਾਓ, ਆਪਾਂ ਨੂੰ ਲੱਭਣ ਚੱਲੀਏ, ਦਿਸ ਐਂਡ ਦੈਟ ਰਾਈਟ। ਐਂਡ ਆਈ ਸੈਡ ਓਕੇ, ਮੈਂ ਆਪਾਂ ਵੇਖਦੇ ਵੈਨ ਵੀਰ ਗੋਇੰ ਟੂ ਮੀਟ ਅਪ, ਤੈਨੂੰ ਫਿਰ ਤੋਂ ਲੱਭਣ ਜਾਂਦੇ ਆ ਰਾਈਟ। ਬਟ ਥਿੰਕ ਇਜ਼ ਦੇਰ ਸਰਟਨ ਕੇਸਿਸ ਕਿ ਕਈ ਲੋਕੀ ਹੈਲਪ ਚਾਹੁੰਦੇ ਪਰ ਹੈਲਪ ਹੈਗੀ ਨਹੀਂ ਆ ਰਾਈਟ। ਬਿਕਾਜ਼ ਥਿੰਕ ਅਬਾਊਟ ਇਟ, ਜਿਹੜਾ ਬੰਦਾ ਨਸ਼ੇ 'ਤੇ ਲੱਗਾ ਆ ਉਹ ਛੱਡਣਾ ਚਾਹੁੰਦਾ ਆ, ਉਹਨੇ ਕਿੱਦਾਂ ਛੱਡਣਾ? ਕਾਉਂਸਲਿੰਗ ਰਾਈਟ। ਆਪਾਂ ਕਹਿ ਸਕਦੇ ਕਿ ਇੱਕ ਸਾਡਾ ਪ੍ਰੋਗਰਾਮ ਹੈਗਾ ਜਿਹੜਾ ਕਾਉਂਸਲਿੰਗ ਦਿੰਦਾ ਆ। ਉਹ ਤੁਸੀਂ ਪ੍ਰੋਗਰਾਮ ਕੋਲ ਜਾਓਗੇ, ਉਹਨਾਂ ਨੇ ਕਹਿਣਾ ਕਿ ਸੋਰੀ ਸਾਡੇ 2 ਮੰਥ ਦੀ ਵੇਟ ਲਿਸਟ ਆ। ਇੱਕ ਨਸ਼ੇੜੀ ਦਾ ਮਾਈਂਡ 1 ਸੈਕਿੰਡ 'ਚ ਚੇਂਜ ਹੁੰਦਾ ਹੈ। ਹੁਣ ਮੈਂ ਉਸੇ ਗੱਲ ਤੇ ਆਉਣ ਲੱਗਾ, ਤੁਹਾਡਾ ਪੇਜ ਹਾਲੇ ਤੁਸੀਂ ਸੇਵਾ ਕਰ ਰਹੇ ਹੋ ਹੈ ਨਾ, ਤੇ ਤੁਹਾਡਾ 60 to 300 ਫਾਲੋਅਰਸ ਹੋਏ, ਯੂ ਮਾਈਟ ਬੀ ਗੈਟਿੰਗ ਬਿਜ਼ੀ ਰਾਈਟ। ਜਦੋਂ 600 ਹੋ ਗਏ, 1000 ਹੋ ਗਏ, 10 20 30 ਹੋ ਗਏ, ਤੇ ਇਹ ਹੈ ਵੀ ਇਟਸ ਨਾਟ ਐਨ ਇੰਡੀਵਿਜੂਅਲ ਬੈਟਲ ਹਾਊ ਯੂ ਆਰ ਗੋਇੰਗ ਟੂ ਟੈਕਲ ਵਿਦ ਇਟ, ਕਿਉਂਕਿ ਗਵਰਨਮੈਂਟ ਕਿੱਥੇ ਹੈ, ਸੋ ਮੈਨੀ ਕੁਐਸਚਨਸ ਰਾਈਟ। ਸੋ ਅਗੇਨ ਇਹ ਜੌਬ ਤੁਹਾਡੇ ਨਾਲੋਂ ਜ਼ਿਆਦਾ ਗਵਰਨਮੈਂਟ ਦੀ ਆ। ਮੇਨ ਗੱਲ ਜਿਹੜੀ ਕਿੰਨੇ ਲਿਸਟ ਆਫ ਕੁਐਸਚਨਸ ਬਣ ਗਏ ਸਿਰਫ ਇਸੇ ਸਿਨੈਰੀਓ ਤੋਂ। there's so many questions because ਪਹਿਲਾਂ like let's just say like okay so let me just say about ਕੰਮ ਤੇ ਜਦੋਂ ਕੰਮ ਤੋਂ ਲੋਕੀ ਆਪਾਂ ਜੇਲ੍ਹ ਚੋਂ ਕੱਢਦੇ ਹਾਂ ਨਾ, so a lot of so I'm an IPV supervisor, intimate partner violence, ਜਿਹੜਾ ਮੇਰਾ ਕੇਸ ਲੋਡ ਹੁੰਦਾ ਆ ਉਹ ਬਸ ਹੋਣਾ ਚਾਹੀਦਾ ਆ ਹਸਬੈਂਡ ਵਾਈਫ, ਬॉयਫ੍ਰੈਂਡ ਗਰਲਫ੍ਰੈਂਡ ਜਦੋਂ ਲੜਾਈ ਹੁੰਦੀ ਆ ਉਹ ਮੇਰੇ ਕਲਾਇੰਟ ਹੋਣੇ ਚਾਹੀਦੇ ਆ। ਬਟ ਆਬਵੀਅਸਲੀ ਕਿਉਂਕਿ ਮੈਂ ਪੰਜਾਬੀ ਬੋਲਦਾ ਆ, I can talk to these guys, I can speak their language and they're more comfortable speaking to me. I have so many of the people that are on drugs, right? So ਜਦੋਂ like 1.5 ਸਾਲ ਪਹਿਲਾਂ like 1 year ago ਜਦੋਂ ਤੁਸੀਂ ਇਹਨਾਂ ਨਾਲ ਗੱਲਬਾਤ ਕਰਦੇ ਹੋ, ਜਦੋਂ ਉਹ ਕਹਿੰਦੇ ਕਿ ਓਕੇ ਆਪਾਂ ਜਿੱਥੇ ਪਹਿਲਾਂ ਰਹਿੰਦੇ ਆਪਾਂ ਉੱਥੇ ਵਾਪਸ ਜਾ ਨਹੀਂ ਸਕਦੇ, or else we're going to get rearrested, we would sit them down ਆਪਾਂ so in Toronto we would call central intake। ਜਿਹੜੀ central intake ਆ ਉਹ basically ਹਰ ਇੱਕ ਸ਼ੈਲਟਰ ਮੋਨੀਟਰ ਕਰਦੀ ਆ। ਤੁਸੀਂ ਉਹਨਾਂ ਫੋਨ ਕਰਕੇ ਕਹਿ ਸਕਦੇ ਜੀ ਕਿ ਹਾਂ ਮੇਰੇ ਕੋਲ ਜਗ੍ਹਾ ਨਹੀਂ ਹੈਗੀ, ਮੈਂ ਕਿੱਥੇ ਰਹਿ ਸਕਦਾ। 1.5 ਸਾਲ ਪਹਿਲਾਂ ਤੁਸੀਂ ਉਹਨਾਂ ਨੂੰ ਫੋਨ ਕਰਕੇ ਕਹਿ ਸਕਦੇ ਹੋ ਕਿ ਮੈਨੂੰ ਇੱਥੇ ਮੈਨੂੰ ਜਗ੍ਹਾ ਚਾਹੀਦੀ ਹੈ, ਮੈਂ ਹੋਮਲੈਸ ਹਾਂ। ਉਹ ਕਹਿਣਗੇ ਓਕੇ ਤੂੰ ਇਸ ਐਡਰੈਸ 'ਤੇ ਚੱਲ ਜਾ, ਉਹ ਤੇਰੀ ਦੇਖਭਾਲ ਕਰ ਲੂਗੇ। ਸ਼ੈਲਟਰ ਜਾਂਦੇ ਸੀਗੇ, ਦਿਲ ਸਲੀਪ ਦੇਅਰ। ਅਗੇਨ ਸ਼ੈਲਟਰਸ ਆਰ not the best place to be at। ਸਾਰੇ ਉੱਥੇ ਨਸ਼ੇੜੀ ਆ, ਲੋਕੀ ਉੱਥੇ ਲੜਦੇ ਆ, you know like they bully you and it's crazy right। obviously ਜੇਲ੍ਹ ਕਦੇ ਵੀ ਸਵਰਗ ਤਾਂ ਹੋਣਾ ਨਹੀਂ। ਸੋ ਜਿੱਥੇ like right now ਜਿੱਥੇ ਹੁਣ ਮੈਂ ਕੰਮ ਕਰਦਾ, before I used to volunteer there, so ਜਦੋਂ ਮੈਂ ਹੋਰ like supervisor ਨਾਲ ਬਹਿਨਾ ਹਾਂ, ਮੈਂ ਵੇਖਦਾ ਕਿ ਹੁਣ ਕੀ ਡਿਆ like how they're helping them, they'll call a shelter or a safe bed and ਕਹਿੰਦੇ ਕਿ ਇੱਥੇ ਜਗ੍ਹਾ ਹੈਗੀ ਆ, ਤੁਸੀਂ ਇੱਥੇ ਚੱਲ ਜਾਓ। ਪਰ right now like for the past 8 months there's no shelter space, ਕਿਤੇ ਵੀ ਨਹੀਂ ਹੈਗੀ। ਤੁਸੀਂ ਕਿਸੇ ਨਾਲ ਵੀ ਗੱਲ ਕਰ ਲਓ। ਅੱਛਾ, ਮਤਲਬ ਘਰਾਂ 'ਚ ਸਪੇਸ ਸਿਰਫ ਲੋਕਾਂ ਲਈ ਨਹੀਂ, ਡਰੱਗ ਲਈ ਸ਼ੈਲਟਰਸ 'ਚ ਵੀ ਸਪੇਸ ਨਹੀਂ। if you're facing homelessness, doesn't matter ਜੇ ਤੁਸੀਂ addict ਜੇ ਜਾਂ ਤੁਸੀਂ you're on drugs or not, there's no shelter space, like it's so hard to find shelters। ਤੁਸੀਂ ਹੁਣ ਆਪਾਂ we can call central intake right now, it's going to be the same story। ਉਹ ਦੋ ਚੀਜ਼ਾਂ ਕਹਿੰਦੇ ਬਸ, sorry we're over capacity, call after 2 hours। but again I can't really say that it's the city's fault because there's so many newcomers that are coming here. People are overstaying the visas. People are crossing the borders into Canada and they're staying here. There's so many refugees. ਸਾਨੂੰ ਸੋਚਣਾ ਪੈਂਦਾ ਕਿ ਇਹਨੇ refugee ਆਉਂਦੇ ਆ,
ਕਿੱਥੇ ਰਹਿਣ ਡਿਆ ਸੋ ਦੈਟਸ ਵਾਈ ਸ਼ੈਲਟਰ ਸਪੇਸਿਸ ਫੁੱਲ ਦੇਅਰ ਰਾਈਟ ਨਾਓ ਜਗ੍ਹਾ ਹੈਗੀ ਨਹੀਂ ਕਿਤੇ ਰੱਖਣ ਨੂੰ ਸੋ ਦੈਟਸ ਵਾਈ ਹੋਰ ਲੋਕੀ ਆਪਾਂ ਵੇਖਣ ਜਿਹੜੇ ਸਟਰੀਟ ਤੇ ਸੌਣ ਡਿਆ ਸਬਵੇ ਸਟੇਸ਼ਨ ਸੌਣ ਡਿਆ ਬਟ ਜੇ ਆਹ ਗਲਾਸ 'ਚ ਪਾਣੀ ਨਹੀਂ ਆ ਸਕਦਾ ਆਈ ਵੁੱਡ ਸਟਾਪ ਪੋਰਿੰਗ ਇਟ ਫਰੋਮ ਦ ਜਗ well ਤੇ ਗਵਰਨਮੈਂਟ that's on them, right? I don't know how that part of it works, right? I can't comment on something that I don't know, right? So har ek nu sochna paina ki kyun hon dia, why is it happening? I don't have the answer for it. ਤੇ who is actually responsible for all this ਵੀ ਜਿੱਦਾਂ ਜੇ ਬਰੈਂਪਟਨ 'ਚ ਹੋ ਰਿਹਾ ਜਿਵੇਂ ਆਪਾਂ ਉਹ ਰੈਕਸਡੇਲ ਦਾ ਐਗਜ਼ਾਮਪਲ ਲੈ ਕੇ ਚੱਲੀਏ ਮਾਲਟਨ ਹੋ ਰਿਹਾ who are ਜੇ ਅਸੀਂ ਕੋਈ ਹੈਲਪ ਕਰਨਾ ਚਾਹੁੰਦੇ ਹਾਂ ਫੋਰ ਐਨ ਇੰਸਟੈਂਸ ਤੁਸੀਂ ਹੈਗੇ ਵੀ ਨਹੀਂ ਹੋ ਸੀਨ ਦੇ ਅੰਦਰ who are the actual people responsible for taking care of all this? I mean, police ਜਾਂ ਕੋਈ officials? I would assume it would be like the city bylaws or the people ਜਿਹੜੇ elected officials because at the end of the day they're public servants, right? ਜੇ ਕੋਈ ਕਿਸੇ ਚੀਜ਼ ਚ community ਚ ਕੋਈ issue ਹੈਗੇ ਆ they're supposed to step in and help, right? But again as of now ਜਿਹੜੇ ਲੋਕਾਂ ਨਾਲ ਮੈਂ ਗੱਲਬਾਤ ਕੀਤੀ ਜਿਹੜੇ ਲੋਕੀ ਮੇਰੀ ਹੈਲਪ ਕਰਦੇ ਆ ਜਿਹੜੇ ਲੋਕਾਂ ਨਾਲ ਮੈਂ ਗੱਲਬਾਤ ਕੀਤੀ ਕਿ ਮੈਨੂੰ ਕੰਬਲ ਚਾਹੀਦੇ ਆ ਮੈਨੂੰ ਸਲੀਪਿੰਗ ਬੈਗ ਚਾਹੀਦੇ ਆ ਮੈਨੂੰ ਖਾਣਾ ਚਾਹੀਦਾ ਆ ਮੈਨੂੰ ਚੀਜ਼ਾਂ ਚਾਹੀਦੀਆਂ ਜਿਹੜਾ ਇਹਨਾਂ ਲੋਕਾਂ ਨੂੰ ਗਰਮ ਲਾਈਕ ਦੇ ਕੈਨ ਸਟੇ ਵਾਰਮ ਇਨਸਾਈਡ they're not part of ਉਹ ਕੋਈ ਗਵਰਨਮੈਂਟ ਦੇ ਨਾਲ ਨਹੀਂ ਆ ਇਹ ਜਸਟ ਆਪਣੇ ਲੋਕੀ ਸਾਡੀ ਕਮਿਊਨਿਟੀ no come to that ਜਦੋਂ ਤੁਸੀਂ ਗਵਰਨਮੈਂਟ ਅਫੀਸ਼ੀਅਲਸ ਨਾਲ ਮਿਲੇ ਹੋ are they having any idea this is going on? Be honest. A lot of them know what's kind of happening, but they don't know how to target the issue. ਉਹਨਾਂ ਨੂੰ ਆਪ ਨਹੀਂ ਪਤਾ ਕਿ how they're going to do it, right? People in power are clueless too. Right? Some of them are. Some of them do want to help. So like even recently had a couple meetings with some people like elected officials. They want to help. So I'm kind of I'm going back and forth to see what we could do, because you got to understand like it's not like I'm a elected official. Exactly. I'm just volunteering. I'm just like all of us here. I'm just like a regular munda. You're sharing the pain, that's it. Right? I'm just a regular guy jehda regular kaam karda hai bus just because of through work I knew about this issue and it doesn't sit right with me to know about this issue and not bring it to the attention of people because ਇਸ issue ਕਰਕੇ ਲੋਕਾਂ ਦੇ ਘਰ ਖਰਾਬ ਹੋਣ ਡੇ ਆ ਮੈਂ ਆਪੇ ਕਹਿਣ ਘਰ ਲਈ ਮੈਂ self centered ਗੱਲ ਕਹੂੰਗਾ it'll be fucking our generations. It is because you got to understand like ਜਿਹੜੇ ਲੋਕੀ ਆਉਂਦੇ ਆ ਮੈਂ ਕੋਈ ਨੈਗੇਟਿਵ ਗੱਲ ਨਹੀਂ ਕਰ ਰਿਹਾ ਜਿਹੜੀ ਗੱਲ ਮੈਂ ਪਹਿਲਾਂ ਗੱਲ ਕਹੀ ਹੈ ਨਾ ਹਾਲੇ ਆ 2 ਸਾਲ ਤੁਸੀਂ ਕਹਿ ਰਹੇ ਹੋ ਹਾਲੇ ਸਿਚੁਏਸ਼ਨ ਥੋੜੀ ਜੀ ਵਰਸ ਹੋਈ ਆ ਤੁਸੀਂ ਆਉਣ ਵਾਲੇ 5 ਨਹੀਂ 10 ਮੈਂ ਵੀ ਇੱਥੇ ਆ ਦੇਖਣ ਵਾਲੇ ਵੀ ਇੱਥੇ ਨੇ ਇਹ ਆਪਾਂ ਨਿਊਯਾਰਕ ਕੈਲੀਫੋਰਨੀਆ ਮੋਡੈਸਟੋ ਉਹਨਾਂ ਪਰਾਂ ਦੀਆਂ ਕਹਾਣੀਆਂ ਸੁਣਦੇ ਆ ਨਾ ਵੀ ਬੈਨੀਫਿਟ ਤੇ ਉਹ ਚਿੱਲ ਮਾਰਦੇ ਨੇ ਡਰੱਗੀ ਜਿੰਨੇ ਨੇ ਸੋ because again ਸਾਡੀ ਕਮਿਊਨਿਟੀ 'ਚ ਇੱਕ ਆਲਮੋਸਟ ਲੋਕਾਂ ਦਾ ਮਾਈਂਡਸੈਟ ਹੈ ਕਿ ਕੋਈ ਨਾ ਜੇ ਮੁੰਡਾ ਨਸ਼ਾ ਕਰਦਾ ਉਹਨਾਂ ਨੂੰ ਬਾਹਰ ਭੇਜ ਦਿਓ ਬਾਹਰ ਜਾ ਕੇ ਸੁਧਰ ਜੂਗਾ ਔਰ ਦ stupidest one that I've seen ਕਈਆਂ ਲੋਕਾਂ ਦਾ ਜਿਹੜਾ ਹੈਗਾ ਕਿ ਕੋਈ ਨਾ ਦਾ ਵਿਆਹ ਕਰਾ ਦਿਓ ਸੁਧਰ ਜੂਗਾ that's the worst one ਕਿਉਂਕਿ ਜਦੋਂ ਆਪਾਂ ਲੋਕਾਂ ਨਾਲ ਉਹਨਾਂ ਦੀ ਇੰਟਰਵਿਊ ਕਰਦੇ ਹਾਂ ਵੇਖ ਲਈ ਕਿ ਉਹਨਾਂ ਨੂੰ ਆਪਾਂ ਕਰ ਸਕਦੇ ਜਾਂ ਨਹੀਂ ਕਰ ਸਕਦੇ ਹੈ ਨਾ ਉਹਨਾਂ ਨੂੰ ਪੁੱਛੀਏ ਕਿ ਤੁਸੀਂ ਪਹਿਲਾਂ ਕਰਦੇ ਹੋ ਯੂਜ਼ ਹਾਂ ਕਰਦੇ ਹਾਂ ਵਿਆਹ ਤੋਂ ਪਹਿਲਾਂ ਵੀ ਕਰਦੇ ਹਾਂ ਐਂਡ ਦੈਨ ਉਹ ਜਸਟ ਲਾਈਕ ਮੈਂ ਬਸ ਲਾਈਕ ਉਹਨਾਂ ਨੂੰ ਪੁੱਛਣਾ ਮੈਂ ਲਾਈਕ ਕੁੜੀ ਦੀ ਫੈਮਿਲੀ ਨੂੰ ਪਤਾ ਨਹੀਂ ਕਿ ਲਾਈਕ ਯੂ ਯੂਜ਼ਿੰਗ ਡਰੱਗਸ ਲਾਈਕ ਹਾਂ ਪਤਾ ਹੀਗਾ ਪਰ ਲਾਈਕ ਮਾਂ ਪਿਓ ਕਹਿੰਦੇ ਕੋਈ ਨਾ ਲਾਈਕ ਵਿਆਹ ਕਰਕੇ ਸੁਧਰ ਜੂਗਾ ਐਂਡ ਸਟਫ ਲਾਈਕ ਦੈਟ ਐਂਡ ਦੈਨ ਇਟਸ ਲਾਈਕ ਦੁੱਖ ਲੱਗਦਾ ਗੱਲਾਂ ਸੁਣ ਕੇ ਕਿ ਬੰਦਾ ਪੁੱਛੇ ਕੁੜੀ ਨੇ ਉਹ ਕੁਛ ਉਹ ਨਾਲ ਕੋਈ ਕੈਮੀਕਲ ਲੈ ਕੇ ਆਉਣਾ ਉਹਦਾ ਨਸ਼ਾ ਛੁਡਾ ਦੂਗੀ ਸੋ ਲਾਈਕ ਦੁੱਖ ਲੱਗਦਾ ਸੁਣ ਕੇ ਕਿ ਲਾਈਕ ਤੂੰ ਤਾਂ ਆਪਣੀ ਜ਼ਿੰਦਗੀ ਪਹਿਲਾਂ ਖਰਾਬ ਕੀਤੀ ਹੈਗੀ ਪਰ ਹੁਣ ਤੂੰ ਕਿਸੇ ਦੀ ਧੀ ਦੀ ਵੀ ਜ਼ਿੰਦਗੀ ਪੂਰੀ ਜਿਹੜਾ ਇੱਕ ਐਗਜ਼ਾਮਪਲ ਤੁਸੀਂ ਦਿੱਤਾ ਵੀ ਹਸਬੈਂਡ ਨੇ ਹੀ ਵਾਈਫ ਨੂੰ ਲਵਾਤਾ ਵੀ ਮੈਂ ਤਾਂ ਮਰਨਾ ਚਿੱਟੇ ਨਾਲ ਤੂੰ ਵੀ ਸੋ ਇਟਸ ਸੈਡ ਬਟ ਅਗੇਨ ਲਾਈਕ ਆਹ ਚੀਜ਼ਾਂ ਲਾਈਕ ਲੋਕਾਂ ਨੇ ਕਹਿਣਾ ਕਿ ਨੋ ਲਾਈਕ ਝੂਠ ਆ ਜਾਂ ਲੋਕਾਂ ਨੇ ਕਹਿਣਾ ਕਿ ਨਹੀਂ ਤੁਸੀਂ ਕਮਿਊਨਿਟੀ ਦਾ ਬਦਨਾਮ ਕਰਨ ਦੇ ਜੇ ਦੈਟਸ ਵਾਈ ਜਦੋਂ ਲੋਕਾਂ ਨਾਲ ਮੈਂ ਗੱਲ ਅਸੀਂ ਉਹਨਾਂ ਲਈ ਬੋਲ ਵੀ ਨਹੀਂ ਰਹੇ ਸੋ ਜਦੋਂ ਬਟ ਇਟਸ ਗੁੱਡ ਮੈਂ ਲਾਈਕ ਕਰਦਾ ਜਦੋਂ ਲੋਕ ਇਹੋ ਜਿਹੇ ਕੁਐਸਚਨ ਲਾਈਕ ਕਰਦੇ when they bring it up I'm like okay you want to have a debate I'll have a debate with you I'll show you proof debate is trying to understand the other opinion debate is something what we are having but making a mind ਵੀ ਇਹਦਾ ਐਂ ਲੱਗਾ ਉਹ ਉਹਨਾਂ ਦਾ ਮਾਈਂਡ ਆਲਰੇਡੀ ਬਣ ਗਿਆ ਉਹਨਾਂ ਲਈ ਕੁਝ ਨਹੀਂ ਕਰ ਸਕਦੇ so that's why like I'll go out ਮੈਂ ਇਹਨਾਂ ਦਾ ਇੰਟਰਵਿਊ ਲਵਾਂਗਾ ਹਨਾ so like ਜਿਹੜੇ ਲੋਕੀ ਕਈ ਲੋਕੀ ਜਿਹੜੇ ਗੱਡੀਆਂ ਸੌਂਦੇ ਆ I'll go I know where this ਕਿੱਥੇ ਸੌਂਦੇ because obviously ਜੇ ਤੁਸੀਂ ਚਾਹੁੰਦੇ ਜੇ ਪਤਾ ਲੱਗਣਾ ਕਿ ਆਹ ਇਸ਼ੂ ਕਿਉਂ ਹੋਣ ਡਿਆ ਕਿੱਥੇ ਹੋਣ ਡਿਆ ਕਦੇ ਸੋਫੇ ਦੇ ਬੈਗ 'ਤੇ ਵੀ ਪਤਾ ਲੱਗ ਜਾਣਾ ਕਿ ਆਹ ਹੋਣ ਡਿਆ you actually have to go out in the community and speak with the people that are there ਜਿਹੜੇ ਲੋਕੀ ਕਮਿਊਨਿਟੀ 'ਚ ਹੈਗੇ ਆ ਉਹਨਾਂ ਨਾਲ ਗੱਲਬਾਤ ਕਰਨੀ ਪੈਣੀ ਆ ਸੋ ਜਦੋਂ ਉਹਨਾਂ ਨਾਲ ਗੱਲਬਾਤ ਤੁਸੀਂ ਕਰੋ ਉਹ ਕਹਿੰਦੇ ਕਿ ਹਾਂ ਇਸ ਲੋਕੇਸ਼ਨ 'ਤੇ ਇੰਨੇ ਲੋਕੀ ਗੱਡੀਆਂ ਸੌਂਦੇ ਆ ਸੋ ਫੋਰ ਐਗਜ਼ਾਮਪਲ ਲਾਈਕ ਆਈ ਡੋਂਟ ਵਾਂਟ ਟੂ ਸੇ ਦ ਲੋਕੇਸ਼ਨ ਬਿਕਾਜ਼ ਅਗੇਨ ਮੈਂ ਨਹੀਂ ਚਾਹੁੰਦਾ ਕਿ ਲੋਕੀ ਉਹ ਲੋਕੇਸ਼ਨ ਜਾਣ ਤੇ ਤਮਾਸ਼ਾ ਜਿਹਾ ਬਣ ਕੇ ਆ ਵੇਖ ਲਓ ਇੱਦਾਂ ਸੌਂਦੇ ਆ ਬਿਕਾਜ਼ ਕਈ ਲੋਕਾਂ ਦੀ ਹੈਬਿਟ ਹੈਗੀ ਇੱਦਾਂ ਲਾਈਕ ਜਸਟ ਫॉर ਐਂਟਰਟੇਨਮੈਂਟ ਰਾਈਟ ਸੋ ਦੇਅਰਸ ਅ ਲੋਕੇਸ਼ਨ ਕਿ ਕਿੱਥੇ ਆ ਗੱਡੀਆਂ 'ਚ ਸੌਂਦੇ ਆ ਰਾਈਟ ਸੋ ਆਈ ਵੈਂਟ देयर ਮੈਂ 2-3 ਵਾਰੀ ਗਿਆ ਉਦੋਂ ਮੈਨੂੰ ਕੋਈ ਨਹੀਂ ਲੱਭਾ
ਬਾਅਦ 'ਚ ਇੱਕ ਵਾਰੀ ਮੈਂ ਫਿਰ ਤੋਂ ਗਿਆ, I knocked on the window, ਮੁੰਡਾ ਬਾਹਰ ਆਇਆ. It was -2. I'm in my jacket. I have pants on, socks on, shoes on. I'm freezing. I don't have gloves on. I'm freezing. ਮੁੰਡਾ ਗੱਡੀ 'ਚੋਂ ਬਾਹਰ ਆਇਆ, ਬਨੈਣ ਪਾਈ ਆ, ਉੱਤੇ ਕੱਲੀ ਸ਼ਰਟ ਪਾਈ ਆ. Right? I have the video. I'll show you the pictures. ਮੁੰਡਾ ਗੱਡੀ 'ਚੋਂ ਬਾਹਰ ਆਇਆ, he's freezing, right? ਤੇ ਮੈਂ ਕਿਹਾ, I'm like, brother, like ਅੰਦਰ ਆ ਜਾ, like I'll see like what I can do to help you out. Like just come inside. I took him inside of Tim Hortons. ਖਾਣਾ ਪੀਣਾ ਜੋ ਵੀ ਹੋ ਸਕਿਆ ਉਹਨੂੰ ਦਿੱਤਾ ਤੇ ਨਾਲ ਗੱਲਬਾਤ ਕੀਤੀ, right? And then I ਪੁੱਛਿਆ, I'm like, yo, like, how did you, like, ਤੇਰੇ ਨਾਲ ਹੋਇਆ ਕਿ, like, how did you end up here? And it was the same thing, ਮੈਂ ਇੰਡੀਆ ਤੋਂ ਆਇਆ, ਕਹਿੰਦਾ ਕਿ ਇੰਡੀਆ ਮੈਂ ਕਾਲਜ ਗਿਆ ਆ, ਕਹਿੰਦਾ ਕਿ ਮੈਂ ਕਾਲਜ ਦਾ ਪ੍ਰੈਜ਼ੀਡੈਂਟ ਹੈ, ਇੱਦਾਂ ਕੁਛ, I don't know how it works over there, but ਕਹਿੰਦਾ ਕਿ ਮੈਂ ਆਪਣੇ ਕਾਲਜ ਦਾ ਪ੍ਰੈਜ਼ੀਡੈਂਟ ਰਿਹਾ ਹੈ ਨਾ, ਕਹਿੰਦਾ ਕਿ ਮੈਂ ਉੱਥੇ ਟਿਊਸ਼ਨ ਵੀ ਲੋਕਾਂ ਨੂੰ ਸਿਖਾਉਂਦਾ ਹੁੰਦਾ, ਕਹਿੰਦਾ ਮੇਰੇ ਮਮ ਐਂਡ ਡੈਡ ਟੀਚਰ ਆ, ਕਹਿੰਦਾ ਇੱਥੇ ਆ ਕੇ ਮੈਂ ਗਲਤ ਲੋਕਾਂ ਨਾਲ ਰਹਿਣ ਲੱਗ ਪਿਆ, ਮੇਰਾ ਘਰ ਗਿਆ, ਮੇਰੀ ਗੱਡੀ ਗਈ, ਮੇਰੇ ਪੈਸੇ ਗਏ, ਪਰ ਕਹਿੰਦਾ ਕਿ ਜਿਹੜੀ ਮੇਨ ਚੀਜ਼ ਨੇ ਮੈਨੂੰ ਸਕੂ ਅਪ ਕੀਤਾ ਸੀਗੀ ਮੇਰੀ ਵਾਈਫ. ਕਹਿੰਦਾ ਕਿ ਮੈਂ ਵਿਆਹ ਕਰਾ ਕੇ ਇੱਥੇ ਆਇਆ ਹਾਂ, ਕੁੜੀ ਨੇ ਮੈਨੂੰ 에ਅਰਪੋਰਟ ਤੋਂ ਚੱਕਣਾ, ਕੁੜੀ ਮੈਨੂੰ ਲੱਭੀ ਨਹੀਂ, ਕਹਿੰਦੇ ਕੁੜੀ ਆਈ ਨਹੀਂ, ਕਹਿੰਦਾ ਕੁੜੀ ਨੇ ਮੈਨੂੰ ਇੰਨਾ ਸਕੂ ਓਵਰ ਕੀਤਾ ਕਿ ਆਈ ਲੋਸਟ ਐਵਰੀਥਿੰਗ. ਮਾਂ ਪਿਓ ਨੇ ਜਿਹਨਾਂ ਜ਼ਮੀਨ ਆਈ ਗੈਸ ਲਾਈਕ ਲੋਕਾਂ ਨੂੰ ਲਾਈਕ ਕਰਜ਼ੇ 'ਤੇ ਲੈ ਕੇ ਮੁੰਡਾ ਬਾਹਰ ਭੇਜਿਆ ਕਿ ਆ ਬਾਹਰ ਆ ਕੇ ਪੈਸੇ ਕਮਾਊਗਾ, ਆਪਣੀ ਲਾਈਫ ਸ਼ੁਰੂ ਕਰੂਗਾ ਵਾਈਫ ਨਾਲ. ਦ ਕੁੜੀ ਜਸਟ ਲੈਫਟ, ਸ਼ੀ ਵਾਜ਼ਨਟ ਇਨ ਦ ਪਿਕਚਰ. ਐਂਡ ਉਹ ਮੁੰਡਾ ਹੁਣ ਗੱਡੀਆਂ 'ਚ ਸੌਣ ਡਿਆ ਆ. ਅਤੇ ਉਹਨਾਂ ਨਾਲ ਮੈਂ ਗੱਲਬਾਤ ਕੀਤੀ, ਮੈਂ ਕਿਹਾ ਲਾਈਕ ਆਪਾਂ ਹਾਊ ਕੈਨ ਵੀ ਹੈਲਪ, ਲਾਈਕ ਮੈਂ ਕੀ ਕਰ ਸਕਦਾ ਕਿ ਤੇਰਾ ਕੁਝ ਬਣ ਸਕੇ. ਕਹਿੰਦਾ ਕਿ ਭਾਅ ਜੀ ਮੈਂ ਬਸ ਆਪਣੇ ਬ੍ਰਦਰ ਕੋਲ ਜਾਣਾ ਚਾਹੁੰਦਾ, ਕਹਿੰਦਾ ਮੇਰਾ ਬ੍ਰਦਰ ਸਰੀ ਰਹਿੰਦਾ ਆ, ਮੈਂ ਉਹਦੇ ਕੋਲ ਜਾਣਾ ਚਾਹੁੰਦਾ ਆ, ਪਰ ਕਹਿੰਦਾ ਮੇਰੇ ਕੋਲ ਹੁਣ ਪਾਸਪੋਰਟ ਕੁਝ ਵੀ ਨਹੀਂ ਹੈਗਾ. I said, okay, let's see what we could do. So I called the station, ਜਿਹੜਾ ਵੀ near, I think it was 12 division in Peel, or I don't know which one it was, but ਉਹਨਾਂ ਨੂੰ ਕਾਲ ਕੀਤੀ. I'm like, what can we do, like ਇਸ ਸਿਚੁਏਸ਼ਨ, ਉਹਦਾ ਪਾਸਪੋਰਟ ਗੁਆਚਿਆ ਪਿਆ, ਕੀ ਕਰ ਸਕਦੇ ਹਾਂ. ਸੋ ਉਹਨਾਂ ਨੇ ਆਖਿਆ ਕਿ okay, first thing ਤੈਨੂੰ ਪੁਲਿਸ ਕੋਲ ਆਉਣਾ ਪੈਣਾ ਆ, ਇੱਕ ਰਿਪੋਰਟ ਲਿਖਾਉਣੀ ਪੈਣੀ ਆ. After that, you gotta take that report, go to the Indian embassy, or there's a place in Brampton for immigration. You gotta go there, give them the report, and then after it takes 4 to 6 weeks to get your passport back, to get a passport, right? So to travel kar sake, or even jo India rehna hai, he needs his passport, right? Yeah. And then I said like, tere family nu is cheez bare pata hai? Kehda ki no, kehda meri family nu pata hi nahi hai. ਸੋ ਮੇਰੇ ਸਾਹਮਣੇ ਉਹਨੇ ਲਾਈਕ ਅਦਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੂੰ ਸ਼ੋਰ ਹੈ ਕਿ ਤੇਰਾ ਬ੍ਰਦਰ ਕੋਈ ਡਰੱਗਸ ਯੂਜ਼ ਨਹੀਂ ਕਰਦਾ? ਜੇ ਮੈਂ ਕਿਹਾ ਆਪਾਂ ਕੋਈ ਟ੍ਰੇਨ ਦੀ ਟਿਕਟ ਕਰਾ ਲਈ ਜਾਂ ਸਮਾਂ ਵੀ ਫਿਗਰ ਸਮਥਿੰਗ ਆ ਕਿ ਤੈਨੂੰ ਉੱਥੇ ਭੇਜ ਦਈਏ, ਤੂੰ ਸ਼ੋਰ ਹੈ ਤੇਰਾ ਬ੍ਰਦਰ ਯੂਜ਼ ਨਹੀਂ ਕਰਦਾ? ਕਹਿੰਦਾ ਨਹੀਂ ਕਰਦਾ. ਆ ਮੈਂ ਪ੍ਰੂਵ ਇਟ, ਰਾਈਟ? ਉਹਨੇ ਮੇਰੇ ਸਾਹਮਣੇ ਆਪਣੇ ਛੋਟੇ ਬ੍ਰਦਰ ਨੂੰ ਫੋਨ ਕੀਤਾ, ਉਹਨਾਂ ਨਾਲ ਰੈਗੂਲਰ ਗੱਲਬਾਤ ਕੀਤੀ, ਕੀ ਹਾਲ ਚਾਲ ਹੈ, ਕਿੱਦਾਂ ਆ? ਬਸ ਕਹਿੰਦੇ ਬਹੁਤ ਵਧੀਆ, ਮੈਂ ਕੰਮ ਤੋਂ ਆਇਆ ਆ, ਹੁਣੇ ਬਸ ਖਾ ਕੇ ਬੈਠੇ ਆ ਅਤੇ ਬਸ ਇੱਕ ਸੌਣ ਲੱਗੇ ਆ. ਐਂਡ ਦੈਨ ਉਹਨੇ ਥੋੜ੍ਹੀ ਨੋਰਮਲ ਕਨਵਰਸੇਸ਼ਨ ਉਹਦੇ ਨਾਲ ਕੀਤੀ, ਅਤੇ ਉਹਨੇ ਫੋਨ ਕੱਟਤਾ. ਅਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਇਹਨੂੰ ਪੁੱਛ ਕੇ ਤੂੰ ਕਿਹੜੇ ਸ਼ਹਿਰ 'ਚ ਰਹਿੰਦਾ, ਕਿੱਥੇ ਰਹਿੰਦਾ ਆ? ਉਹਨੇ ਦੱਸਿਆ ਕਿੱਥੇ ਰਹਿੰਦਾ. ਸੋ ਆਈ ਸਰਚ ਇਟ ਅਪ, ਮੈਂ ਕਿਹਾ ਓਕੇ ਹੀ ਇਜ਼ ਨਾਟ ਲਾਇੰਗ, ਰਾਈਟ? ਉਹਨੇ ਟਾਊਨ ਦੱਸੇਗਾ, ਆਈ ਸੌ ਦਾ ਟਾਊਨ ਔਨ ਗੂਗਲ ਮੈਪਸ. ਪਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਿ ਹੁਣੇ ਤੂੰ ਆਪਣੇ ਬ੍ਰਦਰ ਨਾਲ ਯੂ ਹੈਡ ਅ ਟੋਟਲੀ ਨੋਰਮਲ ਕਨਵਰਸੇਸ਼ਨ, ਪਰ ਤੇਰੇ ਬ੍ਰਦਰ ਨੂੰ ਆ ਨਹੀਂ ਪਤਾ ਕਿ ਤੂੰ ਗੱਡੀਆਂ 'ਚ ਸੌਣ ਡਿਆ ਅਤੇ ਟੈਂਟਾਂ 'ਚ ਸੌਣ ਡਿਆ? ਕਹਿੰਦਾ ਨੋ. ਕਹਿੰਦਾ ਮੇਰੇ ਮਾਂ ਪਿਓ ਵੀ ਇੰਡੀਆ ਹੈਗੇ ਆ, ਉਹਨਾਂ ਨੂੰ ਵੀ ਮੈਂ, ਕਹਿੰਦਾ ਕਿ ਮੈਂ ਹਰ ਨਿੱਤ $150 ਮੈਂ ਨਸ਼ੇ 'ਤੇ ਲਾਉਣਾ ਹੀ ਲਾਉਣਾ ਆ. ਕਹਿੰਦਾ ਕਿ ਮੈਂ 150 ਹਮੇਸ਼ਾ ਐਵਰੀ ਹਫਤੇ 'ਚ ਕਹਿੰਦਾ ਮੈਂ ਮੰਗਵਾਉਣਾ ਪੈਸੇ ਇੰਡੀਆ ਤੋਂ, ਪਰ ਮੈਂ ਕਹਿੰਦਾ ਨਾ ਕਿ ਕੰਮ ਨਹੀਂ ਲੱਭਣ ਡਿਆ, ਰੈਂਟ ਪੇ ਕਰਨਾ, ਇੱਦਾਂ ਦਾ ਕਹਿ ਕੇ ਪੈਸੇ ਮੰਗਾ ਦਿੰਦਾ ਆ. ਸੋ ਅਗੇਨ ਲਾਈਕ ਮੈਨੂੰ ਪਤਾ ਕਿ ਵਾਹਵਾ ਲੋਕਾਂ ਨੇ ਸਾਡੀ ਕਮਿਊਨਿਟੀ 'ਚ ਕਹਿਣਾ ਕਿ ਲਾਈਕ ਕਿਉਂਕਿ ਆਬਵੀਅਸਲੀ ਇਹ ਚੀਜ਼ਾਂ ਦੀ ਆਪਾਂ ਗੱਲਾਂ ਕਰਨ ਇਟਸ ਨੈਗੇਟਿਵ, ਰਾਈਟ? ਇਟ ਡਜ਼ ਲੁੱਕ ਬੈਡ ਔਨ ਆਰ ਕਮਿਊਨਿਟੀ, ਬਟ ਦ ਥਿੰਗ ਕਿ ਜੋ ਹੋਣ ਡਿਆ, ਵੀ ਗੋਟਾ ਟੇਕ ਅਕਾਊਂਟੇਬਿਲਿਟੀ ਫॉर ਦ ਐਕਸ਼ਨਸ ਬਾਈ ਆਰ ਕਮਿਊਨਿਟੀ ਮੈਂਬਰਸ, ਰਾਈਟ? ਸੋ ਹੀਅਰ ਆਈ'll show you the video. You could just, ਜਿਹੜਾ ਮੈਂ ਹੁਣੇ ਆ ਕੇ ਮੁੰਡਾ ਉੱਥੇ ਗੱਡੀ 'ਚ ਸੌਣ ਡਿਆ ਸੀਗਾ, you could just watch the video. ਮੈਂ ਉਹਨਾਂ ਨਾਲ ਪੂਰੀ ਗੱਲਬਾਤ ਕੀਤੀ, click it whenever you like. ਉਹ ਦੱਸਣ ਡਿਆ ਕਿ ਮੈਂ, ਕਹਿੰਦਾ ਕਿ Can we do it in front of the mic? Yeah, oh, it's not him talking. ਉਹ ਕਹਿੰਦਾ ਕਿ 20 ਦਿਨ ਹੋ ਗਏ, ਕਹਿੰਦਾ ਮੈਂ ਆਪਣੇ ਸ਼ੂ ਨਹੀਂ ਲਾਏ, ਮੈਂ ਕਹਿੰਦਾ ਮੈਂ ਕਿਤੇ ਮੈਂ ਕਿਤੇ ਨਾ ਕਿਤੇ ਤੁਰੀ ਜਾਣ ਡਿਆ. ਲੁੱਕ ਐਟ ਹਿਸ ਫੀਟ. ਉਹਨੇ ਵੀਡੀਓ ਬਣਾ ਕੇ ਬਣਾਈ ਸੀਗੀ ਉਹਦੀ, ਉਹਨੇ ਆਪਣੇ ਫੋਨ 'ਤੇ ਵੀਡੀਓ ਬਣਾਈ ਸੀ ਕਿ ਆਹ ਵੇਖ ਲਓ ਮੇਰੇ ਪੈਰ ਦਾ ਕੀ ਹਾਲ ਆ. $35 ਲੱਖ ਲਾ ਕੇ ਕੈਨੇਡਾ ਆਇਆ, ਐਂਡ ਦੈਟਸ ਦ ਸਿਚੁਏਸ਼ਨ ਨਾਓ. ਅਤੇ ਉਹਦੇ ਨਾਲ ਗੱਲਬਾਤ ਕੀਤੀ ਕਿ ਮੈਂ ਕਿਹਾ ਕਿ ਲਾਈਕ ਤੇਰਾ ਬੈਕ ਹੋਮ ਫੈਮਿਲੀ ਕੀ ਕਰਦੀ ਆ ਦੱਸਣ ਦਾ? ਕਹਿੰਦਾ ਕਿ ਫੈਮਿਲੀ ਵਧੀਆ, 15 ਕਿੱਲੇ ਜ਼ਮੀਨ ਆ, ਕਹਿੰਦਾ ਮੈਂ ਵਧੀਆ ਕਾਲਜ ਪੜ੍ਹਿਆ ਲਿਖਿਆ. ਉਹਨੇ ਆਪਣੇ ਕਾਲਜ ਦੀਆਂ ਫੋਟੋ ਦਿਖਾਈਆਂ, ਚਿੱਟਾ ਕੁੜਤਾ ਪਜਾਮਾ, ਆਪਣੇ ਦੋਸਤ ਨਾਲ ਫੋਟੋ ਖਿੱਚਣ ਡਿਆ, ਅਤੇ ਉਹਦੀ ਹੁਣ ਹਾਲਤ ਵੇਖੀ ਅਤੇ ਲਾਈਕ ਬਨੈਣ ਅਤੇ ਸ਼ਰਟ ਵਿੱਚ ਪਿਆ ਆ. ਇਹਨਾਂ -2 ਸੀਗਾ ਉਸ ਦਿਨ ਗੱਡੀ ਦੇ ਵਿੱਚ, ਐਂਡ ਗੱਡੀ ਬਾਅਦ ਵਿੱਚ ਗੱਡੀ ਚੱਲਦੀ ਨਹੀਂ ਆ, just a block that's sitting there. Wow. ਗੱਡੀ ਚੱਲਦੀ ਨਹੀਂ ਹੈ. It's not like there's no heat or nothing. ਗੱਡੀ ਬਸ ਬੰਦ ਹੈ ਅਤੇ ਉੱਥੇ ਬਸ ਇੱਕ ਜਗ੍ਹਾ ਜਿੱਥੇ ਉਹ I guess ਥੋੜ੍ਹੀ ਬਹੁਤੀ ਪ੍ਰਾਈਵੇਸੀ ਕਹਿ ਲਓ ਗੱਡੀ ਦੇ ਅੰਦਰ. ਐਂਡ ਦੈਨ
I'll show you the video as well, right? Like ਗੱਡੀ ਦੇ ਅੰਦਰੋਂ ਹਰ ਇੱਕ ਚੀਜ਼ ਸ਼ੀਸ਼ੇ ਤੇ ਪਰਦੇ ਨਹੀਂ like ਕੱਪੜੇ ਲਾਏ ਟੇਪ ਕੀਤੇ ਸੋ ਅੰਦਰ ਨਾ ਦਿਖੇ and then because I have to show you guys this stuff because ਕਈ ਲੋਕਾਂ ਨੇ ਕਹਿਣਾ ਕਿ oh no it's not true, it's not happening, right? So you can just pass it over. And then obviously like thank you to I guess ਜਿਹੜੇ different ਲੋਕਾਂ ਨੇ reach out ਕੀਤਾ Seva Food Banks one of them and even ਸਾਡੇ community ਕਈ ਸਿੰਘ ਆਪਣੇ ਹੈਗੇ ਆ ਜਿਹੜੇ ਕਹਿੰਦੇ ਕਿ ਅਸੀਂ ਹੈਲਪ ਕਰਨੀ ਚਾਹੁੰਦੇ ਆ ਤੇ ਉਹਨਾਂ ਨੇ blankets ਦਿੱਤੇ ਜੈਕਟਾਂ ਦਿੱਤੀਆਂ and obviously like my car is full of this stuff, right? So luckily I had this stuff so I gave him a jacket. Yeah, this was going to be my next question ਵੀ ਤੁਸੀਂ ਜਿਹੜੇ ਸਾਰਾ ਕੁਝ ਆਉਂਦਾ ਉਹਦੇ ਫੰਡਸ ਕਿੱਦਾਂ ਕਿਉਂਕਿ ਆਪਾਂ ਸਾਰੇ ਤੇ ਇੱਥੇ ਆਪਣੇ ਐਂਡਸ ਮੀਟ ਹੋ ਜਾਣ ਉਹਨੀ ਬੜੀ ਗੱਲ ਹੈ it comes out of so in the starting ਜਦੋਂ ਮੈਂ ਪਹਿਲਾਂ ਥੋੜਾ ਬਹੁਤ ਸਮਾਨ ਲੈਣਾ like how I started off Costco. I would go to Costco, I would buy like snacks or I tried getting first aid kits and things like that. From your own pocket? Yeah, so I bought like granola bars, some snacks and water, essential stuff. Just stuff to get you by, right? Believe me, I did that. And then second time I went around like different stores like Giant Tiger and things like that to see like je aap blanket buy main kidda blanket buy kar sakda haan, right? But after that ਹੋਰ ਲੋਕਾਂ ਨੇ ਸਾਡੀ community ਨੂੰ reach out ਕੀਤਾ so people from Seva Food Bank ਜਿਹੜੇ ਉੱਥੇ volunteer ਕਰਦੇ ਉਹਨਾਂ ਨੇ reach out ਕੀਤਾ he said they're like yo ਕੀ ਆਪਾਂ ਮਿਲ ਸਕਦੇ ਆ ਕੀ ਆਪਾਂ ਬਹਿ ਕੇ ਵੇਖ ਸਕਦੇ ਆ ਆਪਾਂ ਕੀ ਕਰ ਸਕਦੇ ਆ I reached out to them ਉਹ ਕਹਿੰਦੇ ਕਿ don't worry like don't spend money out of your pockets we got a lot of donations so ਉਹਨਾਂ ਨੇ ਥੋੜੇ ਬਹੁਤੇ ਉਹਨਾਂ ਨੇ ਵਾਵਾ ਜੈਕਟਾਂ ਦਿੱਤੀਆਂ ਕੰਬਲ ਦਿੱਤੇ sleeping bags ਦਿੱਤੇ ਤੇ ਫਿਰ ਹੋਰ ਜਦੋਂ ਥੋੜਾ ਬਹੁਤਾ ਪੇਜ I guess 60 ਫਾਲੋਅਰ ਤੋਂ 100 200 ਚੜ ਗਿਆ ਹੋਰ ਜਿਹੜੇ ਆਪਣੇ ਸਿੰਘ ਕਮਿਊਨਿਟੀ 'ਚ ਉਹਨਾਂ ਨੇ ਰੀਚ ਆਊਟ ਕੀਤੀ ਰਾਈਟ ਕਹਿੰਦੇ ਕਿ ਲਾਈਕ ਬ੍ਰਦਰ ਲਾਈਕ ਆਪਾਂ ਹੈਲਪ ਕਰਨੀ ਚਾਹੁੰਦੇ ਹਾਂ what can we do ਸੋ ਫਿਰ ਉਹਨਾਂ ਨੇ they made care packages ਉਹਨਾਂ care package ਦੇ ਵਿੱਚ ਸੀਗੇ like toothbrush deodorant socks snacks and I believe water and things like that so care packages so we could give that out and also different ਲੋਕਾਂ ਨੇ also like what do you call those like ਨਿੱਕੇ ਨਿੱਕੇ ਬਲੈਂਕਟ ਲਾਈਕ ਜਿੱਦਾਂ ਕਹਿ ਲਓ ਨਾ ਕਿ ਸ਼ੋਲ ਹੁੰਦਾ ਆ ਇੱਕ ਸਮੇਂ ਇੱਕ ਸ਼ੋਲ ਵੀ ਹੈਗੇ ਉਹਨਾਂ ਨੇ ਦਿੱਤੇ but again there was no like government funding it just hard because ਆਹ ਕੁਐਸਚਨ ਮੈਂ ਤਾਂ ਪੁੱਛ ਰਿਹਾ because ਆਪਣੇ ਕਈ ਲੋਕ ਇਸ ਚੀਪਨੈਸ ਤੇ ਵੀ ਚਲੇ ਜਾਂਦੇ ਨੇ ਵੀ ਹਰ ਕਮਰ ਮਾਈਟ ਬੀ ਡੂਇੰਗ ਇਟ ਜਸਟ ਫॉर ਮਨੀ but right so for me ਇਹ ਅੱਜ ਨਹੀਂ ਇਹ ਜੇ ਅੱਜ ਅਸੀਂ ਪੁੱਛ ਰਹੇ ਹਾਂ ਤੁਸੀਂ ਦੇਖ ਲਿਓ 5 ਸਾਲ ਨੂੰ ਜਾਂ ਸਾਲ ਨੂੰ so that's why ਕਿਉਂਕਿ that's why ਮੈਨੂੰ ਪਤਾ ਕਿ ਜੇ ਮੈਂ ਆਪਣੀ ਬਾਇਓ ਦੇ ਵਿੱਚ ਪਾਤਾ GoFundMe if I did raise money from GoFundMe it will help a lot like ਸੱਚੀ ਬਹੁਤ ਹੈਲਪ ਹੋ ਜੂਗੀ because then ਕਿਉਂਕਿ ਜੇ ਹੁਣ ਮੈਨੂੰ ਕਿਸੇ ਚੀਜ਼ ਦੀ ਲੋੜ ਹੈ I have to go to this person then he has to contact this person then I have to go somewhere and pick it up or somebody has to drop it off it's a lot of work if I had my own funding it would be a little bit easier ਪਰ ਮੈਨੂੰ ਪਤਾ ਕਿ ਜਿਹੜੀਆਂ ਮੈਂ ਚੀਜ਼ਾਂ ਬਾਰੇ ਗੱਲਾਂ ਕਰਨ ਆ if there's a GoFundMe in my bio ਫਿਰ ਲੋਕਾਂ ਨੇ ਉਂਗਲੀਆਂ ਕਰਨੀਆਂ ਕਿ ਨਹੀਂ ਆ ਪੈਸੇ ਅੱਜ ਨਹੀਂ ਹੋਊਗੀ so again like for me to even ਇਸ podcast ਤੇ ਆਉਣਾ like it was hard for me as well because again like I still gotta think about my future what I want to do with my life find a career that I want to go into and once they see like you know like you're on social media they start questions so for me like to ਬਾਹਰ ਜਾ ਕੇ ਲੋਕਾਂ ਨਾਲ ਗੱਲਬਾਤ ਕਰਨੀ it's a lot for me too right I'm not a person that wants to ਮੈਂ ਉਹ ਜਿਹਾ ਨਹੀਂ ਕਿ ਜਿਹੜਾ ਮੈਂ ਆਪਣਾ I want to be big on social media I don't like that I'm good with my low key life but the thing is like if this issue ਬਾਰੇ ਆਪਾਂ ਗੱਲਬਾਤ ਨਹੀਂ ਕਰਦੇ it's gonna get bad and it's gonna go downhill right so that's why I'm like somebody has to talk about it because ਇਸ ਚੀਜ਼ ਬਾਰੇ ਕੁਝ ਕਰਨਾ ਹੀ ਪੈਣਾ because there's so many people ਜਿਹੜੇ ਨਸ਼ਿਆਂ ਤੇ ਲੱਗੇ ਆ and then they're homeless like that doesn't sit well with me the Khadi community like we're known for giving back we're known for helping other people but right now Khadi community ਸਾਨੂੰ ਆਪਣੇ ਲੋਕਾਂ ਦੀ ਹੈਲਪ ਕਰਨੀ ਆ that's what we need to do and ਤੁਸੀਂ personally ਵੀ ਕਿੰਨੇ ਜਿਹੜੀ proportion ਹੈ ਇੰਟਰਨੈਸ਼ਨਲ ਸਟੂਡੈਂਟਸ ਦੀ ਤੇ ਜਿਹੜੇ ਇੱਥੇ ਰਹਿ ਰਹੇ ਨੇ ਆ ਵਰਕ ਪਰਮਿਟ ਤੇ ਅਸਾਈਲਮ ਤੇ ਆਪਣੇ ਬੰਦਿਆਂ ਦੀ ਕਿੰਨੀ ਤੁਸੀਂ ਕਾਊਂਟ ਹੈ ਕੋਈ ਜਿਹੜੇ ਇਸ ਲਾਈਕ ਸਰਕਲ ਚ ਡਰੱਗਸ ਐਂਡ ਆਲ roughly ਜਿਹੜੇ ਲੋਕਾਂ ਨੂੰ ਮੈਂ ਮਿਲਿਆ ਜੇ ਆਪਾਂ ਐਸਟੀਮੇਟ ਲੈਣਾ ਹੋਵੇ ਵੀ ਹਾਂ ਵੀ ਤੁਹਾਨੂੰ ਪਤਾ ਹੈ ਵੀ ਟੈਂਟਸ ਦੇ ਅੰਦਰ ਤੇ ਹਰ ਥਾਂ if you I mean do the math ਇੱਕ ਟੈਂਟ ਚ 20 ਲੋਕੀ ਰਹਿੰਦੇ ਆ and there's roughly 10 tents 200 ਲੋਕੀ ਜਿਹੜੇ ਲੋਕਾਂ ਨਾਲ ਮੈਂ ਕਮਿਊਨਿਟੀ ਦੀ ਗੱਲ ਕੀਤੀ ਆ ਉਹ ਵੀ ਕਹਿੰਦੇ ਕਿ 100 ਤੋਂ 150 ਲੋਕੀ ਉਹਨਾਂ ਨੂੰ ਆਪ ਵੇਖੇ ਆ ਜਿਹੜੇ ਸਰਕਲ ਚ ਰਹਿੰਦੇ ਖਜ਼ਾਤਾ ਨੇ ਜੇ ਤੁਸੀਂ ਜੇ if you're homeless and ਤੁਸੀਂ ਨਸ਼ੇ ਤੇ ਲੱਗੇ ਜੇ ਇੱਕ ਨਸ਼ੇੜੀ ਦੇ ਨਾਲ ਹੀ ਰਹੂਗਾ ਰਾਈਟ ਪਰ ਜਦੋਂ ਤੁਸੀਂ ਉਹਨਾਂ ਮਿਲਦੇ ਜੇ ਉਹ ਕਹਿੰਦੇ ਕਿ ਭਾਜੀ ਲਾਈਕ ਕਈ ਲੋਕੀ ਕਿਉਂਕਿ that's why I want to help these people because they're not bad people
they're just stuck in a really bad situation, right? So ਕਈ ਲੋਕੀ ਥੋੜੇ ਜਿਹੜੇ ਉਮਰ ਤੋਂ ਵੱਡੇ ਆ like they're in their 40s and 50s ਉਹ ਵੀ ਨਸ਼ੇ 'ਚ ਲੱਗੇ ਆ ਉਹ ਕਹਿੰਦੇ ਕਿ ਆਪਾਂ ਨਵੇਂ ਮੁੰਡਿਆਂ ਨੂੰ ਵੇਖਦੇ ਜਿਹੜੇ ਇੰਡੀਆ ਤੋਂ ਆਉਂਦੇ ਆ ਕਹਿੰਦੇ ਕਿ 20 ਸਾਲ ਦੇ 21 22 ਸਾਲ ਦੇ ਕਹਿੰਦੇ ਕਿ ਨਸ਼ੇ ਮੰਗਦੇ ਆ the same thing ਤੁਸੀਂ ਸਾਨੂੰ ਦੱਸਣ ਦੇ ਸੀ ਵੀ 1 ਸਾਲ ਪਹਿਲਾਂ ਮੁੰਡੇ ਕੋਲੇ ਗੱਡੀ ਸੀਗੀ ਤੇ 40,000 yeah that's a whole different issue ਥੋੜਾ ਜਿਹਾ ਦੱਸ ਦਿਓ that's happening too like ਕਈਆਂ ਲੋਕਾਂ ਦੇ like ਜਿੱਦਾਂ ਤੁਸੀਂ ਪਹਿਲਾਂ ਆਖਿਆ ਕਿ how does it start like ਬੰਦਾ ਕਿੱਦਾਂ ਸ਼ੁਰੂ ਕਰਦਾ because in my opinion like starting heroin is a pretty big drug like ਤੁਸੀਂ ਆ ਨਹੀਂ ਕਹਿੰਦੇ ਕਿ like it's just a normal thing right ਬੀਅਰ ਐਲਕੋਹਲ ਨਹੀਂ ਹੈ yeah right ਤੁਸੀਂ ਗਲਤ ਹੋ ਗਏ ਉਹ ਸਟ੍ਰੋਕ ਤੁਹਾਡਾ ਲਾਸਟ ਹੀ ਹੋਏਗਾ right so a lot of ਲੋਕਾਂ ਦੀ different story ਕਈ ਕਹਿੰਦੇ ਕਿ ਆਪਾਂ you know like we were heartbroken ਆਪਾਂ ਗਲਤ ਲੋਕਾਂ ਨਾਲ ਰਹੇ ਆਪਾਂ ਉੱਥੇ ਯੂਜ਼ ਕੀਤੀ back home ਆਪਾਂ ਯੂਜ਼ ਕਰਦੇ ਹਾਂ ਉੱਥੇ ਯੂਜ਼ ਕੀਤੀ ਇੱਥੇ ਆ ਕੇ ਵੀ ਯੂਜ਼ ਕੀਤੀ ਐਂਡ ਕਈ ਲੋਕਾਂ ਦਾ like life downhill ਜਾਂਦੀ ਹੈ ਕਿ ਕਈ ਲੋਕੀ ਜਦੋਂ ਇੱਥੇ ਆਉਂਦੇ ਆ ਪੜ੍ਹਨ ਆਉਂਦੇ ਆ right they end up making stupid choices ਕਈਆਂ ਲੋਕਾਂ ਨਾਲ ਗੱਲ ਕੀਤੀ ਕਿ ਜਿਹੜੇ ਕਹਿੰਦੇ ਆਪਾਂ ਗੱਡੀਆਂ ਲੈ ਲਈਆਂ they said we bought a car ਆਪਾਂ ਸਾਨੂੰ ਲੱਗਾ ਕਿ like we made it ਉਹਨਾਂ ਨੇ ਕਿਹਾ ਕਿ ਆਪਾਂ ਗੱਡੀ ਲੈ ਲਈ ਤੇ ਸਾਨੂੰ ਲੱਗਾ ਕਿ like ਬਸ like ਆਪਾਂ this is a life like I'm doing well ਜਿੱਤ ਲਿਆ ਜਹਾਨ but over time ਕਹਿੰਦੇ ਕਿ because of our ਆਪਾਂ ਜਿਹੜਾ ਕਿਉਂਕਿ ਪਹਿਲਾਂ ਨਸ਼ੇ ਤੇ ਲੱਗੇ ਹਾਂ ਕਹਿੰਦੇ because of that ਸਾਡੇ ਕੋਲ ਕੰਮ ਚਲ ਗਿਆ there was no income ਗੱਡੀ ਬੈਂਕ ਨੇ ਲੈ ਲਈ they didn't have a car ਪਰ ਬੈਂਕ ਤੋਂ ਲੋਨ ਹਜੇ ਸਿਰ ਤੇ ਆ ਰੈਂਟ ਪੇ ਨਹੀਂ ਹੁੰਦਾ and then they're just wandering around ਕਦੀ ਇੱਕ ਫਰੈਂਡ ਨਾਲ ਰਹਿੰਦੇ ਆ ਉਹ ਕੱਢ ਦਿੰਦਾ ਆ ਕਦੀ ਇਹਦੇ ਨਾਲ ਰਹਿੰਦੇ ਆ from there it goes downhill right so ਗਲਤ ਲੋਕਾਂ ਨਾਲ ਰਹਿਣ ਲੱਗ ਪੈਂਦੇ ਆ and then and it's not even about ਵੀ ਇਹ ਬਹੁਤਿਆਂ ਨਾਲ ਹੋ ਰਿਹਾ ਮੈਨੂੰ ਪਤਾ ਇਹ ਚੀਜ਼ਾਂ offend ਕਰਨਗੀਆਂ ਕਿਉਂਕਿ ਇਹ ਕੁਝ ਰਿਐਲਿਟੀ ਐਵੇਂ ਦੀ ਹੁੰਦੀ ਹੈ ਜਿਹੜੀ ਥੋੜੀ ਜਿਹੀ ਡਿਸਕੰਫਰਟੇਬਲ ਜੀ ਹੁੰਦੀ ਹੈ and this is one of it and ਦੂਜੀ ਗੱਲ ਆਪਾਂ 200 ਤੋਂ 300 ਗਣਾ ਤੇ ਜਿਹੜੇ ਟੈਂਟਸ 'ਚ ਆ ਤੇ ਜਿਹੜੇ ਆਪਾਂ ਦੇਖੇ ਹੀ ਨੇ ਤੁਸੀਂ ਆਪਣੀ ਐਕਸਪੀਰੀਅੰਸ ਦੇ ਥਰੂ ਕਿੰਨੇ ਉਹ ਨੇ ਜਿਹੜੇ ਇੱਥੇ ਜਿਨ੍ਹਾਂ ਦਾ ਸਪੋਰਟ ਹੈਗਾ ਜਿਹੜੇ ਹਲੇ ਸਾਂਭੀ ਬੈਠੇ ਹੋਣੇ ਆ ਆਪਣੇ ਘਰਾਂ 'ਚ ਇੱਥੋਂ ਦੇ ਬੋਰਨ ਜਾਂ ਇੰਡੀਆ ਤੋਂ ਆਏ ਉਹ ਪਲੱਸ ਜਿਹੜੇ ਇੱਥੋਂ ਦੇ ਕਈ ਵੈਲ ਇਸਟੈਬਲਿਸ਼ਡ ਨੇ ਮੈਂ ਵੀ ਜਾਣਦਾ ਵੀ ਹਾਂ ਦੇਖੇ ਹੋਏ ਨੇ ਉਹਨਾਂ ਨੂੰ ਵੀ ਦ ਗੁੱਡ ਬਿਜ਼ਨਸ ਗਾਇਜ਼ ਜਿਹੜੇ ਉਹ ਹੈਰੋਇਨ ਡਰੱਗ ਤੇ ਆ ਸਾਰਾ ਕੁਝ ਲੈਂਦੇ ਨੇ ਉਹਨਾਂ ਦੇ ਲਈ ਫੈਸਿਲਿਟੀ ਦਾ ਡਿਫਰੈਂਸ ਤੇ ਇਹਨਾਂ ਦਾ ਕੀ ਕੰਸਰਨ ਦਾ ਸੋ ਇਟਸ ਡਿਫਰੈਂਟ ਕਿਉਂਕਿ ਜਿਹੜੇ ਲੋਕ ਇੱਥੇ ਯੂਜ਼ ਕਰਦੇ ਆ ਆਪਦੇ ਜਿਹੜੇ ਇੱਥੇ ਤੋਂ ਜੰਮੇ ਆ ਉਹ ਵੀ ਕਰਦੇ ਆ ਬਟ ਥਿੰਗ ਇਜ਼ ਕਿ ਉਹਨਾਂ ਦੇ ਮਾਂ ਪਿਓ ਕੰਮ ਕਰਦੇ ਆ ਦੇ ਹੈਵ ਮਨੀ ਸੇਵਡ ਅਪ ਉਹਨਾਂ ਦੇ ਘਰ ਹੈਗੇ ਆ ਰਾਈਟ ਸੋ ਉਹ ਨਿਆਣੀ ਦੇਖਭਾਲ ਕਰ ਸਕਦੇ ਆ they can afford rehab basically they can afford rehab ਪਰ ਮਾਂ ਪਿਓ ਉਹਨਾਂ ਨੂੰ ਕਰੈਕਟ ਕਰ ਸਕਦੇ ਕਿ ਨਹੀਂ ਪੁੱਤ ਆਹ ਗਲਤ ਰਾਹ ਤੂੰ ਜਾਣਾ ਨਹੀਂ ਹਨਾ ਆਪਦੇ ਜਿਹੜੇ ਇੱਥੋਂ ਦੇ ਵੀ ਹੈਗੇ ਗਲਤੀਆਂ ਕਰਦੇ ਆ ਮੈਂ ਵੀ ਗਲਤੀਆਂ ਕੀਤੀਆਂ everybody learns from their mistakes everybody makes mistakes right ਸੋ ਜਿਹੜੇ ਇੱਥੋਂ ਦੇ ਆ ਉਹਨਾਂ ਦੇ ਮਾਂ ਪਿਓ ਹੈਗੇ ਆ they can help right ਤੇ ਪਤਾ ਇੱਕ ਹੋਰ ਚੀਜ਼ ਹੁੰਦੀ ਹੈ ਜੇ ਤੁਸੀਂ ਤੁਹਾਡੇ ਕੋਲੇ ਪੈਸਾ ਹੈ ਨਾ ਵੈਸੇ ਇਨ ਜਨਰਲ ਤੇ ਤੁਸੀਂ ਕਈ ਵਾਰੀ ਇਹ ਹੁੰਦਾ ਉਹ ਡਿਪਰੈਸ਼ਨ ਉਸ ਲੈਜ ਨਾਲ ਨਹੀਂ ਜਾਂਦੇ ਤੁਸੀਂ ਉਹਨੂੰ ਫਨ ਨਾਲ ਇੱਥੇ ਇਹਨੂੰ ਕੀ ਕਿਹਾ ਜਾਂਦਾ ਕੋਕੇਨ ਨੂੰ ਹੈਰੋਇਨ ਨੂੰ ਪਾਰਟੀ ਡਰਗ ਇਟਸ ਅ ਪਾਰਟੀ ਡਰਗ ਰਾਈਟ ਸੋ ਇੱਥੇ ਜਿਹੜੀ ਵੀ ਥਾਵਾਂ ਤੇ ਲੈਂਦੇ ਨੇ ਉਹ ਦੈਟਸ ਕੈਜੂਅਲੀ ਉਹ ਲੈਂਦੇ ਨੇ ਤੇ ਉਹ ਲੈ ਕੇ ਇਵੈਂਟ ਟੂ ਇਵੈਂਟ ਵੀਕਐਂਡਸ ਤੇ ਪਾਰਟੀਆਂ ਤੇ ਚੱਲਦੀ ਆ ਸੋ ਯਾ ਅਗੇਨ ਫॉर ਲਾਈਕ ਦ ਗਾਇਜ਼ ਦੈਟ ਆਰ ਜਿਹੜੇ ਇੱਥੋਂ ਦੇ ਆ ਇਟਸ ਥੋੜੀ ਡਿਫਰੈਂਟ ਬਿਕਾਜ਼ ਉਹ ਨਸ਼ਾ ਕਰਦੇ ਆ ਐਟ ਦ ਐਂਡ ਆਫ ਦ ਡੇ ਉਹ ਕਿੱਥੇ ਜਾਂਦੇ ਆ ਆਪਣੇ ਘਰ ਜਾਂਦੇ ਆ ਸੌਂਦੇ ਆਪਣੇ ਘਰ ਆ ਪਰ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਨਸ਼ੇ ਲੱਗੇ ਆ ਜੋ ਕੰਮ ਨਹੀਂ ਕਰਨ ਦੇ ਦੇ ਹੈਵ ਨੋ ਮਨੀ ਕਮਿੰਗ ਇਨ ਇਟਸ ਨਾਟ ਲਾਈਕ ਉਹਦੇ ਮਾਂ ਪਿਓ ਨੇ ਇੱਥੇ ਘਰ ਰੱਖੇ ਆ ਪਲੱਸ ਪਿੱਛੇ ਭੇਜਣਾ ਹੁੰਦਾ ਪਿੱਛੋਂ ਦੀ ਟੇਕ ਕੇਅਰ ਯਾ ਬਟ ਦੈਨ ਸਾਡੇ ਅ ਲੋਟ ਆਫ ਲੋਕੀ ਜਿਹੜੇ ਸਾਡੇ ਇੱਥੇ ਨਾ ਜਿਹੜੇ ਇੰਟਰਨੈਸ਼ਨਲ ਉਹਨਾਂ 'ਚ ਸ਼ਰਮ ਵੀ ਹੈਗੀ ਆ ਨਸ਼ੇ ਤੇ ਭਾਵੇਂ ਲੱਗੇ ਪਰ ਉਹਨਾਂ 'ਚ ਸ਼ਰਮ ਬਹੁਤ ਆ ਉਹ ਕਹਿੰਦੇ ਕਿ ਸਾਨੂੰ ਸ਼ਰਮ ਆਉਂਦੀ ਕਿ ਅਸੀਂ ਚੀਜ਼ ਤੇ ਲੱਗੇ ਆ ਕਹੀਂ ਕੈਨੇਡਾ ਅਸੀਂ ਨਸ਼ੇ ਕਰਨੇ ਆਏ ਹਾਂ ਕਹੀਂ ਕਹਿੰਦੇ ਕੈਨੇਡਾ ਅਸੀਂ ਕਮਾਉਣ ਆਏ ਹਾਂ ਤੇ ਪਿੱਛੇ ਆਪਣੇ ਪੈਸੇ ਭੇਜਣ ਆਏ ਹਾਂ ਪਰ ਕਹਿੰਦੇ ਕਿ ਅਸੀਂ ਸੋਚਿਆ ਹੀ ਨਹੀਂ ਗਾ ਕਦੀ ਕਿ ਸਾਡੇ ਨਾਲ ਵੀ ਇੱਦਾਂ ਹੋਊਗਾ ਕਿ ਅਸੀਂ ਵੀ ਟੈਂਟ 'ਚ ਕਦੀ ਸੋਵਾਂਗੇ ਅਸੀਂ ਵੀ ਨਸ਼ੇ 'ਚ ਲੱਗਾਂਗੇ ਸੋ ਜੇ ਆਪਾਂ ਵਾਪਸ ਗੱਲ 'ਤੇ ਕਿ ਜਿਹੜੇ ਇੱਥੋਂ ਦੇ ਆ ਅਤੇ ਜਿਹੜੇ ਇੰਟਰਨੈਸ਼ਨਲ ਉਹਨਾਂ ਦੇ ਰਿਸੋਰਸਿਸ ਡਿਫਰੈਂਸ ਕੀ ਆ ਜਦ ਤੱਕ ਕੋਈ ਵੀ ਪ੍ਰੋਬਲਮ ਆਵੇ ਨਾ ਜ਼ਿੰਦਗੀ 'ਚ ਯੂਰ ਫੈਮਿਲੀ ਇਜ਼ ਆਲਵੇਜ਼ ਦੇਅਰ ਟੂ ਹੈਲਪ ਜਿਹਦੀ ਤੇ ਫੈਮਿਲੀ ਹੈਗੀ ਕੌਣ ਹੈਲਪ ਕਰੂਗਾ ਦੋਸਤ ਕਰੂਗੇ ਜੇ ਦੋਸਤ ਗਲਤ ਆ what's going to happen then I would intervene in here ਵੀ ਜੇ ਤੁਹਾਡੀ ਜਿਵੇਂ ਇੰਟਰਨੈਸ਼ਨਲ ਸਟੂਡੈਂਟ ਹੈ ਫੈਮਿਲੀ ਤਾਂ ਹੈ ਨਹੀਂ ਹੈ ਨਾ ਜੇ ਫੈਮਿਲੀ ਨਹੀਂ ਹੈਗੀ ਯਾਰ ਦੋਸਤ ਸਿੱਧਾ ਬਣੋ ਫੁੱਦੂ ਉਹਨਾਂ ਨੇ ਤਾਂ ਪਾਇਆ ਤੁਹਾਨੂੰ ਇਸ ਸਿਚੁਏਸ਼ਨ 'ਚ ਆਲਵੇਜ਼ ਲੁੱਕ ਫॉर ਵੀ ਗੁਰਦੁਆਰਾ ਸਾਹਿਬ ਬਾਣੀ ਕਿਸੇ ਵੀ ਧਰਮ 'ਚੋਂ ਤੁਸੀਂ ਰਾਮ ਜਪੋ ਅੱਲਾ ਦਾ ਨਾਮ ਲਓ ਸੋ a lot of these guys ਜਿਨ੍ਹਾਂ ਮੈਂ ਸੋ I have the videos on my page like ਇੱਕ ਮੁੰਡੇ ਨੂੰ ਮੈਂ ਮਿਲਿਆ ਹਾਂ ਰਾਈਟ ਉਹ ਟੈਂਟ 'ਚ ਉਹਨੇ ਆਪਣਾ ਲਾਈਕ ਉਹਨੇ ਆਪਣੇ ਕੇਸ ਰੱਖੇ ਕਿ ਪਰ ਆਬਵੀਅਸਲੀ ਉਹਨੇ ਟੋਪੀ ਪਾਈ ਗਈ ਉੱਤੋਂ ਦੀ ਦਾੜੀ ਵੀ ਹੈਗੀ ਕਿ
And I asked him, I'm like, yo, like what's your situation? And then ਉਹਦੇ ਨਾਲ ਗੱਲਬਾਤ ਕੀਤੀ, I'm like, yo, ਤੂੰ like ਆਪਣਾ ਪੱਗ ਪੁੱਗ ਪਹਿਲਾਂ ਬੰਨ੍ਹਦਾ ਕਿ ਨਹੀਂ? ਕਹਿੰਦਾ ਕਿ ਮੈਂ ਪਹਿਲਾਂ ਨਹੀਂ ਬੰਨ੍ਹਦਾ, ਪਰ ਹੁਣ ਮੈਂ ਕਹਿੰਦਾ ਕਿ ਮੈਂ ਆਪਣੇ ਵਾਲ ਰੱਖਣੇ ਸ਼ੁਰੂ ਕੀਤੇ ਆ, right? ਕਹਿੰਦਾ ਕਿ ਹੁਣ ਮੈਂ ਕਹਿੰਦਾ ਕਿ ਮੈਂ ਆਨੰਦ ਸਾਹਿਬ ਵੀ ਪੜ੍ਹਦਾ, ਕਹਿੰਦਾ ਕਈ ਮੁੰਡਿਆਂ ਨਾਲ ਇੱਥੇ ਮੈਂ ਬਹਿਨਾ, ਮੈਂ ਉਹਨਾਂ ਨਾਲ ਜਪਜੀ ਸਾਹਿਬ like ਇੱਕ ਦੋ ਮੁੰਡਿਆਂ ਨਾਲ ਜਪਜੀ ਸਾਹਿਬ ਕਰਦਾ ਆ, but I'm like yo, like obviously ਮੈਂ ਤੇਰੇ ਨਾਲ ਗੱਲਬਾਤ ਕੀਤੀ ਆ ਤੇ ਮੈਂ ਸਮਝਦਾ ਕਿ ਤੂੰ ਆਪਣੇ ਆਪ ਨੂੰ ਬੈਟਰ ਕਰਨ ਦੀ ਕੋਸ਼ਿਸ਼ ਕਰਨਾ, ਪਰ ਮੈਂ ਕਿਹਾ ਜਿੰਨੇ ਆਹ ਵੀਡੀਓ ਵੇਖਣੀ ਆ ਉਹਨੇ ਕਹਿਣਾ ਕਿ ਉਤੋਂ ਦੀ ਤੂੰ ਨਸ਼ੇੜੀ ਆ, ਰਾਈਟ? ਉਹਨੇ ਦੇਖਣਾ ਕਿ ਤੂੰ ਨਸ਼ੇੜੀ ਆ, ਤੂੰ ਹੈਰੋਇਨ ਯੂਜ਼ ਕਰਦਾ, ਤੂੰ ਟੈਂਟਾਂ 'ਚ ਰਹਿਣ ਆ, ਇੱਕ ਪਾਸੇ ਤੂੰ ਟੈਂਟਾਂ 'ਚ ਨਸ਼ੇ ਕਰਨ ਆ, ਇੱਕ ਪਾਸੇ ਤੂੰ ਗੁਰਬਾਣੀ ਦੀ ਗੱਲ ਕਰਨਾ। ਕਹਿੰਦਾ I'm like how does it work? ਮੈਂ ਕਿਹਾ ਮੈਂ ਤੇਰੀ ਗੱਲ ਸਮਝ ਸਕਦਾ, ਪਰ ਜਿੰਨੇ ਕਿਸੇ ਨੇ ਵੀਡੀਓ ਕਹਿਣੀ ਉਹਨੇ ਕਹਿਣਾ ਕਿ ਲਾਈਕ ਐਵੇਂ ਲਾਈਕ ਕਹਿਣ ਕੀ ਡਿਆ, ਪਰ ਇੱਕ ਵਾਰੀ ਨਾ ਸੋ ਐਂਡ ਦੈਨ ਹੀ ਵਾਸ ਸੇਇੰਗ ਇਟ, ਉਹ ਕਹਿੰਦਾ ਕਿ ਜਾਂ ਤਾਂ ਹੋਵੇ ਕਿ ਪਹਿਲਾਂ ਮੈਂ ਪਾਠ ਪੂਰ ਕਰਦਾ ਤੇ ਹਾਂ ਮੈਂ ਨਸ਼ਾ ਸ਼ੁਰੂ ਕਰਤਾ, ਕਹਿੰਦਾ ਕਿ ਹੁਣ ਮੈਂ ਨਸ਼ਾ ਕਰਦਾ ਆ ਤੇ ਪਰ ਕਹਿੰਦਾ ਮੈਂ ਹੌਲੀ ਹੌਲੀ ਨਸ਼ਾ ਘੱਟ ਕਰਨ ਆ, ਤੇ ਕਹਿ ਲਓ ਕਿ ਆਹ ਮੇਰੀ ਇੱਕ ਥੈਰੇਪੀ ਆ, ਕਹਿੰਦੇ ਕਿ ਆਹ ਮੈਂ ਇੱਕ ਮੇਰੀ ਚੀਜ਼ ਹੈ ਜਿਹਦੇ ਨਾਲ ਮੈਂ ਕੋਪ ਕਰਨਾ ਕਿ ਮੈਂ ਰੱਬ ਦਾ ਨਾਂ ਲੈਣਾ। ਉਹ ਕਹਿੰਦਾ ਕਿ ਕੀ ਪਤਾ ਮੈਂ ਰੱਬ ਦਾ ਨਾਂ ਲੈਣਾ, ਮੇਬੀ ਦੈਟਸ ਵਾਈ ਰੱਬ ਨੇ ਤੁਹਾਨੂੰ ਇੱਥੇ ਭੇਜਿਆ ਕਿਸੇ ਚੀਜ਼ ਲਈ ਕਿ ਥੋੜ੍ਹੀ ਬਹੁਤੀ ਹੈਲਪ ਹੋ ਸਕੇ। ਕਹਿੰਦੇ ਅਸੀਂ ਹੁਣ ਠੰਡ 'ਚ ਇੱਥੇ ਰਹਿਣ ਡੇ ਹਾਂ, ਉਹਨਾਂ ਟੈਂਟਾਂ 'ਚ ਹਾਲਾਤ ਇੰਨੇ ਮਾੜੇ ਆ, ਉਹ ਬੇਸਿਕਲੀ ਇੱਕ ਨਿੱਕਾ ਜਿਹਾ ਪੋਟ ਹੁੰਦਾ ਬਾਹਰ ਨਾ, ਕੋਈ ਵੀ ਲਾਈਕ ਆਈ ਗੈਸ ਟਰੈਸ਼ ਬਿਨ ਕੁਝ ਵੀ ਆ, ਉਹ 'ਚ ਅੱਗ ਲਾਉਂਦੇ ਆ, ਅੱਗ ਲਾ ਕੇ ਜਦੋਂ ਲੱਕੜ ਜਾਂ ਕੋਈ ਕੋਲ ਹੁੰਦੀ ਆ, ਉਹ ਜੋ ਆਈ ਗੈਸ ਇਜ਼ ਬਰਨਿੰਗ, ਰਾਈਟ? ਉਹਨੂੰ ਲੈ ਕੇ ਟੈਂਟ ਦੇ ਅੰਦਰ ਰੱਖ ਜਾਂਦੇ ਕਿਉਂਕਿ ਸਾਡੇ ਵੀ ਉੱਥੇ ਧੂਫ ਜਿਹੀ ਆਉਂਦੀ ਹੁੰਦੀ ਆ, ਦੈਟਸ ਹਾਊ ਦੇ ਕੀਪਿੰਗ ਇਟ, ਰਾਈਟ? ਐਂਡ ਅਗੇਨ ਆਹ ਗੱਲਾਂ ਮੈਂ ਨਹੀਂ ਕਰਨ ਡਿਆ, ਦੇਅਰਸ ਵੀਡੀਓ ਪ੍ਰੂਫ ਆਫ ਦਿਸ। ਜੇ ਕਿ ਨੂੰ ਲੱਗਦਾ I'm lying, I can show you the videos. How would you even know? ਇੰਨੀ ਉਹ ਵੀ ਨਹੀਂ ਹੋ ਸਕਦੇ, ਇੰਨਾ ਝੂਠ ਵੀ ਨਹੀਂ ਮਾਰਿਆ ਜਾ ਸਕਦਾ। But again, there definitely ਕਈ ਲੋਕਾਂ ਨੇ definitely ਕਹਿਣਾ ਕਿ ਝੂਠ ਆ ਜਾਂ this and that, but that's why I have ਨਹੀਂ, ਇੱਥੇ ਮੈਂ ਇੱਕ ਚੀਜ਼ 'ਚ ਕਹੂੰਗਾ, ਫਿਰ ਦੁਬਾਰਾ ਰਿਪੀਟ ਕਰੂੰਗਾ, ਮੇਬੀ ਫॉर ਯੂ, ਫॉर ਦ ਪੀਪਲ ਹੂ ਆਰ ਵਾਚਿੰਗ ਇਟ, ਕਈ ਵਾਰੀ ਜਿਵੇਂ ਤੁਸੀਂ ਕਹਿ ਰਹੇ ਹੋ ਨਾ ਵੀ ਉਹ ਡਰੱਗ ਲੈ ਰਿਹਾ ਤੇ ਰੱਬ ਦੀ ਗੱਲ ਕਰਦਾ, ਕਈ ਵਾਰੀ ਜਿਹੜਾ ਨਸ਼ਾ ਲੈ ਰਿਹਾ ਹੁੰਦਾ ਨਾ ਬੰਦਾ, ਉਹਨੂੰ ਪਤਾ ਹੁੰਦਾ ਵੀ ਅਗਲੇ ਨਾਲ ਕਿਵੇਂ ਖੇਡਣਾ। Yeah. Do you believe it? I mean, maybe, but some of these guys like ਜਦੋਂ ਆਪਣੇ ਕਿੰਨੇ ਲੋਕ ਐਵੇਂ ਦੇ ਨੇ ਸ਼ਰਾਬ ਪੀ ਕੇ ਉਹ ਵਾਹਿਗੁਰੂ ਸੱਚੇ ਪਾਤਸ਼ਾਹ, right? There's there's a lot of them ਜਿਹੜੇ ਸ਼ਰਾਬ ਪੀ ਕੇ ਕਹਿੰਦੇ ਕਿ ਪੰਜਾਬ 'ਚ ਨਸ਼ਾ ਬੜਾ ਹੈ, right? As they're drinking, so like it's a big issue, but again, like we're part of the issue as well, right? So for me, the stage in my life ਜਿੱਥੇ ਮੈਂ ਹੁਣ ਹੈਗਾ ਆ, I'm not part of the whole, I'm not with the whole culture thing, ਜਦੋਂ ਕਿ ਲੋਕੀ drinking and stuff, that's not me, right? I'm trying to focus, personally just speaking, right? I'm trying to focus to the like the Sikhi part of it, the Bani part of it. But again, when I was in high school, for example, I used to listen to Punjabi music. I had no idea ਕਹਿਣ ਕੀ ਡੇਗੇ, but it was just at the beat. It was the beat was catchy, right? So I remember like I was listening to some Ghana or whatever, right? And then I was sitting with my mom and she heard it. And she like pressed the button like for the volume. She shut it off. She's like, "Tu pagal, like what are you listening to?" I'm like, "What do you mean?" Like, "Tu samjh na kehne ki daya?" Bro, I was just talking about like girls and this and that, and laka and this and that, right? But again, like a lot of located they listen to the music because of the beat. But we also gotta see jada pa music sunde hain, what is it promoting? It's promoting what? Girls, drugs. ਕਿੰਨੇ ਗਾਣੇ ਦੇ about ਦਾਰੂ ਆ this and that, almost every singer, not even a single singer ਜਿਹੜਾ ਪੰਜਾਬ ਚੋਂ ਨਿਕਲਿਆ ਹੋਵੇ ਵੀ ਜਿਹਨੇ ਜੇ ਕੁੜੀ ਬਾਰੇ ਗੱਲ ਕਰ ਰਿਹਾ ਤੇ ਉਹ ਸ਼ਰਾਬ ਬਾਰੇ ਨਹੀਂ ਕਰੂਗਾ, ਸ਼ਰਾਬ ਬਾਰੇ ਨਹੀਂ ਕਰੂਗਾ, ਕੁੜੀ ਬਾਰੇ ਤਾਂ ਪੱਕਾ ਕਰਦਾ ਹੋਊਗਾ। and ਜਦੋਂ ਆਪਾਂ ਇਸ ਚੀਜ਼ ਬਾਰੇ ਗੱਲ ਕਰਦੇ ਹਾਂ, it's very sad ਕਿਉਂਕਿ ਸਾਡੇ ਲੋਕੀ culture ਤੇ religion, in my opinion, again I'm just, you could say I'm an immature stupid kid. In my opinion, I think, or a right-wing Sikh, right? In my opinion, I think ਸਾਡੇ community culture ਦਾ ਤੇ religion ਦਾ ਲੋਕਾਂ ਨੂੰ ਚੰਗੀ ਤਰ੍ਹਾਂ difference ਪਤਾ ਹੀ ਨਹੀਂ। ਤੁਸੀਂ ਕਹਿ ਸਕਦੇ ਕਿ ਜਿਹੜੇ mostly ਇੱਥੋਂ ਦੇ ਆ ਉਹਨਾਂ ਨੂੰ ਨਹੀਂ ਪਤਾ, ਪਰ ਕੀ ਲਾਈਕ ਜਿੱਦਾਂ ਹੁਣ ਲਾਈਕ ਜਿਹੜੇ ਇੰਟਰਨੈਸ਼ਨਲ ਕਈ ਉੱਥੇ ਆਉਂਦੇ ਆ, ਜਿੱਦਾਂ ਮੈਂ ਇਵਨ ਪਹਿਲਾਂ ਮੈਂ ਕੰਮ ਕਰਦਾ ਰਿਹਾ, ਦੇ ਗ੍ਰੇਟ, ਰਾਈਟ? ਉਹਨਾਂ ਨੇ ਮੈਨੂੰ ਦੱਸਦੇ ਗਏ ਕਿ ਲਾਈਕ ਤੂੰ ਲਾਈਕ ਤੇਰਾ ਕਲਚਰ ਕਿਹੋ ਜਿਹਾ, ਲਾਈਕ ਫੋਰ ਐਗਜ਼ਾਮਪਲ ਲਾਈਕ ਜਦੋਂ ਉਹਨਾਂ ਗੱਲਬਾਤ ਕਰਦਾ ਉਹ ਪੁੱਛਦੇ ਕਿ ਤੇਰੀ ਫੈਮਿਲੀ ਪਿੱਛੋਂ ਕਿੱਥੋਂ ਆ, and I was telling them, I think my family's from Amritsar, right? And they would say, "Oh, tu fir Majhe to wahan." I'm like, "Majha division." And I'll ask them when I was young, like I was 16, 17, I'm like, "Majha ki hunda, this and that." So by working with these guys, I got to know a lot about my culture, you know, background, things like that, right? Things ਜਿਹੜੇ ਚੀਜ਼ਾਂ ਪਤਾ ਨਹੀਂ ਗਿਆ। But the thing is, right now, like ਜਿਹੜੀਆਂ ਆਪਾਂ ਚੀਜ਼ਾਂ ਵੇਖਦੇ ਆ, ਕਿੰਨੇ ਸਾਡੇ ਲੋਕੀ ਇੱਥੇ ਆਉਂਦੇ ਜਿਹੜੇ ਕਹਿੰਦੇ ਕਿ ਤੁਸੀਂ ਜੇ ਗੱਡੀ ਲੈ ਲਈ ਨਾ, you made it. Exactly. Which honestly I feel bad for them ਕਿਉਂਕਿ ਮੈਂ ਕੰਮ ਤੇ ਇਹੋ ਜਿਹੇ ਕਿੰਨਿਆਂ ਨਾਲ ਡੀਲ ਕਰਦਾ ਜਿਹੜੇ ਰੋਂਦੇ ਆ, ਜਿਹੜੇ ਪਛਤਾਉਂਦੇ ਆ ਕਿ ਆਪਾਂ ਗੱਡੀ ਕਿਉਂ ਲਈ, ਕਿਉਂਕਿ ਉਹ ਕਹਿੰਦੇ ਕਿ ਭਾਜੀ ਸਾਨੂੰ ਲੱਗਾ ਕਿ ਜੇ ਆਪਾਂ ਗੱਡੀ ਲੈ ਲਈ ਆਪਾਂ ਲਾਈਕ we made it, right?
but it's sad to see because ਉਹ ਪਛਤਾਉਂਦੇ ਕਿ ਸਾਡੀ ਕੱਲੀ ਮਾਂ ਪਿੱਛੇ ਆ ਅਸੀਂ ਪੈਸੇ ਇੰਡੀਆ ਭੇਜਣੇ ਆ but ਕਹਿੰਦੇ we're paying so much for insurance, we're paying so much for the car, ਕੰਮ slow ਹੋਇਆ ਪਿਆ, everybody says the same way, ਕੰਮ slow ਹੋਇਆ ਪਿਆ. So to see things like that, it is sad, but at the end of the day ਜਦੋਂ ਕੋਈ ਵੀ ਬੰਦਾ ਕੋਈ car dealership ਤੇ ਜਾਂਦਾ ਆ, the car dealership, they don't hold a gun to their head ਕਿ ਗੱਡੀ ਲੈਣਾ one thing is though, ਜਿੰਨੇ ਵੀ ਲੋਕਾਂ ਨਾਲ ਮੈਂ ਗੱਲ ਕੀਤੀ ਭਾਵੇਂ ਥੋੜੇ ਬਹੁਤੇ ਵੀ ਹੋਊਗੇ ਜਿਨ੍ਹਾਂ ਨੂੰ ਗੱਡੀਆਂ ਦੀ ਪ੍ਰੋਬਲਮ ਆ, ਉਹ ਕਹਿੰਦੇ ਕਿ ਉਹਨਾਂ ਨੂੰ ਕਿਸੇ ਨੇ ਗਾਈਡ ਨਹੀਂ ਕੀਤਾ ਐਜ਼ ਅ ਕਮਿਊਨਿਟੀ. ਜੇ ਕੋਈ ਬੰਦਾ ਆਪਣੇ ਅੰਕਲ ਉਂਕਲ ਜਿਹੜੇ ਹੈਗੇ ਇਹਨਾਂ ਕੋਲ ਡੀਲਰਸ਼ਿਪ ਆ ਜਾਂ ਬੈਂਕ 'ਚ ਲੱਗੇ ਆ ਜਾਂ ਗਰੋਸਰੀ ਸਟੋਰਾਂ 'ਚ ਲੱਗੇ ਜਾਂ ਕਿਤੇ ਵੀ ਕੰਮ ਕਰ ਸਕਦੇ ਆ, I would like to assume ਕਿ ਜੇ ਕੋਈ ਯੰਗ ਬੰਦਾ ਆਉਂਦਾ ਆ, they would try to give them the best financial advice possible. But those businesses won't succeed as much the other ones. I mean, yeah, well, I mean, it's not everything right is about the money play, right? ਇੱਥੇ ਆ ਕੇ ਅਸੀਂ ਹਾਰਦੇ ਆ. Yeah. You know why this all problem is in our community? ਤੇ ਇੰਨੀ ਤਗੜੀ ਕਿਉਂ ਜਾਂਦੀ ਹੈ ਕਾਲਿਆਂ 'ਚ ਤੇ ਸਾਡੇ 'ਚ ਕਦੇ ਦੇਖਿਓ, ਸੌਰੀ ਟੂ ਸੇ ਬਟ ਫੈਕਟ ਹੈ, ਕਿਉਂਕਿ ਉਹਨਾਂ ਦੀ ਜਿਹੜੀ ਕਮਿਊਨਿਟੀ ਹੈ ਉਹ ਵੀ ਬਲਿੰਗ ਨੂੰ ਚੇਜ਼ ਕਰਦੀ ਹੈ, ਸਾਡੀ ਵੀ ਓਵਰਨਾਈਟ ਬਲਿੰਗ ਸਵਾਦ ਆ ਜਾਵੇ ਤਾਂ ਹੀ. So ਜਿੱਦਾਂ like ਆਪਣੇ ਹੁਣ ਸਿੱਖੀ 'ਚ like we have the 5 sins like low, moh and things like that. ਕਾਮ ਕ੍ਰੋਧ ਲੋਭ ਮੋਹ, right? So ਆਪਣੇ ਲੋਕੀ ਇਸ ਚੀਜ਼ 'ਚ ਕਿੰਨੇ ਫਸੇ ਹੋਏ ਪਿਆ. I'm part of it too. ਚਲੋ ਉਸ ਕੰਟੈਕਸਟ 'ਚ ਮੈਂ ਇੱਕ ਗੱਲ ਕਰਦਾ to be honest, what I believe, ਮਹਾਰਾਜ ਨੇ ਕਿਹਾ ਵੀ ਉਹ ਸਾਰੀਆਂ ਚੀਜ਼ਾਂ ਜ਼ਰੂਰੀ ਆ ਬਟ ਇੱਕ ਹੱਦ ਤੱਕ, ਵਿਦਆਊਟ ਕਾਮ ਦੇ ਅਸੀਂ ਬੈਠੇ ਨਹੀਂ ਹੋਣਾ ਸੀਗਾ. ਕ੍ਰੋਧ ਇੱਕ ਜਦੋਂ ਵਕਤ ਤੇ ਆਊਗਾ ਚੰਡੀ ਦੀ ਵਾਰ, ਰਾਈਟ, ਉਹ ਸਾਰਾ ਕੁਝ everything is but in a limitation. But in our like again ਮੈਂ ਕੋਈ it's not like ਮੈਂ ਇੰਨਾ ਦੁੱਧ ਦਾ ਧੋਤਾ ਹੋਇਆ whatever you call it, right, like ਅਸੀਂ ਵੀ ਨਹੀਂ ਹੈਗੇ, ਮੈਂ ਬਹੁਤ ਦਿਲ ਦਾ ਸਾਫ਼ ਆ, ਮੈਨੂੰ ਇੰਨਾ ਪਾਠ ਹੁੰਦਾ ਜਾਂ ਇੱਦਾਂ ਦਾ, it's nothing like that. I can say I'm a ਮੂਰਖ. I'm not a good guy. In my opinion, I don't think I'm a good guy. I don't think I'm the greatest person that I possibly could be. ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, right? Exactly. So but in our community right now, ਤੁਸੀਂ ਕਿਸੇ ਵੀ ਚੀਜ਼ 'ਚ ਵੇਖ ਲਓ, for example ਜਿੱਦਾਂ ਹੁਣ ਕਈ ਆਪਾਂ ਵੀਡੀਓ ਦੇਖਦੇ ਹਾਂ ਕਿ ਗੈਸ ਤੇ ਚੋਰੀਆਂ ਹੁੰਦੀਆਂ, ਕੋਈ ਮੇ ਵੀ ਕਈ ਲੋਕੀ ਕਾਲੇ ਹੋ ਗਏ ਗੋਰੇ ਹੋ ਗਏ, ਸਾਡੇ ਲੋਕੀ ਕਮੈਂਟ 'ਚ ਕਹਿੰਦੇ ਇਸ ਕਮਿਊਨਿਟੀ ਆਹ ਕਮਿਊਨਿਟੀ ਰੋਂਗ ਆ. ਜਦੋਂ ਕੋਈ ਵੀ ਹੋਰ ਕਮਿਊਨਿਟੀ ਕੁਝ ਕਰਦੇ ਆਪਾਂ ਉਂਗਲਾਂ ਕਰਦੇ ਕਿ ਆਹ ਕਮਿਊਨਿਟੀ ਰੋਂਗ ਆ, ਪਰ ਹੁਣ ਤੁਸੀਂ ਵੇਖੋ ਕਿ ਅਸੀਂ ਕੀ ਕਰਨ ਰਹੇ ਆ. ਸਾਡਾ we have a drinking problem. ਹੁਣ ਲਾ ਦੇਣ ਜਦੋਂ ਲੋਕੀ ਗੇੜੀਆਂ ਮਾਰਦੇ ਆ, ਫॉर ਸਮਨ ਜਿਹੜਾ ਇੱਥੋਂ ਦਾ ਜੰਮਿਆ ਆ, ਤੁਸੀਂ ਤੇ I guess ਤੁਹਾਨੂੰ ਇੰਡੀਆ ਬਾਰੇ ਵੀ ਪਤਾ, ਇੱਥੋਂ ਬਾਰੇ ਪਤਾ, can you explain me what is the whole process ਕਿ ਗੇੜੀਆਂ ਲਾਉਣ ਦਾ ਕੀ ਆ, what's so cool about it? ਗਾਣਿਆਂ ਨੇ ਪ੍ਰਮੋਟ ਕੀਤਾ ਹੋਇਆ ਗੇੜੀ ਐਂਡ ਆਲ ਸਟਫ ਦੈਟ. ਗਾਣੇ ਨੂੰ ਵੀ ਮੈਂ ਬਾਅਦ 'ਚ ਬਲੇਮ ਕਰੂੰਗਾ, ਇਹ ਵੈਸੇ ਨਾ ਕਲਚਰ ਜਿਵੇਂ ਉਹ ਐਵੇਂ ਮੇਲੇ ਲੱਗ ਗਏ ਮੂੰਹ ਚੱਕ ਕੇ ਬਿਨਾਂ ਸੈਂਸ ਦੇ, right? So I just want to put into perspective because ਜਦੋਂ ਕੋਈ ਬੰਦਾ ਸਾਡੀ ਕਮਿਊਨਿਟੀ ਜਾਂ ਕੋਈ ਸਾਡੀ ਧੀ ਭੈਣ ਨੂੰ ਕੁਝ ਕਹੇ, ਅਸੀਂ ਕਹਿੰਦੇ ਕਿ ਲੈ ਇਹਦੀ ਹਿੰਮਤ ਕਿੱਦਾਂ ਹੋਈ ਕਰਨ ਦੀ. ਪਰ ਜੇ ਹੁਣ ਸਾਡੇ ਲੋਕੀ ਗਾਣੇ ਲਾ ਕੇ ਕੁੜੀਆਂ ਦੇ ਪਿੱਛੇ ਪਲਾਦੇ ਜਾਣ ਡਿਆ, in my opinion I find that borderline is messed up, right? So ਤੁਸੀਂ just imagine ਕਿ ਤੁਸੀਂ ਇੱਕ ਕਮਿਊਨਿਟੀ ਰਹਿਣ ਦੇ ਜੇ ਤੇ ਕੋਈ ਬਾਹਰ ਦਾ ਬੰਦਾ, ਪੰਜਾਬੀ ਨਹੀਂ ਕੋਈ ਹੋਰ, ਗਾਣੇ ਲਾ ਕੇ ਤੁਹਾਡੀ ਧੀ ਜਾਂ ਤੁਹਾਡੀ ਮਾਂ ਭੈਣ ਦੇ ਪਿੱਛੇ ਗੱਡੀ 'ਚ ਜਾਊਗਾ, how would you feel? ਤੁਸੀਂ ਕੀ ਕਹੋਗੇ? You're gonna say screw that person. But on ਸਾਡੇ ਲੋਕੀ we're doing kind of the same shit, right? But it's global, don't you think so? It is. Nicki Minaj, Drake, the songs which they are promoting, right? ਜੇ ਅਸੀਂ ਉੱਧਰੋਂ ਭੱਜਾਂਗੇ ਇੱਧਰ ਆਵਾਂਗੇ, this is a global shit. ਤੇ ਪਤਾ ਲਾਈਫ ਦੇ ਅੰਦਰ the thing which we were taught being a kid and even in a religion, ਵੀ ਜੇ ਨਿੱਤ ਉੱਠਣਾ ਨਿੱਤ ਆਉਣਾ, ਵੀ ਉਹ ਜਿਹੜੀ ਚੀਜ਼ ਹੈ ਕਲਚਰ ਹੈ, ਦੁਨੀਆ ਹੁਣ ਉਸ ਲੈਵਲ ਤੇ ਆ ਚੁੱਕੀ ਹੈ ਵੀ ਉਹ ਪ੍ਰੈਕਟੀਕੈਲਿਟੀ ਨੂੰ ਜੇ ਕੋਈ ਜੈਨੂਇਨ ਕਰਦਾ ਨਾ ਉਹਨੂੰ ਪਾਗਲ ਕਿਹਾ ਜਾਂਦਾ. ਪਰ ਬ੍ਰਦਰ ਗੱਲ ਪਰ ਆਇਆ ਕਿ ਉਹ ਕਮਿਊਨਿਟੀ ਤੇ ਸਾਡੀ ਕਮਿਊਨਿਟੀ ਡਿਫਰੈਂਟ ਆ. ਸਾਡੇ ਮੋਰਲਸ ਡਿਫਰੈਂਟ ਆ. ਜਿੱਦਾਂ ਸਾਡੇ ਮਾਂ ਪਿਓ ਨੇ ਰੀਜ਼ ਕੀਤਾ ਉਹ ਡਿਫਰੈਂਟ ਆ. ਸਾਡੇ ਰਿਲੀਜਨ ਜੋ ਸਾਨੂੰ ਕਹਿੰਦਾ ਉਹ ਡਿਫਰੈਂਟ ਆ. we're different. ਸਾਡੇ ਸਭ ਤੋਂ ਨਾਲੇ ਫਰੈਸ਼ ਹੈ, ਇਹ ਵੀ ਨਹੀਂ ਵੀ ਬੜੀ ਐਂਸ਼ੀਐਂਟ ਗੱਲ ਆ. we're not like obviously ਹਰ ਕੋਈ ਕਰਦਾ this thing about messed up stuff about whatever. But we need to be concerned about ਆਪਾਂ ਕਿਹੜੀ direction ਜਾਂਦੇ ਆ, because we gotta look at what is our next generation gonna do. For example, for me, ਮੈਂ ਹੁਣ ਗੱਲਾਂ ਕਰਨਾ, I'm not the greatest person. Obviously, I don't even know how to read like do part in Punjabi. I gotta do it in English. But again, ਜਦੋਂ ਮੈਂ ਕੋਈ ਸਟੂਡੈਂਟ ਨੂੰ ਦੇਖਦਾ ਆ, when I see that in the ਉਹ ਗਲਤ ਰਾਹ ਜਾਂਦੇ ਆ, ਮੈਂ ਉਹਨਾਂ ਨੂੰ ਵੇਖ ਕੇ ਨਾ ਕਿ like I'm like, yo, this person is so lucky. Like ਇਹਨੂੰ ਪੰਜਾਬੀ ਪੜ੍ਹਨੀ ਲਿਖਣੀ ਆਉਂਦੀ ਆ. And he can do part. He can anytime open up a Gurkha Sahib and do part, right? Obviously, you need Gurmukhi and things like that for a certain part. But I look at that and I'm like, yo, like this guy is so lucky. Like he can do that.
but again it's But some people of the, be watching you and saying ਇਹ ਇੱਥੇ born ਹੋਇਆ ਹੈ ਕਿੰਨਾ yeah, lucky ਹੈ but again it's some of the things that they take for ungranted, just like me ਉਹ ਮੈਨੂੰ ਵੇਖ ਕੇ ਵੀ ਕਹਿ ਸਕਦੇ ਕਿ ਇਹਦੇ ਕੋਲ ਕਿੰਨੀਆਂ ਚੀਜ਼ਾਂ ਜਿਹੜੀਆਂ he doesn't take for exactly granted. exactly But so kind of talking about that, like coming even- back to it, yeah, ਜਿਹੜੀ morally ਆਪਣੀ corruption ਹੈ ਨਾ that's something way beyond, and ਉਹਦੀ And- roots ਤੱਕ ਜਾ ਕੇ ਆਪਾਂ blame ਕਰ ਸਕਦੇ ਹਾਂ And honestly, governments like, ਨੂੰ and all ਨੂੰ yeah ਜਿੱਦਾਂ ਵੀ ਹੁਣ ਮੈਂ ਕਿੰਨੇ ਵੀ ਮਹੀਨੇ ਸਪੈਂਡ ਕੀਤੇ ਲੋਕਾਂ ਨਾਲ ਗੱਲਬਾਤ ਕਰਦੇ ਆ, one thing we can do, ਆਪਾਂ we shouldn't be pointing the finger at anybody. ਆਪਾਂ ਕੇਵਲ ਉਂਗਲ ਨਹੀਂ ਕਰ ਸਕਦੇ. We can't say ਕਿ ਇਹਦੇ ਕਰਕੇ ਆ ਹੋਣ ਡਿਆ, ਇਹਦੇ ਕਰਕੇ ਹੋਣ ਡਿਆ. We gotta take accountability for the actions of our community members. And also ਜੇ ਆਪਾਂ ਕਹੀਏ ਕਿ ਆਪਾਂ ਬਾਹਰ ਕਿਹਨੂੰ ਸਪੋਰਟ ਲਈ ਮੰਗ ਸਕਦੇ ਆ, I feel like ਬਾਹਰ ਤੁਸੀਂ ਕਿਸੇ ਨੂੰ ਵੀ ਸਪੋਰਟ ਮੰਗ ਲਓਗੇ, it's gonna be an issue. ਇੱਥੇ ਮੈਂ ਇੱਕ ਇੰਟਰਵਿਊ ਕਰਦਾ, what about ਗੁਰਦੁਆਰੇ you want to talk about I it? have no idea how that works. ਸੋ ਭਾਈ ਜੋ ਇੰਨੀਆਂ ਤੁਸੀਂ ਦੱਸ ਰਹੇ ਗੱਲਾਂ, ਇਹ 'ਚ ਹੋਰ ਵੀ ਕੋਈ ਇਹੋ ਜਿਹੀਆਂ ਸਟੋਰੀਜ਼ ਹੈਗੀਆਂ ਨੇ ਆਪਣੇ? Of course, every day, like ਹੁਣ ਜਿੱਦਾਂ ਹਰ ਹਫਤੇ ਲੋਕੀ ਸਾਨੂੰ ਰਿਪੋਰਟ ਕਰਨ ਆਉਂਦੇ, ਹਰ ਕਿਸੇ ਦੀ ਡਿਫਰੈਂਟ ਸਟੋਰੀ ਆ ਹਨਾ. ਈਵਨ ਜੇ ਕੰਮ ਤੋਂ ਵੀ ਨਾ ਕਹੋ, ਜਦੋਂ ਬਾਹਰ ਮੈਂ ਲੋਕਾਂ ਨੂੰ ਮਿਲਦਾ, ਹਰ ਇੱਕ ਦੀ ਡਿਫਰੈਂਟ ਸਟੋਰੀ ਆ, ਰਾਈਟ? For example, ਇੱਕ ਮੁੰਡਾ ਹੈਗਾ, obviously I'm not gonna say his name, but he was 24, and this was like 6 months ago. ਸਾਨੂੰ ਆਉਂਦਾ ਹੈਗਾ, ਮਿਲਦਾ ਹੈਗਾ, ਪਰ ਉਹ literally he was totally drugged up, ਪੂਰਾ ਨਸ਼ੇ ਤੇ ਹੈਗਾ, right? And I spoke to some of my managers and stuff. I said like, yo, like ਇਹਦਾ ਤੇ ਕੋਈ ਨਹੀਂ ਹੈਗਾ, like ਆ ਬੱਸ ਸਟੇਸ਼ਨ ਤੇ ਸੌਣ ਡਿਆ ਆ, his situation is really rough. I'm like, ਜਾਣੇ ਅੱਜ ਮਰ ਜਾਣਾ, ਇਹਨੇ ਕੱਲ੍ਹ ਮਰ ਜਾਣਾ because of overdose. I'm like, what can we do to help? After like ਮੁੰਡੇ ਨਾਲ ਵੀ ਗੱਲਬਾਤ ਕਰਕੇ ਉਹਦੇ ਮਾਂ ਪਿਓ ਦਾ ਇੰਡੀਆ ਦਾ ਨੰਬਰ like you know ਮੈਨੂੰ ਮਿਲਿਆ, and then obviously like it's obviously a big confidential thing as well. I can't share like Exactly information what he has, because at the end of the day he's our client. And then I went back and forth with the management, but they were very understanding about what's happening, right? Because again, they have families and stuff like that too. So they said, okay, you know what, call his family, see what can be done, right? So ਮੈਂ ਉਹਦੇ ਫੈਮਿਲੀ ਨੂੰ ਫੋਨ ਕੀਤਾ, right? And I said, hi, like ਆ ਮੇਰਾ ਨਾਂ ਹੈ, ਮੈਂ ਇੱਥੋਂ ਬੋਲਣ ਡਿਆ, ਮੈਂ ਤੁਹਾਡੇ ਸਨ ਬਾਰੇ ਬੋਲਣ ਡਿਆ, right? And obviously ਮੈਂ ਕਿਹਾ ਉਹ ਆ ਨਾ ਸੋਚੀ ਕੋਈ ਸਕੈਮਰ ਫੋਨ ਕਰਨ ਡਿਆ. So I gave him, ਮੈਂ ਕਿਹਾ ਆਹ ਡੇਟ ਆਫ ਬਰਥ ਤੇ ਆਹ ਤੁਹਾਡਾ ਮੁੰਡਾ ਆ. ਕਹਿੰਦਾ ਹਾਂਜੀ ਸਾਡਾ ਮੁੰਡਾ ਕਿੱਥੇ ਲੱਭਿਆ, ਕੀ ਹੋਇਆ ਲਾਈਕ ਕੁਝ ਹੋ ਗਿਆ ਦੱਸਣ ਦਾ, right? And then ਮੈਂ ਉਹਨੂੰ ਪੁੱਛਿਆ ਕਿ ਤੇਰੀ ਲਾਸਟ ਟਾਈਮ ਨਾਲ ਗੱਲ ਕਦੋਂ ਹੋਏਗੀ? ਕਹਿੰਦੀ ਕਿ 9 ਮਹੀਨੇ ਹੋ ਗਏ, ਇਹਨੇ ਸਾਨੂੰ ਕੋਈ ਫੋਨ ਨਹੀਂ ਕੀਤਾ, right? And then I asked him, like, ਕੀ ਤੁਸੀਂ ਲਾਈਕ ਤੁਹਾਡਾ ਕੋਈ ਫੈਮਿਲੀ ਮੈਂਬਰ ਇੱਥੇ ਹੈਗਾ ਆ ਜਿਹੜਾ ਇੱਥੇ ਆ ਕੇ ਦੀ ਹੈਲਪ ਕਰ ਸਕਦਾ ਆ, ਜਾਂ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਕਜ਼ਨ ਹੈਗਾ ਜਿਹੜਾ ਇਹਨੂੰ ਰੱਖ ਸਕਦਾ, ਇਹਦੀ ਕਾਉਂਸਲਿੰਗ, ਇਹਦੀ ਦਵਾਈ ਸ਼ੁਰੂ ਕਰ ਸਕਦਾ ਆ? ਅਤੇ ਉਹ ਕਹਿੰਦੇ ਕਿ ਸਾਡਾ ਬਾਹਰ ਕੋਈ ਵੀ ਨਹੀਂ ਆਉਣਾ. ਅਤੇ ਮੈਂ ਕਿਹਾ ਕਿ ਕੀ ਤੁਸੀਂ ਆਪਣਾ ਵੀਜ਼ਾ ਲਵਾ ਕੇ ਇੱਥੇ ਆ ਸਕਦੇ ਜੇ? ਐਂਡ ਉਹਦੇ ਡੈਡ ਨੇ ਲਾਈਕ ਸਿੱਧਾ ਕਹਿ ਦਿੱਤਾ ਕਿ ਅਸੀਂ ਕੁਝ ਕਰ ਹੀ ਨਹੀਂ ਸਕਦੇ. ਕਹਿੰਦੇ ਕਿ ਅਸੀਂ ਇਹਦੇ ਨਾਲ ਹਰ ਇੱਕ ਚੀਜ਼ ਕੋਸ਼ਿਸ਼ ਕੀਤੀ ਕਿ ਇਹਦੀ ਹੈਲਪ ਹੋ ਜਾਏ. ਕਹਿੰਦੇ ਕਿ ਇਹਨੂੰ ਆਏ ਨੂੰ 1.5 ਸਾਲ ਹੋ ਗਿਆ, 9 ਮਹੀਨੇ ਹੋ ਗਏ, ਇਹਨੇ ਸਾਡੇ ਨਾਲ ਗੱਲ ਕੀਤੀ ਨਹੀਂ ਆ. ਕਹਿੰਦਾ ਕਿ ਮੇਰੇ 2 ਪੋਤੇ ਆ, ਕਹਿੰਦਾ ਇੱਕ ਵੀ ਬਾਹਰ ਮੈਂ ਆਸਟ੍ਰੇਲੀਆ ਭੇਜਿਆ, ਉਹ ਠੀਕ ਠਾਕ ਆ, ਪਰ ਕਹਿੰਦਾ ਕਿ ਮੈਂ ਇਹਨੂੰ ਭੇਜ ਕੇ ਮੈਂ ਇੰਨਾ ਪਛਤਾਉਂਦਾ ਨਾ, ਕਹਿੰਦਾ ਮੈਂ ਦੱਸ ਨਹੀਂ ਸਕਦਾ. ਕਹਿੰਦਾ ਕਿ ਇੰਨਾ ਇੰਡੀਆ ਹੁਸ਼ਿਆਰ ਹੁੰਦਾ, ਇੰਨਾ ਵਧੀਆ ਹੁੰਦਾ ਹੈਗਾ, ਪਰ ਬਾਹਰ ਜਾ ਕੇ ਮੈਨੂੰ ਪਤਾ ਕਿ ਨਸ਼ਾ ਇਹਨੇ ਯੂਜ਼ ਕਰਨਾ ਸ਼ੁਰੂ ਕੀਤਾ ਹੈ, ਕਿਉਂਕਿ ਇੰਡੀਆ ਵੀ ਕਰਦਾ ਹੈਗਾ. ਅਸੀਂ ਕਲੀਨਿਕ ਭੇਜ ਕੇ ਸਾਫ਼ ਕਰਕੇ ਇਹਨੂੰ ਬਾਹਰ ਫੇਰ ਕੈਨੇਡਾ ਭੇਜਿਆ, ਪਰ ਬਾਹਰ ਜਾ ਕੇ ਕੁਝ ਮਹੀਨਿਆਂ ਬਾਅਦ ਉਹਨੇ ਕਰਨਾ ਸ਼ੁਰੂ ਕਰਤਾ. ਅਤੇ ਮੈਂ ਉਹਦੇ ਡੈਡ ਨੂੰ ਆਖਿਆ, ਮੈਂ ਤੁਸੀਂ ਲਾਈਕ ਤੁਹਾਡਾ ਜਿਹੜਾ ਸਨ ਜਿਹੜਾ ਆਸਟ੍ਰੇਲੀਆ ਉਹ ਇੱਥੇ ਆ ਸਕਦਾ ਹੈ, ਜਾਂ ਤੁਸੀਂ ਆ ਸਕਦੇ ਜਿਹਦੀ ਹੈਲਪ ਕਰਨ? ਐਂਡ ਦੈਨ ਹੀ ਲਿਟਰਲੀ ਕਹਿੰਦਾ, ਉਹਨਾਂ ਦਾ ਡੈਡ ਕਹਿੰਦਾ ਕਿ ਮੈਂ ਭਾਅ ਜੀ ਮੈਂ ਤੁਹਾਨੂੰ ਦੱਸਦਾ ਕਿ ਮੈਂ ਦੋਧੀ ਹਾਂ. ਕਹਿੰਦਾ ਕਿ ਮੈਨੂੰ ਪਤਾ ਕਿ ਮੈਂ ਕਿੰਨੀ ਮੁਸ਼ਕਿਲ ਨਾਲ ਮੈਂ ਆਪਣੇ ਨਿਆਣੇ ਨੂੰ ਬਾਹਰ ਭੇਜਿਆ ਅਤੇ ਕਿੰਨਾ ਮੇਰੇ 'ਤੇ ਕਰਜ਼ਾ ਆ. ਕਹਿੰਦਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ. ਕਹਿੰਦਾ ਕਿ ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਇਸ ਬੰਦੇ ਦੀ ਹੈਲਪ ਇਸ ਮੇਰੇ ਪੁੱਤ ਦੀ ਹੈਲਪ ਹੋ ਜਾਏ. ਐਂਡ ਦੈਨ ਲਾਈਕ ਇਟ ਬ੍ਰੋਕ ਮਾਈ ਹਾਰਟ. ਬਟ ਉਹਦੇ ਡੈਡ ਨੇ ਸਿੱਧਾ ਗੱਲ ਕਹਿ ਦਿੱਤੀ ਕਿ ਭਾਅ ਜੀ ਸਾਡੇ ਲਈ ਭਾਵੇਂ ਅੱਜ ਮਰ ਜੇ ਸਾਨੂੰ ਦੁੱਖ ਹੋਊਗਾ, ਭਾਵੇਂ ਕੱਲ੍ਹ ਮਰ ਜੇ ਸਾਨੂੰ ਦੁੱਖ ਹੋਊਗਾ, ਪਰ ਅਸੀਂ ਕੁਝ ਕਰ ਹੀ ਨਹੀਂ ਸਕਦੇ. ਐਂਡ ਆ ਇੱਕ ਪਿਓ ਆਪਣੇ ਲਾਈਕ 24 year old ਬਾਰੇ ਕਹਿਣ ਡਿਆ ਆ. And at that point, I'm like, yo, what do I do, right? So ਮੈਨੂੰ ਆਖਿਆ, ਮੈਂ ਕਿਹਾ ਫਿਰ ਇਹਨੇ ਕਰਨਾ ਕਿ I'm like, yo, he's gonna die, like ਇਹਦੀ ਵੀ ਦੇਖਭਾਲ ਕਰਦੇ ਕੋਈ ਨਹੀਂ ਹੈਗਾ. I'm like, he's gonna end up like just overdosing and dying. And then all his dad said was like, ਜੇ ਕੋਈ angel group ਹੈਗੇ ਜਿਹੜੀ ਹੈਲਪ ਕਰ ਸਕਦੇ ਫਿਰ ਤੁਸੀਂ ਕੁਝ ਕਰ ਲਓ. I don't know what it was, but I think India 'ਚ ਕੋਈ angel group ਇਹੋ ਜਿਹੇ ਹੈਗੇ ਜਿਹੜੇ like ਉੱਦਾਂ ਹੀ ਇੰਡੀਆ ਹੈਗੇ ਜਿਹੜੇ ਹੈਲਪ ਕਰ ਸਕਦੇ ਆ. And I said, ਇੱਥੇ ਇਹੋ ਜਿਹੀ ਕੋਈ ਚੀਜ਼ ਨਹੀਂ ਆ. And ਉਹਨੇ ਬਸ she just hung up the phone and then that's it. Never heard again. ਅਤੇ ਉਹ ਮੁੰਡੇ ਦਾ ਕੀ ਬਣਿਆ? Oh, he got arrested again. He ended up getting rearrested for something else. So ਉਹਨੂੰ he doesn't need to report any more to us. ਜਿੱਦਾਂ ਹੁਣ ਮੈਂ ਤੁਹਾਨੂੰ ਫੋਨ ਦਿਖਾਈਆਂ, ਕਿੰਨੇ ਲੋਕਾਂ ਦੇ ਮੈਸੇਜ ਆਉਂਦੇ ਜਿਹੜੇ ਕਹਿੰਦੇ ਕਿ ਸਾਡਾ ਬ੍ਰਦਰ ਸਾਨੂੰ ਪਤਾ ਨਹੀਂ ਕਿੰਨੇ ਟਾਈਮ ਅਸੀਂ ਗੱਲਬਾਤ ਨਹੀਂ ਕੀਤੀ. ਅਤੇ ਜਦੋਂ ਮੈਂ ਇਹਨਾਂ ਨੂੰ ਟੈਂਟਾਂ 'ਚ ਮੈਨੂੰ ਲੱਭਦੇ ਆ, ਅਤੇ ਮੈਂ ਉਹਨਾਂ ਨੂੰ ਕਹਿੰਦਾ ਮੈਂ ਯੋ ਲਾਈਕ ਤੇਰੀ ਸਿਸਟਰ ਦਾ ਤੇਰੇ ਬ੍ਰਦਰ ਇਨ ਲਾ ਦਾ ਮੈਨੂੰ ਨਿੱਤ ਫੋਨ ਆਉਂਦਾ ਆ. ਆਈ ਕੈਨ ਸ਼ੋ ਯੂ ਦ ਪਿਕ, ਜਿਹੜੇ ਮੈਂ ਮੁੰਡੇ ਦੀ ਫੋਟੋ ਦਿਖਾਈ ਸੀਗੀ. ਮੈਂ ਕਿਹਾ ਉਹਨਾਂ ਦਾ ਨਿੱਤ ਫੋਨ ਆਉਂਦਾ, ਉਹ ਤੇਰੀ ਹੈਲਪ ਕਰਨ ਲਈ ਰੈਡੀ ਆ ਹੈ ਨਾ. ਕਹਿੰਦੇ ਕਿ ਇੱਥੇ ਪੈਸੇ ਭੇਜ ਦਾਂਗੇ, ਤੇਰੀ ਟਿਕਟ ਕਰਾ ਕੇ ਇੰਡੀਆ ਭੇਜ ਦਾਂਗੇ. ਮੁੰਡਾ ਕਹਿੰਦਾ ਕਿ ਮੇਰਾ ਪਾਸਪੋਰਟ ਗਵਾਚਿਆ ਪਿਆ, ਕਿੰਨੇ ਚੋਰੀ ਕਰ ਲਿਆ ਹੈ ਨਾ.
ਤੇ ਉਹਨਾਂ ਨਾਲ ਗੱਲ ਕਰੋ ਕਿ ਕੀ ਤੂੰ ਹੈਲਪ ਚਾਹੁੰਦਾ? ਹਾਂ ਮੈਂ ਹੈਲਪ ਚਾਹੁੰਦਾ ਆ। ਤੇ ਮੈਂ ਕਿਹਾ ਚੱਲ ਆ ਜਾ, ਤੈਨੂੰ ਆਪਾਂ ਕਿਤੇ Airbnb ਕਰ ਦਿੰਦੇ ਆ। Again, ਮੇਰੇ ਲਈ ਵੀ that it's a big risk as well too, right? 'Cause Yeah. it's a liability. ਜੇ ਉਹ ਕੋਈ damage ਕਰੇਗਾ, who's gonna pay for it? You. I'm gonna pay Yeah. for it, right? ਪਰ ਉਹ ਕਹਿੰਦੇ ਕੋਈ ਨਾ like ਮੈਂ ਆਪਣੇ ਆਪ ਕਰ ਲੂੰਗਾ this and that, right? ਤੇ ਮੈਂ ਕਿਹਾ ਓਕੇ ਤੂੰ ਆਪਣੀ ਫੈਮਿਲੀ ਨਾਲ ਹੁਣ ਗੱਲ ਕਰ ਲਾ, ਹੁਣ ਤੂੰ ਲੱਭ ਗਿਆ। ਮੈਂ ਕਿਹਾ ਤੂੰ ਕਿੰਨਾ ਟਾਈਮ ਹੋ ਗਿਆ ਤੂੰ ਆਪਣੀ ਫੈਮਿਲੀ ਨਾਲ ਗੱਲਬਾਤ ਕੀਤੀ, ਪਰ ਹੁਣ ਤੂੰ ਲੱਭ ਗਿਆ, ਤੂੰ ਆਪਣੀ ਫੈਮਿਲੀ ਨਾਲ ਗੱਲ ਕਰ। ਪਰ ਉਹਨਾਂ ਨੂੰ ਕਈਆਂ ਨੂੰ I guess ਕਈ ਸ਼ਰਮਿੰਦਾ ਹੀ ਇੰਨੇ ਕਹਿੰਦੇ ਕਿ ਅਸੀਂ ਗੱਲ ਕਰ ਹੀ ਨਹੀਂ ਸਕਦੇ। Yeah, exactly. It's not right? anything to be proud of. So ਪਰ ਮੈਂ ਕਿਹਾ ਕਿ ਪਰ ਉਹ ਮੈਂ ਕਿਹਾ ਤੇਰੀ ਸਿਸਟਰ ਦਾ, ਤੇਰੀ ਮਾਂ ਦਾ every other day ਮੈਨੂੰ ਫੋਨ ਆਉਂਦਾ, ਉਹ ਰੋਂਦੇ ਆ। Like obviously whoever cries they cry, but ਮੈਂ ਕਿਹਾ ਉਹ ਰੋਂਦੇ ਇੱਦਾਂ ਕਿ ਜਿੱਦਾਂ like ਕੋਈ ਮਰ ਗਿਆ ਹੁੰਦਾ ਆ। ਜਿੱਦਾਂ ਕੋਈ ਮਰ ਗਿਆ ਹੁੰਦਾ ਉੱਦਾਂ ਰੋਂਦੇ ਆ। What am I supposed to do, right? ਮੈਂ ਕਿਹਾ ਤੇਰੀ ਸਿਸਟਰ ਦਾ ਫੋਨ ਆਉਂਦਾ, she's having panic attacks, right? Like you gotta get a grip of things and see what you could do. But again ਉਹ ਕਹਿੰਦਾ ਕੋਈ ਨਾ like But ਜੇ ਵੀਰੇ ਇੰਨਾ ਦਿਮਾਗ ਚੱਲਦਾ ਹੋਵੇ ਤਾਂ ਨਸ਼ੇ 'ਚ ਹੀ ਨਾ ਪੈਣ। But again ਪਰ ਇੱਕ ਪਾਸੇ ਉਹ ਮੁੰਡਾ ਕਹਿੰਦਾ ਕਿ ਮੈਂ ਹੈਲਪ ਚਾਹੁੰਦਾ ਆ, ਪਰ ਇੱਕ ਪਾਸੇ ਜੇ ਮੈਂ ਕਹਿੰਦਾ ਕਿ ਆ ਜਾ ਕੁਛ ਕਰ ਲਾ ਦਿਸਣ ਦਾ, ਕਹਿੰਦਾ ਭਾਜੀ ਮੈਂ ਛੱਡ ਨਹੀਂ ਸਕਦਾ, ਕਹਿੰਦਾ I can't do it. Because even ਜੇ ਉਹਦੀ ਕਾਉਂਸਲਿੰਗ ਵੀ ਸ਼ੁਰੂ ਕਰ ਲਈ ਨਾ, ਉਹਨੂੰ ਫਿਰ ਵੀ ਦਵਾਈ ਦੀ ਲੋੜ ਆ। ਇੱਥੇ ਸਾਡੀਆਂ ਕਈ ਆਰਗੇਨਾਈਜੇਸ਼ਨ ਹੈਗੀਆਂ ਜਿਹੜੀਆਂ ਕਹਿੰਦੇ ਕਿ ਓਕੇ ਤੈਨੂੰ ਅਸੀਂ ਕਾਉਂਸਲਿੰਗ ਦਵਾ ਦਾਂਗੇ, ਪਰ ਜਦੋਂ ਆਪਣੀ ਇਨਟੇਕ ਕਰਦੇ ਉਹਨਾਂ ਨਾਲ ਕਾਉਂਸਲਿੰਗ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੇ ਆ, ਫਿਰ ਉਹਨਾਂ ਨੂੰ ਉਹ ਕਹਿੰਦੇ ਕਿ ਹਾਂ ਹੁਣ 2 ਮਹੀਨੇ ਦੀ ਵੇਟ ਆ for your counseling। ਬੰਦੇ ਦਾ ਮਾਈਂਡ ਚੇਂਜ ਹੋ ਜਾਂਦਾ ਆ। ਆਲਸੋ ਜਿਹੜੇ ਲੋਕਾਂ ਨੂੰ ਦਵਾਈ ਚਾਹੀਦੀ ਆ, a lot of ਜਿਹੜੇ ਲੋਕੀ ਕਾਉਂਸਲਿੰਗ ਸਾਡੇ ਆਫਰ ਕਰਦੇ ਆ, they don't pay for medication, and a lot of these guys ਜੇ ਉਹ ਚਾਹੁਣ ਕਿ ਨਸ਼ਾ ਛੱਡਣਾ ਆ, they need medication. So a lot of ਲੋਕੀ ਕਰਦੇ use Suboxone or Methadone, that's the two famous ones ਕਿ ਲੋਕੀ ਇੱਥੇ use ਕਰਦੇ ਆ। But again it takes ਉਹ ਪੈਸੇ ਲੱਗਦੇ ਆ, it's a couple $100. But again a lot of ਲੋਕਾਂ ਦੇ ਮਾਈਂਡਸੈਟ 'ਚ ਆ ਵੀ ਕਈਆਂ ਨੇ ਉਹਨਾਂ ਦੇ ਦਿਮਾਗ 'ਚ ਪਾਇਆ ਕਿ ਦਵਾਈ ਨਾਲ ਤੇ ਉਹ ਦਵਾਈ ਮਾੜੀ ਆ। ਮੈਂ ਨਹੀਂ ਕਹਿੰਦਾ ਕਿ ਦਵਾਈ ਵਧੀਆ ਆ। Obviously I honestly ਦਵਾਈ ਹੈਗੀ ਵਧੀਆ ਆ, but to a certain extent, right? ਨਸ਼ੇ ਤੋਂ ਦਵਾਈ ਬਹੁਤ ਹੀ ਵਧੀਆ ਆ। Because ਉਹ ਦਵਾਈ is controlled। ਜਦੋਂ ਨਸ਼ਾ ਕਰਦੇ ਤੁਹਾਨੂੰ ਕੁਝ ਨਹੀਂ ਪਤਾ ਕੀ ਆ। God forbid ਉਹ 'ਚ ਥੋੜਾ ਜਿਹਾ ਵੀ fentanyl ਨਾਲ ਕੋਈ laced ਹੋਈ, you're gonna drop dead, game over. That's it, you're done, right? ਜਿਹੜੀ ਦਵਾਈ ਆ obviously ਤੁਹਾਡੇ ਬਰਡਨ ਉਹ ਵੀ ਇੱਕ ਨਸ਼ਾ ਜਿਹਾ ਦਿੰਦੀ ਆ, but it's balanced, you can't die from that, right? Obviously ਤੁਹਾਨੂੰ you're gonna have to play around the dosage, maybe dosage ਜ਼ਿਆਦਾ ਕਰਨੀ ਪਊਗੀ। ਕਈ ਲੋਕ ਕਹਿੰਦੇ ਕਿ ਸਾਡੀ ਡੋਸੇਜ ਇੰਨੀ ਸਾਨੂੰ ਲਾਈਕ ਅਸੀਂ ਨੀਂਦ ਹੀ ਆ ਜਾਂਦੀ ਆ, ਸੋ ਉਹਨਾਂ ਨੂੰ ਕਹਿਣਾ ਪੈਂਦਾ ਕਿ ਓਕੇ ਗੋ ਟੂ ਯੂਰ ਡਾਕਟਰ ਐਂਡ ਲੋਅਰ ਇਟ। ਪਰ ਉਹ ਲੋਕ ਜਿਹਦੇ ਕੋਲ ਪੈਸੇ ਹੈਗੇ ਆ, ਜਿਹੜੇ ਕਾਉਂਸਲਿੰਗ ਜਾ ਸਕਦੇ, ਜਿਹੜੇ ਡਿਫਰੈਂਟ ਕਲੀਨਿਕ ਜਾ ਸਕਦੇ ਆ। ਤੇ ਉਹ ਡੋਜ਼ ਵੀ ਇਟਸ ਅ ਡਰਗ। It's kind of a drug, but it's controlled though, right? So ਕਹਿ ਲਓ ਕਿ ਜਿੱਦਾਂ for someone ਜੇ ਕਿ ਕੋਈ surgery ਹੁੰਦੀ ਆ, they will give them like really hard painkillers, which are also party drugs. Some people use it for party drugs. Yeah. Some like perks and stuff like that, right? Stuff like that, right? But again, you could use it as a party drug, but you can also have it as like a medication. But Suboxone and Methadone, ਉਹ ਬਾਅਦ ਤੁਹਾਡੀ body ਨੂੰ ਬਸ ਇੰਨੀ ਜ਼ਿਆਦਾ ਨਸ਼ੇ ਦੀ ਫੀਲ ਨਹੀਂ ਹੁੰਦੀ ਬਾਅਦ, right? But obviously ਕਈ ਲੋਕੀ ਕਹਿੰਦੇ ਕਿ ਸਾਨੂੰ ਦਵਾਈ ਸੂਟ ਨਹੀਂ ਕਰਦੀ ਜਾਂ ਇੱਦਾਂ ਉੱਦਾਂ, right? ਪਰ in my opinion ਜਿਨ੍ਹਾਂ ਲੋਕਾਂ ਨਾਲ ਮੈਂ ਗੱਲਬਾਤ ਕੀਤੀ ਹੈ ਤੇ ਜੋ ਹਾਲ ਮੈਂ ਵੇਖਿਆ ਕਿ ਹੋਣ ਕੀ ਡਿਆ ਆ, at the end of the day ਜੋ ਮੈਨੂੰ ਲੱਗਦਾ ਬੈਸਟ ਆ, we need our own place ਜਿੱਥੇ ਆਪਾਂ ਆਹ ਲੋਕਾਂ ਨੂੰ ਰੱਖ ਸਕੀਏ, ਇਹਨਾਂ ਨੂੰ ਕਾਉਂਸਲਿੰਗ ਪ੍ਰੋਵਾਈਡ ਕਰ ਸਕੀਏ ਤੇ ਦਵਾਈ ਪ੍ਰੋਵਾਈਡ ਕਰ ਸਕੀਏ। ਕਿਉਂਕਿ ਆਪਾਂ ਕਹਿ ਸਕਦੇ ਹਾਂ ਕਿ ਸਾਡੇ ਕਮਿਊਨਿਟੀ 'ਚ ਡਿਫਰੈਂਟ ਰਿਸੋਰਸਿਸ ਹੈਗੇ ਆ, ਹਾਂ, ਪਰ ਕਦੀ ਇਹਨੂੰ ਇੱਥੇ ਭੇਜ ਦਿਓ, ਕਦੀ ਇਹਨੂੰ ਇੱਥੇ ਭੇਜ ਦਿਓ। ਪਰ ਸਾਨੂੰ ਸੋਚਣਾ ਪੈਣਾ ਕਿ ਆਹ ਬੰਦਾ ਆਹ ਨਸ਼ਾ ਕਿਉਂ ਕਰਨਾ, ਕਿਉਂਕਿ ਆਹ ਗਲਤ ਸੰਗਤ 'ਚ ਆ। ਸਾਨੂੰ ਇਹਨਾਂ ਨੂੰ ਜਗ੍ਹਾ ਲੱਭ ਕੇ ਦੇਣੀ ਪੈਣੀ ਆ। ਸ਼ੈਲਟਰਸ ਆਰ ਫੁੱਲ, ਸੋ ਜਿਹੜੇ ਡੀਟੌਕਸ ਹੁੰਦੇ ਆ ਉਹ ਬੇਸਿਕ ਸ਼ੈਲਟਰ ਹੁੰਦਾ, ਜਿਹੜੇ ਲੋਕੀ ਆ ਗੈਸ ਜਿਹੜੇ ਨਸ਼ੇ ਪਤੇ ਲੱਗੇ ਉਹਦੀ ਹੈਲਪ ਕਰਦੇ ਆ। ਪਰ ਹਰ ਇੱਕ ਚੀਜ਼ ਫੁੱਲ ਆ, ਹੈ ਨਾ? ਈਵਨ ਜੇ ਆਹ ਲੋਕੀ ਉੱਥੇ ਜਾਓਗੇ ਵੀ, ਉਹਨਾਂ ਨੂੰ ਉੱਥੇ ਕੋਈ ਚਾਹੀਦਾ ਜਿਹੜਾ ਟ੍ਰਾਂਸਲੇਟ ਕਰ ਸਕੇ, ਜਿਹੜਾ ਪੰਜਾਬੀ 'ਚ ਬੋਲ ਸਕੇ। So that's why I think in our community, like ਸਾਡੇ ਕਿੰਨੇ ਲੋਕੀ ਆ, they're paying so much tax. Like in the GTA, mainly it's Punjabis, right? So like I don't know, again, like ਮੈਂ a lot of my politicians ਨਾਲ ਜਿਹੜੇ ਸਾਡੇ ਹੈਗੇ ਆ city council and stuff, ਉਹਨਾਂ ਨਾਲ ਗੱਲਬਾਤ ਕੀਤੀ ਆ। Because again ਉਹਨਾਂ ਨੂੰ ਡੀਟੇਲਸ ਪਤਾ ਕਿ ਆਹ ਚੀਜ਼ ਖੁਦ ਨਹੀਂ ਕੀ ਚਾਹੀਦਾ ਹੈ, right? Me, I'm just a guy, like ਤੁਹਾਡੇ ਵਾਂਗੂ ਆਪਾਂ ਸਾਰੇ normal ਆ, right? ਉਹਨਾਂ ਨਾਲ ਮੈਂ ਗੱਲਬਾਤ ਕੀਤੀ, ਕਹਿੰਦੇ okay yeah, we'll see what the process is or whatever, but ਉਹ ਚੀਜ਼ਾਂ ਨੂੰ ਟਾਈਮ ਬਹੁਤ ਲੱਗ ਸਕਦਾ ਹੈ। But I think the best thing we could do is like have our own clinic dedicated to people from the south, from the Punjabi community, like our guys, and give them counseling, ਦਵਾਈ ਵੀ ਹੋ ਸਕੇ, right? Because this issue is definitely going to get worse.
Yeah. ਐਂਡ ਇੱਕ ਹੋਰ ਚੀਜ਼ ਹੋਣਾ ਚਾਹੁੰਦਾ, what do you think about ਜਿਹੜਾ ਕਿਉਂਕਿ ਤੁਸੀਂ ਇੱਥੇ ਸਕੂਲਿੰਗ ਕੀਤੀ ਆ, Yeah. ਸੋ what do you think ਕਿ ਹੁਣ ਸਕੂਲਿੰਗ ਚੋਂ ਹੀ ਡਰੱਗ ਦਾ ਕਿਵੇਂ ਦਾ So ਸਿਨੈਰੀਓ ਆ? it's different because ਜਿਹੜੇ ਲੋਕੀ I guess ਜਿਹੜੇ ਤੇ ਸਕੂਲ ਜਾਂਦੇ ਆ they are using drugs but it's mainly like weed and things like that or they drink because I guess ਉਹ ਵੀ ਇਸ age 'ਚ like 17 18 they think it's cool, right? So basically ਕਿਹੜੀ ਕਲਾਸ 'ਚ ਇਹ ਚੀਜ਼ਾਂ It's different for everyone, but grade 11, grade 12, ਕਿਸੇ ਵੀ school ਚਲ ਜਾਓ, like a lot of guys, everybody, most people are using weed, right? But the thing is like ਉਹਦੇ ਪਿੱਛੇ ਵੀ ਕੀ ਆ, ਲੋਕਾਂ ਨੂੰ ਲੱਗਦਾ ਕਿ weed like ਵਧੀਆ ਆ, ਉਹ like it's natural, you don't get addicted, ਕੁਝ ਨਹੀਂ ਹੁੰਦਾ, but ਮੈਂ ਦੇਖਿਆ ਕਿ ਕਈ ਲੋਕ ਜਿਹੜੇ ਸਾਡੇ like ਜਿਹੜੇ international students ਉਹ ਜਿਹੜੇ weed use ਕਰਦੇ ਆ, they have serious anxiety issues and that leads to like different mental health problems later on, like ਉਹਨਾਂ ਦਾ ਦਿਮਾਗ literally ਹਿਲ ਜਾਂਦਾ ਹੈ because of how much they smoke, right? Like they have like psychosis and things like that, so they're very panicky and it's all because of weed because again yes it's natural and when people say that you don't get addicted to it, that's not true. People do get addicted with it. We see it on a daily basis, people that are addicted to weed, and it is a big issue, right? But the thing is there's so many studies that are there to back it up that weed isn't addicting. At the end of the day it's still a drug. Yeah. Right, I think it is still a drug because that ਦਿਮਾਗ ਜਿੱਦਾਂ ਸਾਡਾ ਹੁਣ ਦਿਮਾਗ if you smoke weed ਦਿਮਾਗ ਕਿਤੇ ਹੋਰ ਜਾਊਗਾ, it definitely is going to affect our brain, right? ਐਂਡ ਦੈਟਸ ਦ ਬੇਸਿਕ ਆਈ ਗੈਸ, ਉੱਥੋਂ ਹੀ ਸਟਾਰਟਿੰਗ ਹੁੰਦੀ ਹੈ, ਜਿਵੇਂ ਅੱਜ ਕੱਲ੍ਹ ਆਪਣੇ ਨੇ Yeah. ਸੌਂਗਸ ਚੁਰਾਂ ਪਰਾਂ ਉਹੀ so- ਚੱਲਦਾ. So the entry drug ਸਾਡੀ community ਜੋ ਮੈਂ ਦੇਖਿਆ is alcohol. Alcohol. Yeah, Alcohol. exactly. That's the gateway drug. It starts from there, but again also ਕਈ ਲੋਕੀ ਜਿਹੜੇ ਲੋਕੀ drink ਕਰਦੇ ਹਨ. Trust me on this one. Yeah, 5 ਸਾਲ ਦੀ ਮੈਂ ਗੱਲ ਕੀਤੀ ਨਾ, yeah, 5 ਸਾਲ ਚ ਗੇਟਵੇ ਡਰੱਗ ਜਿਹੜਾ ਐਂਟਰੀ ਲੈਵਲ ਡਰੱਗ ਹੈ Yeah. ਉਹ ਵੀਡ ਹੈ. probably. ਬਿਕਾਜ਼ ਨਾਓ ਜਿਹੜੇ ਮੈਂ ਅਗੇਨ ਆਈ ਹੈਵ ਸੀਨ ਕੱਚੇ 18 ਸਾਲ ਦੇ 19 ਸਾਲ ਦੇ, ਕੋਈ ਏਜ ਨਹੀਂ ਹੈ, Yeah, ਪੱਗਾਂ ਬੰਨੀਆਂ ਮੁੰਡਿਆਂ ਨੇ, Yeah. ਤੇ ਜਦੋਂ ਉਹ ਕੈਪ ਦੇ ਅੰਦਰ ਉਹ ਜੂੜਾ ਪਿੱਛੇ ਕਰ ਲਿਆ ਤੇ ਜਮਾਂ ਹੀ ਕੱਚੇ ਜਿਹੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਕੀ ਲੋਰ ਹੈ ਉਹਦੀ ਕੀ ਨਹੀਂ ਹੈ, ਦੱਸ ਸਿਰਫ ਸ਼ੋਸ਼ੇ ਨੂੰ ਕਿਉਂਕਿ 4 ਦੋਸਤ ਲੈ ਰਹੇ ਨੇ. exactly. And again it has to do a lot with like ਕੀ ਲੋਕੀ ਵੇਖ ਕੇ like for example ਜੇ ਤੁਸੀਂ ਘਰੇ ਕਿਸੇ ਨਾਲ ਰਹਿੰਦੇ ਜੇ ਹਨਾ, we talk about influence, ਜਿੱਦਾਂ ਕਿੰਨੇ ਸਟੂਡੈਂਟ ਮਾੜੀ ਸੰਗਤ ਦਾ ਇਨਫਲੂਐਂਸ ਹੁੰਦੇ ਆ, that's why ਉਹ heroin use ਕਰਦੇ ਕਿਉਂਕਿ ਉਹਨੂੰ ਦੋਸਤ ਕਰਦੇ ਆ. Yeah. same with if you're raised in a family ਜਿੱਥੇ ਤੁਹਾਡਾ ਡੈਡ ਪਾਠ ਕਰਦਾ, ਤੁਸੀਂ ਵੀ ਕਹੋਗੇ ਕਿਉਂਕਿ ਮੈਂ ਪਾਠ ਕਰਦਾ. Exactly. ਜੇ ਤੁਹਾਡਾ ਡੈਡ ਡਰਿੰਕ ਕਰਦਾ, you're gonna end up drinking too. That's just how it works. It's your sangat, it's your family too, right? Yeah. Whatever ਜੋ ਵੀ ਨਿਆਣਾ ਜੋ ਚੀਜ਼ ਦੇਖੂਗਾ, he's gonna do the same thing and there's no way around that. Like everybody knows that. ਆਹ ਚੀਜ਼ ਸਾਨੂੰ ਪਤਾ ਹੈ, right? But again, as a community, like we gotta put ourselves in check and see ਕਿ ਆਪ ਗਲਤ ਆਪਾਂ ਕਰਨ ਕੀ ਦੇ and what can we do to stop ਕਿ ਸਾਡੀ ਅਗਲੀ generation like ਵਧੀਆ ਹੋਵੇ, right? ਤੇ ਜੇ ਕਿਸੇ ਨੇ ਦੇਖਣਾ ਵੀ ਹੋ ਕੀ ਰਿਹਾ ਤੇ ਅਸੀਂ ਰੋਕਣਾ ਕਾਹਦੇ ਤੋਂ ਚਾਹੁੰਦੇ ਹਾਂ, ਤੁਸੀਂ ਸਰੀ BC ਦਾ ਐਗਜ਼ਾਮਪਲ ਚੱਕ ਕੇ ਦੇਖ ਲਓ. Yeah. ਤੇ ਗੈਂਗ ਵਾਇਲੈਂਸ ਐਂਡ ਉਹ ਅੱਗੇ ਹੀ ਆਪਣੇ ਇਹਨਾਂ ਚੀਜ਼ਾਂ ਦੇ ਵਿੱਚ. Yeah, but that's been happening for Drugs and decades. Like that's been going on for years though. That's ਸੇਮ been ਪੰਜਾਬ ਵਾਲਾ ਸਿਨੈਰੀਓ ਹੁਣ ਇੱਥੇ ਬਣੀ Right. ਜਾਂਦਾ. But it's not like the whole reason I started this whole page and this and that is because I feel for people. I feel ਕਿ ਜਿਹੜੇ ਨਸ਼ੇ ਤੇ ਲੱਗੇ ਆ, ਜਿਨ੍ਹਾਂ ਨੇ bad decision ਬਣਾਏ ਆ ਪਰ ਹੁਣ ਛੱਡਣਾ ਚਾਹੁੰਦੇ ਪਰ ਛੱਡ they can't do it, right? I feel bad for them. I feel bad ਜਦੋਂ ਰੋਂਦੇ ਆ ਤੇ ਆਪਣੇ ਪਰਿਵਾਰ ਦੇ ਬਾਰੇ ਗੱਲਾਂ ਕਰਦੇ ਆ, ਜਦੋਂ ਕਹਿੰਦੇ ਕਿ ਸਾਡੇ ਮਾਂ ਪਿਓ ਹੈਗੇ ਆ, ਅਸੀਂ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ, ਅਸੀਂ ਕਰਨੀ ਚਾਹੁੰਦੇ ਆ ਪਰ ਸਾਡੇ like ਆਪਾਂ ਸ਼ਰਮਿੰਦਗੀ ਫੀਲ ਕਰਦੇ ਆ. I do feel bad for them. And I feel like, I don't know, like as a community, we have to do something to help this issue. Because again, ਜਦੋਂ ਤੁਸੀਂ 5 ਸਾਲ ਦੀ ਗੱਲ ਕੀਤੀ ਆ, ਜੇ ਆਪਾਂ ਹੁਣ ਨਹੀਂ ਨਾ ਕੁਝ ਕੀਤਾ, within the next 4 or 5 years, it's gonna get way worse. And ਮੈਂ ਨਹੀਂ ਚਾਹੁੰਦਾ ਕਿ ਜਦੋਂ ਗੱਲ like ਪਾਣੀ like ਉੱਤੋਂ ਕੀ ਕਹਿੰਦਾ ਵਸੋਂ ਬਾਹਰ ਹੀ ਹੋ ਜਾਵੇ. ਹੋ ਜਾਏ ਤਾਂ ਉਦੋਂ ਆਪਾਂ ਕਹੀਏ like ਹੁਣ ਕੀ ਹੋ ਗਿਆ. Yeah. Like I don't want it to be one of those things that we just react to. ਮੈਂ ਚਾਹੁੰਦਾ ਕਿ ਜੇ ਕੁਝ ਹੋਰ ਹੋ ਰਿਹਾ, let's stop it. Let's do something to help, right? Yeah. ਐਂਡ ਅਸੀਂ ਤੁਹਾਡੇ ਬਿਲਕੁਲ ਨਾਲ ਆ by any means. Yeah. And those people who are even watching, we will be running his profile everywhere else, ਹਰ ਰੀਲ ਦੇ ਅੰਦਰ. ਤੇ ਅਗੇਨ ਇਹਨੂੰ ਇੱਦਾਂ ਨਾ ਕੋਈ ਲੈ ਕੇ ਜਾਵੇ ਵੀ we are trying to bash Of course. anyone. And then also one thing I do want to bring up that I've been seeing a lot too, right? Obviously ਮੁੰਡੇ ਜਿੱਥੇ ਗਲਤ ਆ ਉਹ ਗਲਤ ਆ when it comes to like ਆਪਣੇ ਨਸ਼ੇ ਤੇ ਲੱਗੇ ਆ, this and that, whatever, they make stupid mistakes. Yeah. But I feel like at this point ਤੁਸੀਂ ਕਿਸੇ ਵੀ ਵਕੀਲ ਨਾਲ ਗੱਲ ਕਰ ਲਓ, ਕਿਸੇ ਵੀ ਡਿਊਟੀ ਕਾਉਂਸਲ ਕੋਰਟ 'ਚ ਗੱਲ ਕਰ ਲਓ, ਜਾਂ ਕੋਈ ਵੀ I guess whoever, even police officer ਜਿਹੜੇ ਵੀ is criminal is in the criminal field,
ਉਹਨਾਂ ਨਾਲ ਗੱਲਬਾਤ ਕਰੋਗੇ ਤੁਸੀਂ ਵੇਖੋਗੇ ਕਿ ਕਿੰਨੇ ਸਾਡੇ ਲੋਕੀ ਕੁੜੀਆਂ ਮੁੰਡਿਆਂ ਨੂੰ ਫਰੇਮ ਕਰਨ ਡੀਆਂ ਆ ਫੋਰ ਐਗਜ਼ਾਮਪਲ ਦੇਰਜ਼ ਅ ਲਾਅ ਵੇਅਰ ਦੇ ਇਨ ਅ ਰਿਲੇਸ਼ਨਸ਼ਿਪ ਇਟ ਡਜ਼ਨਟ ਵਰਕ ਆਊਟ ਤੇ ਉਹ ਕੁੜੀ ਉੱਤੇ ਚਾਰਜਰ ਪ੍ਰੈਸ ਕਰ ਦਿੰਦੀ ਆ ਐਂਡ ਅਗੇਨ ਸਮ ਪੀਪਲ ਮਾਈਟ ਨਾਟ ਬਲੀਵ ਇਟ but go speak to anybody that's in the field, speak with any police officer, see what they have to say about it. So that's another thing ਆਪਾਂ ਦੇਖਣੇ ਕਿ ਜਿੱਥੇ ਮੁੰਡਿਆਂ ਦੇ ਚਾਰਜਸ ਲੱਗੇ ਹੁੰਦੇ ਆ for like assault with a weapon and things like that, right? And ਮੁੰਡੇ ਕਹਿੰਦੇ ਭਾਜੀ ਅਸੀਂ ਤਾਂ ਕੁਝ ਕੀਤਾ ਨਹੀਂ ਆ ਕਹਿੰਦੇ ਆਪਾਂ ਗੱਡੀ 'ਚ ਬੈਠੇ ਆ ਕੁੜੀ ਕਹਿੰਦੀ ਕਿ ਮੈਂ ਆਲਸੋ ਪਰ ਕਈਆਂ ਮੁੰਡਿਆਂ ਦੇ ਮਾੜੀਆਂ ਆਦਤਾਂ ਇੰਡੀਆ ਤੋਂ ਹੁੰਦੀਆਂ ਜਿਹੜੀਆਂ ਉੱਥੇ ਲਾ ਕੇ ਆਉਂਦੇ ਆ for example like one guy like I met him in the like just out in the community ਤੋਂ ਕਹਿੰਦਾ ਕਿ ਮੈਂ ਮੇਰਾ ਇੰਡੀਆ ਦੇ ਨਾਲ ਰਿਲੇਸ਼ਨਸ਼ਿਪ ਸੀਗਾ ਪਰ ਮੈਨੂੰ ਮੈਂ ਹੁਣ ਇੱਥੇ ਮਿਲਿਆ ਤੇ ਮੈਂ ਉਹਦੇ ਨਾਲ ਗੱਲਬਾਤ ਕੀਤੀ ਕਹਿੰਦੀ ਕਿ ਮੇਰਾ ਹੋਰ ਕਿਤੇ ਬॉयਫ੍ਰੈਂਡ ਹੈਗਾ ਲਾਈਕ ਮੈਂ ਯੂ ਨੋ I can't talk to you whatever ਤੇ ਕਹਿੰਦਾ ਕਿ ਰਾਈਟ ਕਹਿੰਦਾ ਕਿ ਮੈਂ ਉਹਦੇ ਨਾਲ ਉਹ ਬਾਹਰ ਜਾਣ ਲੱਗੀ ਤੇ ਮੈਂ ਉਹਦਾ ਹੱਥ ਫੜ ਲਿਆ ਕਿ ਨਹੀਂ ਤੂੰ ਗੱਡੀ 'ਚੋਂ ਬਾਹਰ ਨਹੀਂ ਨਿਕਲ ਸਕਦੀ ਤੇ ਕਹਿੰਦਾ ਕਿ ਉਹਨੇ ਬੂਹਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤੇ ਮੈਂ ਲਾਈਕ ਬੂਹਾ ਫੜਦਾ ਕਿ ਤੂੰ ਨਹੀਂ ਜਾ ਸਕਦੀ ਰਾਈਟ ਐਂਡ ਦੈਨ ਕਹਿੰਦਾ ਕਿ ਉਹਨੇ ਪੋਸਟ ਕਾਲ ਕਰਤੀ ਤੇ ਪੋਸਟ ਨੇ ਮੇਰੇ 'ਤੇ ਚਾਰਜਸ ਪਾਤੇ ਲਾਈਕ ਅਸੌਲਟ ਕਿ ਉਹਨੇ ਉਹਦਾ ਹੱਥ ਫੜਿਆ ਫੋਰਸਫੁਲ ਕਨਫਾਈਨਮੈਂਟ ਕਿ ਤੂੰ ਉਹਨੂੰ ਬਾਹਰ ਨਹੀਂ ਜਾਣ ਦਿੱਤਾ ਰਾਈਟ ਸੋ ਫॉर ਉਹਨਾਂ ਲਈ ਨਿੱਕੀ ਜਿਹੀ ਗੱਲ ਸੀਗੀ ਕਿ ਹੱਥ ਫੜ ਲਿਆ ਤੇ ਬੂਹਾ ਫੜ ਲਿਆ ਬਟ ਨਾਓ ਲਾਈਕ ਹੀ ਹੈਜ਼ ਟੂ ਡੀਲ ਵਿਦ ਹਿਸ ਕ੍ਰਿਮੀਨਲ ਚਾਰਜਸ ਹੁਣ ਉਹਨੂੰ ਵਕੀਲ ਕਰਨਾ ਪੈਣਾ ਆ ਹੀ ਹੈਜ਼ ਟੂ ਸੀ ਕਿ ਉਹ ਕੀ ਕਰੂਗਾ ਹੈ ਨਾ ਹਰ ਮਹੀਨੇ ਹੁਣ ਤਰੀਕਾ ਪੈਣੀਆਂ ਆ ਦੈਟ ਹੀ ਹੈਜ਼ ਟੂ ਡੀਲ ਵਿਦ ਹੈ ਨਾ ਸੋ ਫॉर ਦ ਨੈਕਸਟ ਈਅਰ ਐਂਡ ਅ ਹਾਫ ਜਿੰਨਾ ਵੀ ਟਾਈਮ ਆ ਕੇਸ ਚੱਲੂਗਾ ਹਿਸ ਲਾਈਫ ਇਜ਼ ਹੈਲ ਰਾਈਟ ਬਟ what he did in a way it is wrong ਕਿ ਤੁਸੀਂ ਹੱਥ ਫੜਦੇ ਕਿ ਇਹਦਾ ਰੋਕਣ ਬਟ ਅਸੀਂ ਉੱਥੋਂ ਮੂਵੀਜ਼ 'ਚੋਂ ਤੇ ਉਹਨਾਂ ਪਰ ਦੇਖ ਕੇ ਹਾਂ ਕੁਛ ਆ ਰਹੇ ਆ ਦੈਟਸ ਵਾਈ ਉਹ ਕਹਿੰਦੇ ਕਿ ਭਾਜੀ ਇੰਡੀਆ ਚੀਜ਼ ਬਿਲਕੁਲ ਨੋਰਮਲ ਆ ਹਨਾ ਇੰਡੀਆ ਕਈ ਜਗ੍ਹਾ ਤੇ ਆ ਚੀਜ਼ ਨੋਰਮਲ ਆ ਮੂਵੀ 'ਚ ਦਿਖਾਉਂਦੇ ਨੇ ਚਪੇੜ ਮਾਰ ਕੇ ਆਈ ਲਵ ਯੂ exactly yeah so things like that like right it's a big culture shock too because that's why ਕਈ ਲੋਕੀ ਆਪਣੀਆਂ ਜਿਹੜੀਆਂ ਆਦਤਾਂ ਪਿੱਛੇ ਆ ਉਹ ਥੋੜ੍ਹੀ ਨੋਰਮਲ ਇੰਡੀਆ 'ਚ ਪਰ ਇੱਥੇ ਆ ਕੇ it becomes an issue ਜਿੱਦਾਂ ਆਪਾਂ ਰੀਸੈਂਟਲੀ ਵੇਖਿਆ ਕਿ ਕੋਈ ਮੁੰਡਾ 에ਅਰਪੋਰਟ ਤੇ ਅਰੈਸਟਡ ਹੋ ਗਿਆ ਕਿਸੇ ਕੁੜੀ ਨੂੰ ਛੇੜਿਆ ਸੀਗਾ and he just landed here right and I was like come on it's nuts right but it's a big issue because even like there's a lot of like guys and girls that have domestic issues husband wife ਜਿੱਥੇ you know husband abusive and things like that that's also a really big issue too but I think ਉਹਦੇ ਬਾਰੇ a lot of our community ਲੋਕਾਂ ਨੂੰ ਪਤਾ it's been going on right ਜਿੱਥੇ a husband is abusive but the thing is now a lot of these guys I strongly do think they're kind of being set up like for example ਜਿਹੜੇ ਲੋਕੀ ਕਹਿੰਦੇ ਕਿ ਆਪਾਂ ਵਿਆਹ ਕਰਾ ਕੇ ਬਾਹਰੋਂ ਇੰਡੀਆ ਤੋਂ ਆਉਂਦੇ ਆ ਇੱਥੇ ਜਦੋਂ ਆਉਂਦੇ ਆ ਕੁੜੀ ਦਾ ਕੋਈ ਹੋਰ ਬॉयਫ੍ਰੈਂਡ ਹੁੰਦਾ or whatever and it doesn't work out ਤੇ ਉਹ ਸਾਡੇ ਚਾਰਜਸ ਪਾ ਦਿੰਦੀ ਆ ਬਸ because at the end of the day like you probably heard of it as well ਤੁਸੀਂ ਵੀ ਸੁਣਿਆ ਹੋਊਗਾ ਕਿਉਂਕਿ ਕਈਆਂ ਲੋਕਾਂ ਨਾਲ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਉਹ ਕਹਿੰਦੇ ਕਿ ਭਾਜੀ ਜਿੱਦਾਂ ਹੁਣ ਕੁੜੀਆਂ ਸਾਡੇ 'ਤੇ ਆਹ ਚਾਰਜਸ ਪਾਏ ਆ ਅਸੀਂ ਕੀ ਕਰ ਸਕਦੇ ਹਾਂ ਐਂਡ ਦੈਨ ਉਹ ਫਿਰ ਵਕੀਲ ਨਾਲ ਗੱਲ ਕਰ ਸਕਦੇ ਕਿ ਅਸੀਂ ਹੁਣ ਇੱਥੇ ਸਾਡੇ ਚਾਰਜਸ ਪਾਏ ਔਰ ਬੈਟਰ ਵਕੀਲ ਅਸੀਂ ਕੀ ਕਰ ਸਕਦੇ ਹਾਂ ਐਂਡ ਵਕੀਲ ਕਹਿੰਦਾ ਯੂ ਕੈਨ ਡੂ ਐਨੀਥਿੰਗ ਵਾਟ ਕੈਨ ਯੂ ਡੂ ਵਿਦ ਇਟ ਉਹਨੇ ਤੇ ਪਹਿਲਾਂ ਪਾਏ ਆ ਸੋ ਯੂ ਆਰ ਐਟ ਫਾਲਟ ਰਾਈਟ ਐਂਡ ਈਵਨ ਐਵਰ ਸਿੰਸ ਕਿ ਲਾਈਕ ਜਿੱਦਾਂ ਮੈਂ ਸੋਸ਼ਲ ਮੀਡੀਆ 'ਤੇ ਆਪਣਾ ਲਾਈਕ ਆਈ ਗੈਸ ਆ ਪੇਜ ਬਣਾਇਆ ਸੀਗਾ ਲੋਕਾਂ ਦੇ ਮੈਸੇਜ ਹੁੰਦੇ ਕਿ ਭਾਜੀ ਤੁਸੀਂ 2 ਮਿੰਟ ਮੇਰੇ ਨਾਲ ਗੱਲ ਕਰ ਸਕਦੇ ਜੇ ਮੈਂ ਕਿਹਾ ਨੋ ਵਰੀਜ਼ ਅਤੇ ਕਈਆਂ ਕੁੜੀਆਂ ਦੇ ਫੋਨ 'ਤੇ ਮੈਂ ਗੱਲਬਾਤ ਕਰਦਾ ਕਹਿੰਦੇ ਕਿ ਸਾਡੀ ਘਰੇ ਲੜਾਈ ਹੋ ਗਈ ਅਤੇ ਮੈਂ ਪੋਸਟ ਕਾਲ ਕਰਤੀ ਅਤੇ ਉਹਨਾਂ ਨੇ ਮੇਰੇ ਹਸਬੈਂਡ ਨੂੰ ਅਰੈਸਟ ਕਰਤਾ ਅਤੇ ਉੱਥੇ ਅਸੌਲਟ 'ਤੇ ਚਾਰਜ ਪਾਤੇ ਰਾਈਟ ਫਰਸਟ ਥਿੰਗ ਆਈ ਟੈਲ ਦੈਮ ਮੈਂ ਕਿਹਾ ਲਾਈਕ ਆਮ ਨਾਟ ਅ ਲਾਇਰ I cannot give you legal advice that you can't take any legal advice from me I'm not a lawyer at the end of the day right yeah exactly so I tell them ਪਰ ਕਹਿੰਦੇ ਫਿਰ ਵੀ ਤੁਹਾਡੇ ਐਕਸਪੀਰੀਅੰਸ ਕੀ ਕਰ ਸਕਦੇ ਹਾਂ ਮੈਂ ਜੇ ਤੁਸੀਂ ਕਿਸੇ ਨਾਲ ਗੱਲ ਕਰਨੀ ਆ ਆਬਵੀਅਸਲੀ ਵਕੀਲ ਪੈਸੇ ਲੈਂਦੇ ਆ ਤੁਸੀਂ ਕੋਰਟ ਹਾਊਸ 'ਚ ਜਾਓ talk to the duty council ਜਿਹੜੇ ਗਵਰਨਮੈਂਟ ਤੇ I guess ਵਕੀਲ ਹੁੰਦੇ ਉਹ ਤੁਹਾਡੀ ਹੈਲਪ ਕਰ ਸਕਦੇ ਇਸ ਚੀਜ਼ 'ਚ ਹੈ ਨਾ ਅਤੇ ਮੈਂ ਉਹਨੂੰ ਪੁੱਛਦਾ ਮੈਂ what happened like ਕੀ ਸੱਚੀ ਕੁਛ ਹੋਇਆ ਜਾਂ ਦੱਸਣ ਦਾ ਹਾਂ ਲਾਈਕ ਉਹਨੇ ਮੈਨੂੰ ਚਪੇੜ ਮਾਰੀ ਸੀਗੀ ਮੇਰਾ ਗਲਾ ਘੁੱਟਿਆ ਫਿਰ ਪੁਲਿਸ ਆਈ ਉਹਨਾਂ ਨੇ ਵੇਖਿਆ ਕਿ ਤੋਂ ਲਾਈਕ ਨੈਕ 'ਤੇ ਮਾਰਕ ਲੱਗੇ ਸੀਗੇ ਅਤੇ ਮੂੰਹ 'ਤੇ ਵੀ ਦਾਗ ਹੀ ਦੱਸਣ ਦਾ ਰਾਈਟ ਐਂਡ I ask him like so I'm like why are you going back to him but again we know how it is in our community ਜਦੋਂ ਕੁਛ ਹੁੰਦਾ ਕਹਿੰਦੇ ਕੋਈ ਗੱਲ ਨਹੀਂ ਰਾਜੀਨਾਮਾ ਕਰ ਲਓ ਲਾਈਕ ਬਾਅਦ 'ਚ ਆਪਾਂ ਹੋ ਜਾਊਗੇ and then I asked her ਮੈਂ ਕਿਹਾ ਉਹ ਤੇਰੇ ਨਾਲ ਹੁਣ ਇਹਨੇ ਸੱਚੀ ਕੀਤਾ ਆ ਪਰ ਤੂੰ ਕਹਿੰਦੀ ਕਿ ਤੂੰ ਇਹਦੇ ਚਾਰਜਸ ਡਰੋਪ ਕਰਨੇ ਕਿਉਂ ਕਰਨੇ ਕਹਿੰਦੇ ਕਿਉਂਕਿ ਮੈਂ ਵਿਆਹ ਹੀ ਹੋਇਆ ਇਹਦੇ ਨਾਲ ਕਹਿੰਦੇ ਜੇ ਮੈਂ ਛੱਡਤਾ ਬਾਅਦ 'ਚ ਮੇਰਾ ਕੀ ਹੋਊਗਾ ਇੱਥੇ ਨਹੀਂ ਹੁੰਦਾ right yeah that's what she said and then I said I'm like and I asked her I'm like okay whatever you want to do it's your life go ahead I can't give you any advice because again I'm not in that field right I can't give you any advice but I asked her I'm like okay I'm like yo like ਤੁਹਾਡੇ ਕੋਈ siblings ਹੈਗੇ ਆ ਕਹਿੰਦੀ yeah I have a sister ਮੈਂ ਕਿਹਾ ਇੱਥੇ ਕਿ ਕੈਨੇਡਾ ਕਿ ਇੰਡੀਆ ਕਹਿੰਦੇ oh she's here she's in Surrey and I asked her I'm like does she have a boyfriend she's like ਨਹੀਂ ਉਹ ਤਾਂ ਹਜੇ ਆਈ ਆ ਹਜੇ ਸਕੂਲ ਆਪਣੀ +2 ਕਰਕੇ ਆਈ ਆ and I'm like yo ਜੇ ਉਹਦਾ boyfriend ਜੇ ਹੋਇਆ
ਮੈਂ ਯੋ ਜੇ ਉਹਨੂੰ ਕੁੱਟਦਾ ਹੋਊਗਾ ਚਪੇੜਾ ਮਾਰਦਾ ਹੋਊਗਾ ਤੁਸੀਂ ਚਾਹੋਗੇ ਕਿ ਉਹ ਤੁਹਾਡੀ ਭੈਣ ਉਹਦੇ ਕੋਲ ਵਾਪਸ ਜਾਵੇ and she's like no never like ਆ ਕੇ ਉਹ ਜੀ ਗੱਲ ਕਹਿਣ ਦੇ ਜੀ ਮੈਂ ਕਰੂੰਗੀ but I'm like but you're going through it as well but I can understand from a girl's point of view as well who's going through it because a lot conditioning ਹੀ ਐਵੇਂ ਦੀ ਹੈ and we learn about it in school too right a lot of people don't report it because of financial issues ਜਿਨ੍ਹਾਂ ਦੇ ਨਿਆਣੇ ਆ they can't report it because ਜੇ husband ਜੇ ਚਲ ਗਿਆ he's a money maker right he's the breadwinner so if he can't provide it where is she going to go with the kids right so a lot of people are stuck in this shitty scenarios but I guess ਇਹ ਚੀਜ਼ ਬਾਰੇ ਸਾਡੇ community already ਪਤਾ ਕਿ there is a big domestic issue that has been going on for years and Canadian laws are kind of icing on the cake I mean it's different because I can understand where the girl is coming from like because ਜੇ ਕਿਸੇ ਨੇ but abuse ਕਰਨ ਦਾ ਸੋਚ ਹੀ ਲਿਆ there is no way out there's no way out ਤੁਸੀਂ ਕਿਸੇ ਵੀ ਵਕੀਲ ਨਾਲ ਗੱਲਬਾਤ ਕਰ ਲਓ ਕਿ like what do you guys see that's happening right because I speak with lawyers all the time right I speak with duty counsels all the time and I also like ਜਿਹੜੇ ਲੋਕੀ ਜੇਲ੍ਹ 'ਚ ਕੰਮ ਕਰਦੇ for corrections right just friends and things like that ਉਹਨਾਂ ਨਾਲ ਗੱਲਬਾਤ ਕਰੋ ਤੇ ਵੇਖੋ ਕਿ ਉਹਨਾਂ ਨੂੰ ਪੁੱਛਦਾ ਕਿ ਸਾਡੇ ਲੋਕੀ ਕਿੰਨੇ ਕੁ ਅੰਦਰ ਆਉਂਦੇ ਆ tons of them there's so many right but again like as a community we gotta check ourselves ਸਾਨੂੰ ਆਪਣੇ ਆਪ ਵੱਲ like ਝਾਤੀ ਮਾਰਨੀ ਪੈਣੀ ਕਿ ਆਪਾਂ ਕਰਨ ਕੀ ਰਹੇ ਆ again I'm gonna say it over and over again ਮੈਂ ਆ ਨਹੀਂ ਕਹਿਣਾ ਕਿ ਮੈਂ ਗਲਤ ਨਹੀਂ ਆ I make thousands of mistakes I've made thousands of mistakes before but the thing is you gotta learn from what you're doing ਕਿਉਂਕਿ ਕਈ ਲੋਕਾਂ ਦੇ decision they make it in the moment like ਕਈ ਕੁੜੀਆਂ ਜਿਹੜੀਆਂ ਚਾਰਜਰ ਪ੍ਰੈਸ ਕਰ ਦਿੰਦੀਆਂ ਉਹਨਾਂ ਨੂੰ ਬਸ ਹੈ ਕਿ ਚੱਲ ਆਪਾਂ ਚਾਰਜਰ ਤੇ ਲਾਤੇ ਆਪਾਂ ਆਪਣੀ ਲਾਈਫ ਜਿਹੜਾ ਨਵਾਂ ਬॉयਫ੍ਰੈਂਡ ਉਹਦੇ ਨਾਲ ਆਪਾਂ ਕਰ ਸਕਦੇ ਆ ਇਹਦੇ ਨਾਲ ਸਾਡਾ ਕੋਈ ਕੰਮ ਨਹੀਂ ਆ but those things like those charges is tough for the guy right ਜਿਹੜਾ ਬੰਦਾ ਇੱਥੇ ਕੈਨੇਡਾ ਆਇਆ ਸੋਚ ਕੇ ਕਿ ਮੈਂ ਆਪਣੀ ਜ਼ਿੰਦਗੀ ਨਾਲ ਆਹ ਕਰਨਾ ਉਹ ਕਰਨਾ once he gets arrested it does like it affects him ਇੱਥੇ ਤਾਂ ਇੰਨਾ ਦੇਖ ਲਿਆ ਵੀ ਰੱਬ ਹੀ ਹੈ ਰੱਬ ਹੀ ਹੈ ਸਹੀ ਗੱਲ ਹੈ and yeah at the end ਕੁਛ ਵੀ ਕਹਿਣਾ ਮਤਲਬ one thing ਇੱਕ ਚੀਜ਼ ਮੈਂ ਜ਼ਰੂਰ ਕਹਿਣੀ ਚਾਹੂੰਗਾ the whole purpose ਕਿ ਇੱਥੇ ਮੈਂ ਕਿਉਂ ਆਇਆ ਤੁਹਾਨੂੰ ਨਾਲ ਮੈਂ ਕਿਉਂ ਆਪਾਂ ਬੈਠੇ ਆ ਆਪਾਂ ਬੈਠੇ ਆ ਕਿਉਂਕਿ I want to spread awareness about this issue ਜਿਹੜੇ ਸਾਡੇ ਆਪਣੇ ਵਿਚਾਰੇ ਕਹਿ ਲਓ in a way ਜਿਹੜੇ ਸਾਡੇ ਲੋਕੀ ਨਸ਼ੇ ਤੇ ਲੱਗੇ ਆ they need help and nobody else is going to help them no one else is going to help right we need to figure out what we can do as a community to help them with housing and help them with finding counseling because this is gonna get worse and worse and worse and honestly ਜਿਹੜੇ ਮਾਪਿਓ ਪਿੱਛੇ ਇਹਨਾਂ ਦੇ ਨਿਆਣੇ ਹੈਗੇ ਆ ਜਿਨ੍ਹਾਂ ਦੇ ਦਿਮਾਗ 'ਚ ਹੈਗੇ ਕਿ ਆਪਾਂ ਆਪਣੇ ਫੈਮਿਲੀ ਮੈਂਬਰਾਂ ਨੂੰ ਆਪਾਂ ਆਪਣੀ ਕੁੜੀ ਨੂੰ ਜਾਂ ਮੁੰਡੇ ਨੂੰ ਬਾਹਰ ਭੇਜਣਾ ਆ ਸਾਰਿਆਂ ਨੂੰ ਲਾਈਕ ਹੱਥ ਜੋੜ ਕੇ ਬੇਨਤੀ ਆ ਪਲੀਜ਼ ਮੇਕ ਸ਼ੋਰ ਕਿ ਜਦੋਂ ਤੁਸੀਂ ਕਿਸੇ ਨੂੰ ਬਾਹਰ ਭੇਜਦੇ ਜੇ ਮੇਕ ਸ਼ੋਰ ਕਿ ਉਹਨਾਂ ਕੋਲ ਫੰਡਸ ਹੈਗੇ ਆ ਆਪਣੇ ਆਪ ਰਹਿਣ ਦੀ ਐਂਡ ਆਲਸੋ ਜੇ ਕੋਈ ਉਹਨਾਂ ਦੀ ਦੇਖਭਾਲ ਥੋੜ੍ਹਾ ਟਾਈਮ ਨਹੀਂ ਕਰ ਸਕਦਾ ਉਹ ਸਭ ਤੋਂ ਵਧੀਆ ਆ ਰਾਈਟ ਐਂਡ ਈਵਨ ਜੇ ਤੁਹਾਡਾ ਕੋਈ ਲੱਗਾ ਹੈ ਨਸ਼ੇ 'ਤੇ ਇੰਡੀਆ ਪਲੀਜ਼ ਮੇਕ ਸ਼ੋਰ ਕਿ ਉਹ ਜਿਹੜਾ ਨਸ਼ੇ 'ਤੇ ਲੱਗਾ ਤੁਸੀਂ ਆਹ ਨਾ ਸੋਚ ਕੇ ਬਾਹਰ ਭੇਜੋ ਕਿ ਬਾਹਰ ਜਾ ਕੇ ਸੁਧਰ ਜੂਗਾ ਇਟਸ ਨਾਟ ਗੋਣਾ ਹੈਪਨ ਇੱਥੇ ਈਜ਼ੀ ਆ ਇਟਸ ਈਜ਼ੀਅਰ ਕਿਉਂਕਿ ਜੇ ਓਕੇ ਕੋਈ ਵਾਹਵਾ ਲੋਕੀ ਕਹਿੰਦੇ ਕਿ ਜੇ ਆਪਾਂ ਇੰਡੀਆ ਨਸ਼ੇ ਕਰਦੇ ਫੜੇ ਗਏ ਕੁੱਟ ਪੈਣੀ ਆ ਜੇ ਵੇਚਦੇ ਫੜੇ ਗਏ ਕੁੱਟ ਪੈਣੀ ਆ ਓਵਰ ਹੀਅਰ ਸੋ ਮਚ ਈਜ਼ੀਅਰ ਰਾਈਟ ਇਟ ਇਜ਼ ਬਟ ਅਗੇਨ ਜੇ ਕੋਈ ਵੀ ਕਿਸੇ ਦੇ ਮਾਂ ਪਿਓ ਨੇ ਸੋਚੇ ਕਿ ਆਪਾਂ ਆਪਣੇ ਨਿਆਣਿਆਂ ਨੂੰ ਬਾਹਰ ਭੇਜਣਾ ਜਸਟ ਪਲੀਜ਼ ਮੇਕ ਸ਼ੋਰ ਕਿ ਕਾਲੀ ਕਾਲਜ ਐਵੇਂ ਨਹੀਂ ਬਸ ਚੱਲ ਜਾਓ ਜਸਟ ਮੇਕ ਸ਼ੋਰ ਕਿ ਉਹਨਾਂ ਕੋਲ ਪਲਾਨ ਹੈਗਾ ਕਿ ਮੈਂ ਅੱਗੇ ਕਰਨਾ ਕਿ ਮੈਂ ਰਹਿਣਾ ਸਹਿਣਾ ਕਿੱਥੇ ਆ ਐਂਡ ਸਪੈਸ਼ਲੀ ਜੇ ਉਹ ਡਰੱਗਸ 'ਤੇ ਲੱਗੇ ਆ ਜੇ ਉਹਨਾਂ ਦੀ ਇੰਡੀਆ ਹੈਲਪ ਹੋ ਸਕਦੀ ਆ ਜਸਟ ਮੇਕ ਸ਼ੋਰ ਕਿ ਉੱਥੋਂ ਕਲੀਨ ਹੋ ਕੇ ਫਿਰ ਹੀ ਇੱਥੇ ਆਉਣ ਐਂਡ ਆਲਸੋ ਥੋੜ੍ਹੀ ਲਾਈਕ ਸਮਝ ਨਾ ਆਉਣ ਕਿ ਆਪਾਂ ਮਾੜੇ ਲੋਕਾਂ ਨਾਲ ਰਹਿਣਾ ਨਹੀਂ ਹੈ ਸਾਡਾ ਕੀ ਹਾਲ ਹੋ ਸਕਦਾ ਕਿ ਜਦੋਂ ਮੈਂ ਆਪਣੇ ਲੋਕਾਂ ਨਾਲ ਕੰਮ 'ਤੇ ਵੀ ਜਦੋਂ ਆਪਣੇ ਲੋਕਾਂ ਨੂੰ ਵੇਖਦਾ ਕਦੀ ਉਹਨਾਂ ਨਾਲ ਗੱਲਬਾਤ ਕਰਕੇ ਲਾਈਕ ਆਲਮੋਸਟ ਇੱਕ ਰੋਣਾ ਜਿਹਾ ਨਿਕਲਦਾ ਆ ਕਿਉਂਕਿ ਤੁਸੀਂ ਵੇਖਦੇ ਜੀ ਲਾਈਕ ਇੰਨਾ ਚੰਗਾ ਭਲਾ ਜਵਾਨ ਮੁੰਡਾ ਹੈ ਹੈ ਨਾ ਹੀ ਇਜ਼ ਸੱਚ ਅ ਯੰਗ ਗਾਇ because ਜਿਹੜੇ ਆਪਾਂ ਲੋਕਾਂ ਨਾਲ ਮੈਂ ਗੱਲਬਾਤ ਕਰਦਾ I don't talk to them like ਤੂੰ ਨਸ਼ੇੜੀ ਆ talk to them like ਸਾਡਾ ਵੀਰ ਭਰਾ ਆ right because then that's why they can talk back to you too but sometimes I feel so bad for them because ਜਿਹੜੇ ਉਹ ਸਾਈਕਲ 'ਚ ਸਟਕ ਹੋਏ ਪਏ ਆ there's no help there's no one ਕੋਈ ਨਹੀਂ ਉੱਥੇ ਹੈਗਾ ਕਿ ਉਹਨਾਂ ਦੀ ਹੈਲਪ ਕਰ ਸਕੇ ਕਈ ਕਹਿੰਦੇ ਕਿ ਭਾਜੀ ਤੁਸੀਂ ਬਸ ਜੇ ਜਿਹਦੇ ਨਾਲ 10-20 ਮਿੰਟ ਗੱਲ ਕਰ ਸਕਦੇ ਜੇ ਪਰ ਅਗੇਨ ਜੇ ਮੈਂ ਕਹਿਣਾ ਲਾਈਕ ਜਦੋਂ ਅੱਜ ਇੱਕ ਮੁੰਡੇ ਨੂੰ ਮੈਂ ਮਿਲਿਆ ਉਹਦੇ ਨਾਲ ਮੈਂ 2 ਘੰਟੇ ਗੱਲਬਾਤ ਕੀਤੀ ਕਿ ਤੂੰ ਆਪਣੀ ਲਾਈਫ ਨੂੰ ਕਿੱਦਾਂ ਚੇਂਜ ਕਰ ਸਕਦਾ ਹੈ ਨਾ ਉਹ ਵੀ ਇਸ ਏਰੀਆ ਤੋਂ ਹੀ ਆ ਹੀ ਇਜ਼ ਫਰੋਮ ਦ ਮਾਲਟਨ ਏਰੀਆ ਰਾਈਟ ਮੈਨੂੰ ਆਖਿਆ ਮੈਂ ਕਿਹਾ ਈਵਨ ਜੇ ਤੇਰੇ ਕੋਲ $2-3,000 ਵੀ ਸੇਵ ਹੋਇਆ ਪਿਆ ਆ I'm like go to like Newmarket go to Oshawa go somewhere far from here delete your phone number get like he does DoorDash and stuff too right ਮੈਂ ਕਿਹਾ ਤੂੰ ਇੱਥੋਂ ਦੂਰ ਕਿਤੇ ਚੱਲ ਜਾ ਜਗ੍ਹਾ ਕਿਤੇ ਦੂਰ ਲੱਭ ਜਾ ਜੇ ਤੂੰ ਕੰਮ ਕਰਨ ਲਈ ਤੂੰ ਸ਼ਹਿਰ 'ਚ ਆ ਜਾ ਕਰੀ drive 40 minutes because ਉਹ ਆਪਣੀ ਜ਼ਿੰਦਗੀ 'ਚ 2 ਸਟੈਪ ਅੱਗੇ ਚੁੱਕਦਾ ਆ ਪਰ ਜਿਹੜੇ ਉਹਦੇ ਦੋਸਤ ਆ ਉਹ 5 ਸਟੈਪ ਪਿੱਛੇ ਲੈ ਜਾਂਦੇ ਉਹਨੂੰ ਰਾਈਟ ਦੇ ਟੇਕ ਐਡਵਾਂਟੇਜ ਆਫ ਹਿਮ
ਉਹਦੇ ਕਦੀ credit card ਚੁੱਕ ਕੇ they do like fraudulent like checks and stuff on his bank, ਕਦੀ IDs ਚੁੱਕ ਕੇ ਵੇਚ ਦਿੰਦੇ ਆ, ਕਦੀ ਉਹਦੀ ਗੱਡੀਆਂ ਚੋਂ ਸਮਾਨ ਕੱਢ ਲੈਂਦੇ ਆ, ਕਦੀ ਬੜੂਆ ਚੋਰੀ ਕਰ ਲੈਂਦੇ ਆ। there's so much stuff, right? and but again ਗੱਲ ਆ ਕਿ ਆਪਣੇ ਕਿੰਨੇ ਲੋਕਾਂ ਨੇ ਮੈਂ ਆਹ ਗੱਲ ਕੀਤੀ ਆ, ਮੈਂ ਉਹਨਾਂ ਨਾਲ ਟਾਈਮ ਸਪੈਂਡ ਕੀਤਾ ਅਤੇ ਮੈਂ ਉਹਨੂੰ ਦੱਸਿਆ ਕਿ ਤੁਸੀਂ ਕੀ ਕਰ ਸਕਦੇ ਜੇ ਸੋ ਤੁਸੀਂ ਇਸ ਇਸ਼ੂ 'ਚੋਂ ਨਿਕਲ ਸਕੋ। ਪਰ ਅਗੇਨ ਜੇ ਮੈਂ ਉਹਨਾਂ ਨਾਲ 2 ਘੰਟੇ ਵੀ ਗੱਲ ਕਰਾਂ ਉਸ ਤੋਂ ਬਾਅਦ ਉਹਨਾਂ ਨੇ ਜਾਣਾ ਕਿੱਥੇ ਆ? ਆਪਣੇ ਮਾੜੇ ਦੋਸਤਾਂ ਕੋਲ, ਹੈ ਨਾ। they're gonna go back to their wrong friends and then ਜੋ ਮੈਂ ਆਖਿਆ ਇੱਕ ਇਹ ਤੋਂ ਸੁਣਿਆ ਇਹ ਤੋਂ ਨਿਕਲ ਗਿਆ obviously, and then they start doing whatever their friends are doing. and again also people ਜਿਹੜੇ ਸਾਡੇ community 'ਚ especially in the Malton area, please look around, like ਆਪਣੇ ਲਾਗੇ ਬੰਦੇ ਥੋੜ੍ਹਾ ਵੇਖੋ ਕਿ ਹੋਣ ਕੀ ਡਿਆ ਆ। if you think ਕੁਝ ਹੋਣ ਡਿਆ complain about it, do something about it. ਜੇ ਤੁਹਾਨੂੰ ਦੇਖੇ ਤੁਹਾਡੀ community ਦੇਖਿਆ ਕਿ ਟੈਂਟ ਟੁੱਟਿਆ, contact the city. what can be done about it? right? again like it's a big issue as well because a lot of these tents ਕੀ ਤੇ ਬਿਲਕੁਲ ਸਕੂਲਾਂ ਦੇ ਲਾਗੇ ਵੀ ਆ right? they're beside schools. ਸੋ ਤੁਸੀਂ ਸੋਚ ਸਕਦੇ ਜੇ ਕਿ ਜੇ ਕਿਤੇ ਨੀਡਲਸ ਹੈ ਐਂਡ ਦਿਸ ਐਂਡ ਦੈਟ ਕੋਈ ਨਿਆਣਾ ਜਾ ਕੇ ਕੋਈ ਚੁੱਕ ਲੈਂਦਾ ਆ, he stabbed himself, what's gonna happen? right? so again like as a community we gotta do something about this issue before it gets out of hand. in my opinion it's already really bad, but I feel like ਹੁਣ ਵੀ ਟਾਈਮ ਹੈਗਾ ਕਿ ਆਪਾਂ ਆਪਣੇ ਜਿਹੜੇ ਲੋਕੀ ਨਵੇਂ ਆਉਂਦੇ ਉਹਨਾਂ ਨੂੰ ਐਜੂਕੇਟ ਕਰ ਸਕਦੇ ਹਾਂ so we could do something about this issue. yeah. so yeah, at the end anything else? at the end basically ਆਹੀ ਆ ਕਿ ਆਪਣੀ ਸੁਸਾਇਟੀ ਆ, ਆਪਣਾ ਹੀ ਫਰਜ਼ ਆ, ਆਪਾਂ ਨੂੰ ਸੁਧਾਰਨੀ ਪੈਣੀ ਕਿਉਂਕਿ ਇਹ ਚੀਜ਼ਾਂ ਆਪਣੇ 'ਤੇ ਹੀ ਆਉਣੀਆਂ ਨੇ ਅੱਗੇ ਜਾ ਕੇ। ਕਿ ਜਦੋਂ ਇਹ ਚੀਜ਼ਾਂ ਵਧਣਗੀਆਂ, ਇਹ ਲੋਕ ਵਧਣਗੇ, ਦੈਨ ਕ੍ਰਾਈਮ ਵੀ ਵਧੂਗਾ। ਐਂਡ ਅੱਜ ਖੜੇ ਹੋ ਜਾਈਏ ਤਾਂ ਬੈਟਰ ਆ, ਇਹਨਾਂ ਨੂੰ ਹੈਲਪ ਆਊਟ ਕਰੀਏ, ਆਊਟ ਇਹਨਾਂ ਚੀਜ਼ਾਂ ਤੋਂ ਬਾਹਰ ਕੱਢੀਏ। ਅਦਰਵਾਈਜ਼ ਉਹੀ ਨਾ ਕਿ ਇੱਕ ਏਰੀਆ ਸ਼ੇਡੀ ਜਿਹਾ ਏਰੀਆ ਹੋ ਜਾਣਾ ਕਿ ਇੱਥੇ ਨਹੀਂ ਰਹਿਣਾ। ਉਹ ਅਗੇਨ ਲਾਈਕ ਆਪਾਂ ਨਹੀਂ ਚਾਹੁੰਦੇ ਕਿ ਸਾਡੀ ਕਮਿਊਨਿਟੀ ਇਸ ਚੀਜ਼ ਬਾਰੇ ਨੋਨ ਹੋਵੇ। We don't want to like, oh look, these are what these guys are known for, right? I know. And again what I've kind of seen is before ਕਿ ਲੋਕੀ like ਵੇਖਦੇ ਕਿ ਬੰਦੇ ਨੇ ਪੱਗ ਬੰਨੀ ਆ, to personally me like ਕਾਲੇ ਕੂਲੇ I guess ਜਿਹੜੇ ਬ੍ਰੈਂਪਟਨ ਤੋਂ ਆ, ਜਦੋਂ ਮੈਨੂੰ ਵੇਖਦੇ ਕਿਤੇ ਕੰਮ ਕਿਤੇ ਵੀ it used to be oh like hey Mr. Singh how's it going la. after that I was like oh Mr. Patiala Peg or just stupid ass comments, right? like because again ਜਦੋਂ ਆਪਾਂ ਪ੍ਰਮੋਟ ਕਰਦੇ ਕਿ ਆਪਾਂ ਡਰਿੰਕ ਕਰਦੇ ਆ, ਹਮ ਆਪਾਂ ਕਿੰਨੇ ਸ਼ੌਂਕ ਨਾਲ ਲੋਕਾਂ ਨੂੰ ਕਹਿੰਦੇ ਕਿ ਯਾ ਉਹ ਵੀ ਡਰਿੰਕ ਸੋ ਮਚ, ਰਾਈਟ? ਮੇਰੇ ਦੋਸਤ ਹੁੰਦੇ ਸੀ ਹਾਈ ਸਕੂਲ 'ਚ, ਉਹ ਕਹਿੰਦੇ ਸੀ ਕਿ ਉਹ ਆਈ ਕੈਨ ਡਰਿੰਕ ਮੋਰ ਦੈਨ ਐਨੀਬਡੀ ਐਲਸ, ਕਿਉਂਕਿ ਉਹਨੂੰ ਮਾਣ ਲੱਗਦਾ ਹੈਗਾ। ਹੁਣ ਸਾਡੇ ਕਿੰਨੇ ਲੋਕ ਇੱਥੇ ਜਿਹੜੇ ਕਹਿੰਦੇ ਕਿ ਅਸੀਂ ਤੇਰੇ ਤੋਂ ਜ਼ਿਆਦਾ ਪੀ ਸਕਦੇ ਹਾਂ, ਪੰਜਾਬੀ ਇਹ ਤੋਂ ਜ਼ਿਆਦਾ ਪੀਂਦੇ ਆ। It's a bad thing. It's a bad look for us, right? so we don't want to be known for this thing, right? Best thing we can do is guide our young generation to make smarter decisions and to make sure कि because at the end of the day ਜੇ ਆਪਾਂ ਕਹੇ ਕਿ ਆਹ ਲੋਕੀ ਨਸ਼ੇੜੀ ਆ, ਅਸੀਂ ਇਹਨਾਂ ਦੀ ਹੈਲਪ ਨਹੀਂ ਕਰਨੀ, screw them, ਆਹ ਨਸ਼ੇੜੀ ਇਹਨਾਂ ਦੀ ਆਪਾਂ ਹੈਲਪ ਨਹੀਂ ਕਰਨੀ। at the end of the day they're in our community. ਸਾਡੇ ਜਿਹੜੇ ਯੰਗ ਜਨਰੇਸ਼ਨ ਨੇ, ਸਾਡੇ ਵੀਰ ਭਰਾ ਜਾਂ ਨਿੱਕੇ ਨਿਆਣੇ ਆ, ਉਹਨਾਂ ਨੇ ਇਹਨਾਂ ਨੂੰ ਵੇਖਣਾ ਆਹ ਕੀ ਕਰਨ ਡਿਆ। what if ਉਹਦੇ ਨਾਲ ਗੱਲਬਾਤ ਨਾ ਕੀਤੀ, what if they get influenced by them, right? again ਜੇ ਇੱਥੇ ਲੋਕੀ ਹੈਗੇ ਜਿਹਨਾਂ ਕੋਲ ਜੌਬ ਨਹੀਂ ਹੈਗੀਆਂ, ਰਹਿਣ ਦੀ ਜਗ੍ਹਾ ਨਹੀਂ ਹੈਗੀਆਂ, and they have addictions, ਪੈਸੇ ਕਿੱਥੋਂ ਆਉਂਦੇ ਆ? theft, yeah. right? and it's happening with us. It's happening. They're stealing truck parts, they're stealing cars. Yeah. again like in their eyes a lot of ਲੋਕ ਜਿਹੜੇ ਗੱਡੀਆਂ ਚੋਰੀ ਕਰਦੇ ਆ, ਉਹ ਦੱਸਦੇ ਆ ਕਿ like ਆਪਾਂ ਗੱਡੀਆਂ ਚੋਰੀ ਕਰਕੇ ਆਪਾਂ ਵੇਚਦੇ ਹਾਂ, that's how we get our money. ਪਰ ਜਦੋਂ ਇੱਕ ਦੋ ਵਾਰੀ ਫੜੇ ਜਾਂਦੇ ਆ, that's when ਉਹ really ਕਹਿੰਦੇ ਕਿ like okay I regret it. because I asked them like was it worth it? like ਸ਼ੌਂਕ ਪੂਰਾ ਹੋ ਗਿਆ, like ਤੈਨੂੰ ਲੱਗਦਾ ਕਿ was it worth it? ਕਹਿੰਦੇ hell no. ਕਹਿੰਦੇ ਜਿਹੜਾ ਟਾਈਮ ਅੰਦਰ ਸਪੈਂਡ ਕੀਤਾ ਨਾ, ਮੈਂ ਕਦੀ ਵੀ ਨਹੀਂ ਜਾਊਂਗਾ ਵਾਪਸ। but again they chill with the wrong people and they end up right back in custody. so ਆਪਣਾ ਸਾਥ ਨਾਲ ਦੇ ਚੂਜ਼ ਕਰਨ ਲੱਗੇ ਟਾਈਮ ਲੈ ਲਓ, but ਲਾਈਫ ਨਾ ਸਕਰੂ ਅਪ ਕਰੋ। so again ਕਈ ਚੀਜ਼ਾਂ ਜਿਹੜੀਆਂ like a lot ਸਾਡੀ ਕਮਿਊਨਿਟੀ 'ਚ ਹੁੰਦੀਆਂ, ਜਿਹੜੀਆਂ obviously ਪੁਲਿਸ ਦੀਆਂ ਅੱਖਾਂ 'ਚ ਨਹੀਂ ਹੁੰਦੀਆਂ। a lot of things happen behind closed doors, right? so ਕਈ ਲੋਕਾਂ ਜਿਹੜੇ like ਆ ਹੁਣ ਇਸ ਸਿਚੁਏਸ਼ਨ 'ਚ ਰਹਿਣ ਡੇ, ਮੈਂ ਉਹਨਾਂ ਨਾਲ ਗੱਲਬਾਤ ਕਰਦਾ ਹਾਂ, ਕਈਆਂ ਨੂੰ ਆਹ ਸਮਝ ਹੈਗੀ ਕਿ ਅਸੀਂ ਕਿਸੇ ਨੂੰ like assault ਨਹੀਂ ਕਰਨਾ, ਅਸੀਂ ਇਹੋ ਜਿਹਾ ਮਾੜਾ ਕੰਮ ਕਰਨਾ ਨਹੀਂ। ਹਾਂ ਆਪਾਂ ਚੋਰੀ ਚਾਰੀ ਆਪਾਂ ਕਰਦੇ ਹਾਂ, ਪਰ ਅਸੀਂ ਕਦੀ ਆਪਣਾ ਹੱਥ ਕਿਸੇ 'ਤੇ ਨਹੀਂ ਚੁੱਕਾਂਗੇ। ਅਗੇਨ ਉਹਨਾਂ ਨੂੰ ਇਸ ਚੀਜ਼ ਦੀ ਸਮਝ ਆ ਗਈ ਆ। ਪਰ ਉਹ ਕਹਿੰਦੇ ਕਿ ਅਸੀਂ ਕੀ ਇੰਨੀਆਂ ਚੀਜ਼ਾਂ ਵੇਖੀਆਂ ਕਿ ਸਾਡੇ ਲੋਕੀ ਕੁੜੀਆਂ ਤੋਂ ਪਰਸ ਚੁੱਕ ਕੇ ਲੈ ਕੇ ਭੱਜ ਜਾਂਦੇ ਆ। ਕੁੜੀਆਂ ਵੇਟ ਕਰਦੇ ਕਿ ਬੱਸ ਤੋਂ ਕੋਈ ਉਤਰੇ, ਉਹਨਾਂ ਦਾ ਫੋਨ ਚੁੱਕ ਕੇ, ਉਹਨਾਂ ਦਾ ਕੋਈ ਪਰਸ ਚੁੱਕ ਕੇ ਭੱਜ ਜਾਂਦੇ ਆ। ਅਗੇਨ ਆਹ ਹੋਣ ਡਿਆ, ਇਸ ਘੱਟ ਹੋਣ ਡਿਆ ਆ, ਬਟ ਇਟਸ ਓਨਲੀ ਗੋਇੰ ਟੂ ਗੈਟ ਵਰਸ। ਨਹੀਂ ਤਾਂ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਬੱਚੇ ਰੱਖ ਕੇ ਜਾਂਦੇ ਬੈਗ, ਆਪਣਾ ਲੰਗਰ ਛਕਣ ਲਈ ਪਿੱਛੋਂ ਬੈਗ ਹੀ ਚੱਕ ਕੇ ਲੈ ਜਾਂਦੇ। yeah, it's all just connecting the dots. It's all connected. Everything is connected.
ਬਟ ਅਗੇਨ ਜੇ ਤੁਹਾਨੂੰ ਲੱਗਦਾ ਕਿ ਕੋਈ ਸਿਟੀ ਅਫੀਸ਼ੀਅਲ ਸਾਡੀ ਹੈਲਪ ਕਰੂਗਾ ਜਾਂ ਕੋਈ ਹੋਰ ਕਮਿਊਨਿਟੀ ਸਾਡੀ ਹੈਲਪ ਕਰੂਗੀ, no one's gonna do it. ਸਾਰਿਆਂ ਨੇ they're just gonna point fingers. Obviously there is a part that the city officials have to play in this situation, but as a community ਸਾਨੂੰ ਆਪਣੇ ਆਪ ਨੂੰ ਵੇਖਣਾ ਪੈਣਾ ਕਿ ਅਸੀਂ what's the current situation and what can we do to change, right? We gotta fix up our own self and see ਕਿ ਆਪਾਂ ਸਾਡੇ ਜਿਹੜੇ ਹੁਣ ਇਸ ਸਿਚੁਏਸ਼ਨ 'ਚ ਲੋਕੀ ਹੈਗੇ ਕਿੱਦਾਂ ਹੈਲਪ ਕਰ ਸਕੀਏ, right? ਬੈਸਟ ਹੈ ਕਿ ਆਪਾਂ ਬੈਸਟ ਚੀਜ਼ ਆਪਾਂ ਹੈਲਪ ਕਰ ਸਕੀਏ ਕਿ ਇਹਨਾਂ ਦੀ ਲਾਈਕ ਦਵਾਈ ਦੂਈ ਸ਼ੁਰੂ ਕਰ ਸਕੀਏ, ਇਹਨਾਂ ਨੂੰ ਕਾਉਂਸਲਿੰਗ ਦੇ ਸਕੀਏ, right? ਬਟ ਉਸ ਤੋਂ ਪਹਿਲਾਂ ਐਟਲੀਸਟ ਪ੍ਰੀਪੇਅਰਿੰਗ ਅ ਡੇਟਾ ਇੱਕ ਥਾਂ ਤੇ ਉਹ ਹੋਣ, ਰਾਈਟ? ਤੇ ਕਿਉਂਕਿ ਉਹ ਤਾਂ ਆ ਕੇ ਵੀ ਜਦੋਂ ਹੋਟਲ 'ਚੋਂ ਨਿਕਲ ਰਹੇ ਨੇ, that's crazy. Yeah. Because again, ਜੋ ਜਿੱਦਾਂ ਸਾਡੇ ਦਿਮਾਗ like the choices we make is different from someone who's a drug addict. ਉਹਦੇ ਦਿਮਾਗ 'ਚ ਬਸ ਨਸ਼ਾ, that's all it is, right? But again, it hurts to see these guys because ਸਾਰੇ ਜਵਾਨ ਆ. So everybody has the same story. ਕੁੜੀਆਂ ਕਰਕੇ ਇਦਾਂ ਹੋ ਗਿਆ, ਜੇ ਆਪਾਂ ਮਾੜੇ ਲੋਕਾਂ ਨਾਲ ਰਹਿਣ ਲੱਗ ਪਏ that's why ਇਦਾਂ ਹੋ ਗਿਆ. ਪਰ ਹਰ ਕੋਈ like ਇੰਨੇ ਲੋਕਾਂ ਨੂੰ ਮੈਂ ਮਿਲਦਾ ਆ, ਮਾਂ ਪਿਓ ਨਾਲ ਪਤਾ ਨਹੀਂ ਕਿੰਨਾ ਟਾਈਮ ਗੱਲ ਹੀ ਨਹੀਂ ਹੋਈ, right? ਹੁਣ ਕਿੰਨੇ ਲੋਕਾਂ ਦੇ ਮੇਰੇ ਕੋਲ ਬਿਫੋਰ ਐਂਡ ਆਫਟਰ ਫੋਟੋਜ਼ ਹੈਗੀਆਂ, ਜਦੋਂ ਮੈਂ ਟੈਂਟਾਂ 'ਚ ਮਿਲਦਾ ਮੈਨੂੰ ਸ਼ਕਲ ਦੇਖਦਾ ਹਾਂ, ਹੈ ਨਾ? ਅਤੇ ਮਾਂ ਪਿਓ ਇੰਡੀਆ ਤੋਂ ਫੋਟੋ ਭੇਜਦੇ ਕਿ ਆਹ ਦੇਖ ਲਓ ਇੱਦਾਂ ਲੱਗਦਾ ਜਦੋਂ ਪਹਿਲਾਂ ਕੈਨੇਡਾ ਆਇਆ ਸੀਗਾ. ਐਂਡ ਇਟਸ ਸੈਡ ਟੂ ਸੀ ਇਟ ਐਂਡ honestly like there's certain people that are willing to help but they're just like guys like us, right? For one, like they have Instagram pages or contact ਕਰਦੇ ਕਿ okay yo ਮੈਨੂੰ ਤੋਂ ਇੱਥੇ ਮਿਲਦਾ, I'll give you care packages ਜਿਹਦੇ 'ਚ like ਪਾਣੀ ਪੂਣੀ ਆ, ਖਾਣ ਪੀਣ ਲਈ ਸਮਾਨ ਆ, you know there's a toothbrush and things like that. And different organizations ਹੈਗੀਆਂ ਜਿੱਦਾਂ the ਸੇਵਾ ਫੂਡ ਬੈਂਕ, ਉਹ ਕਹਿੰਦੇ okay yo ਸਾਡੇ ਕੋਲ ਆ ਕੇ ਤੈਨੂੰ ਕੰਬਲ ਦੇ ਦਾਂਗੇ, take a ਕੰਬਲ, take a sleeping bag, ਕੁਝ ਇਹਨਾਂ ਦੀ But giving them those anti-drug things, ਉਹ ਜ਼ਿਆਦਾ. But then they have to go to a clinic with me, right? You can't just buy like methadone over the counter. They have to go there and actually do an intake, sit with a doctor, and then they start that. ਇਹਨਾਂ ਦੀ ਸਪੋਰਟ ਹੋਰ ਕਿਸੇ ਨੇ ਨਹੀਂ ਫਾਈਨੈਂਸ਼ੀਅਲੀ, ਤੇ ਉੱਦਾਂ ਅਸੀਂ ਕਰ ਸਕਦੇ ਹਾਂ. So yeah, we'll be running everything. And at the end, you want to say anything to the audience? No, just ਸਾਰਿਆਂ ਨੂੰ ਬੇਨਤੀ ਆ, please look after your kids, pay attention, see what's going on in their lives, and ਜਿਹਨਾਂ ਨੇ ਇੱਥੇ ਕੈਨੇਡਾ ਆਉਣ ਦਾ ਸੋਚਿਆ, please make sure ਕਿ ਇੱਥੇ ਕੀ ਕਰਨਾ ਹੈ. ਤੇ ਜਿਹੜੇ ਡਰੱਗੀ ਆ ਰਹੇ ਨੇ ਅੰਡਰ ਦੀ ਗਾਈਡੈਂਸ ਥੋੜਾ ਜਿਹਾ ਹੁਣ ਗਾਰਡੀਅਨ ਦੇ, because a lot of people ਉਹ ਲੋਕਾਂ ਨੂੰ ਵੇਖਦੇ ਜਿਹੜੇ ਕੈਨੇਡਾ ਜਿਹਨਾਂ ਕੋਲ ਗੱਡੀਆਂ ਆ, they think it's so cool, ਪਰ ਉਹਨਾਂ ਨੂੰ ਨਹੀਂ ਪਤਾ ਕਿ ਲੋਕੀ ਕਰਜ਼ੇ 'ਚ ਕਿੰਨੇ ਡੁੱਬੇ ਪਏ ਆ, right? So ਤਾਂ ਹੀ ਤਾਂ ਆਹ ਚੀਜ਼ਾਂ ਸੁਣ ਕੇ ਉਹਨਾਂ ਨੂੰ ਅਜੀਬ ਲੱਗਦਾ ਵੀ ਆਹ ਕਿਉਂ ਗੱਲ ਕਰੀ ਜਾਂਦੇ ਨੇ. This is the reality too. But please ਜੇ ਤੁਸੀਂ ਕੈਨੇਡਾ ਆਉਣਾ ਆ, ਸੋਚ ਸਮਝ ਕੇ ਆਓ ਕਿ ਆਪਣਾ ਜ਼ਿੰਦਗੀ ਨਾਲ ਕਰਨਾ ਕੀ ਆ. Don't just ਆਹ ਦਿਮਾਗ 'ਚੋਂ ਚੀਜ਼ ਕੱਢ ਲਓ ਕਿ ਕੋਈ ਨਾ ਵੇਖੀ ਜਾਊਗੀ, ਕਿਉਂਕਿ ਆਹੀ ਸੋਚ ਕੋਈ ਨਾ ਵੇਖੀ ਜਾਊਗੀ ਸਾਨੂੰ like it costs us a lot. It's a bad lesson that we end up learning from this. So yeah, thanks a lot. Thank you so much. It was so intense. It was so intense, and I know we still have so much to talk about it. Yeah. And it'll be even better ਵੀ ਅਸੀਂ ਜੇ ਉਹਨਾਂ ਬੰਦਿਆਂ ਤੱਕ ਜਾ ਕੇ ਰੀਚ ਆਊਟ ਕਰੀਏ and ਤੁਹਾਡਾ process ਜੇ ਦੇਖ ਪਾਈਏ how exactly it is. We can go out in the community, ਆਪਾਂ ਆਪ ਜਾ ਸਕਦੇ ਹਾਂ, and then you could see yourself. And how actually you are working on it. ਤੇ ਉਹਦੇ ਤੇ ਪਤਾ ਲੱਗ ਜੂਗਾ ਲੋਕਾਂ ਨੂੰ, ਥੋੜੀ ਜਿਹੀ ਟ੍ਰਾਂਸਪੇਰੈਂਸੀ ਆਊਗੀ. So yeah, we'll be working on it. And for any questions regarding this, for any help you want to have or you want to do. And also one thing, ਜੇ ਕਿਸੇ ਦਾ ਕੋਈ ਮੈਂਬਰ ਹੈਗਾ ਜੇ ਮਿਸਿੰਗ ਹੈ, ਜੇ ਤੁਸੀਂ ਇੰਡੀਆ 'ਚ ਜੇ ਜਾਂ ਤੁਸੀਂ ਇੱਥੇ ਜੇ ਕੋਈ ਮਿਸਿੰਗ ਆ, show me a quick text page ਤੇ ਉਹਦਾ ਪ੍ਰੋਫਾਈਲ ਦੱਸ ਹੀ ਦੇਵੋ ਇੱਕ ਹੈ ਸੇਵਾ. ਸੋ ਬਸ ਤੁਸੀਂ ਉਹਦੀ ਫੋਟੋ ਭੇਜ ਦਿਓ, just shoot a quick text, or we can exchange our phone number exchange ਕਰ ਸਕਦੇ ਹਾਂ ਤੇ ਗੱਲਬਾਤ ਕਰ ਸਕਦੇ ਹਾਂ, and just see how we can help, right? Yeah. Because even now like ਥੋੜਾ ਕਿਉਂਕਿ ਪੇਜ ਵਧਣ ਦੇ ਆ, ਹੋਰ ਆਪਣੇ ਸਿੰਘ ਹੈਗੇ ਉਹ ਹੈਲਪ ਕਰਨੀ ਚਾਹੁੰਦੇ ਆ. So something is coming together. Yeah. But the problem is spreading more than you know what it is. I know. But thank you guys for your time, man. Appreciate it. At the end, I know it is something which might be discomforting for quite a lot, and this is not the last time. Yeah. ਅਸੀਂ ਬਾਈ ਨੂੰ ਹੋਰ ਲੈ ਕੇ ਆਵਾਂਗੇ ਕਿਉਂਕਿ ਇਹ ਰੋਜ਼ ਐਵੇਂ ਦੇ ਬੰਦਿਆਂ ਨਾਲ ਮਿਲਦੇ ਨੇ. So support as much as you can. ਜੇ ਨਹੀਂ ਕਰ ਸਕਦੇ then shut up, do your thing, because this is happening, and ਜੇ ਨਾ ਰੋਕਿਆ ਗਿਆ then soon our cities will be turning into the Gotham City. Thanks a lot. Thank See you, guys. buddy.